जन्म मरण दुख जाए, होवै सिफत खसम दी नूर अरसों कुरसों झटिया। तुद डठे सच्चे पातशाह जन्म ओम बंत अभिमानी, राजा जन सगल राज हमरा। त्योहार जान टेक स्वामी, दरबवंत दरब देख गरबै। भूमवंत अभिमानी, राजा जन सगल राज हमरा। त्योहार जानो टेक स्वामी, जे को अपने ओट समारै। जैसा बैतु तैसा होए वर्तै, अपना बल नहीं हारै। रहाओ आनो त्याग भई एक आसर। शरण शरण कर आए, शांत अनुग्रह भय मन निर्मल। नानक हर गुण गाए, आनो त्याग भई एक आसरा। शरण शरण करन आए, संत अनुग्रह भय मन निर्मल। नानक हर गुण गाए, वाहिगुरु जी का खालसा वाहिगुरु जी की फतेह। धन धन श्री गुरु गोबिंद सिंह जी, चार साहिबजादे बाबा अजीत सिंह, बाबा जुझार सिंह, बाबा जोरावर सिंह, बाबा फतेह सिंह, माता गुजर कौर, महान शहीदां दी लासानी शहादत नूं समर्पित अज दा गुरमत समागम दीवान टोडरमल हाल दे अंदर श्री गुरु ग्रंथ साहिब दी पावन पवित्र हजूरी अंदर आरंभ होने लग्या है। सो गुरु प्यारिओ, हुण तुहाडे सामने श्री गुरु ग्रंथ साहिब दी पावन पवित्र हजूरी अंदर पावन गोद अंदर गुरुद्वारा श्री फतेहगढ़ साहिब दे बहुत ही सत्कार सन्मानयोग
ਰਾਗੀ ਸਾਹਿਬਾਨ ਭਾਈ ਸਾਹਿਬ ਭਾਈ ਆਕਾਸ਼ਦੀਪ ਸਿੰਘ ਜੀ, ਉਹਨਾਂ ਦਾ ਰਾਗੀ ਜਥਾ ਪੰਡਾਲ ਦੇ ਅੰਦਰ ਪਹੁੰਚ ਚੁੱਕਿਆ ਹੈ। ਸੋ ਸੰਗਤਾਂ ਨੂੰ ਬੇਨਤੀ ਹੈ, ਗੁਰੂ ਪਿਆਰਿਓ, ਆਓ ਆਪਾਂ ਲਾਹਾ ਲੈਣੀਏ। ਮਹਾਨ ਸ਼ਹੀਦਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਜਿੱਥੇ ਆਪਾਂ ਗੁਰਬਾਣੀ ਦਾ ਹਰ ਜਸ ਕੀਰਤਨ ਸਰਵਣ ਕਰਨਾ ਹੈ, ਉੱਥੇ ਸਤਿਕਾਰ ਸਨਮਾਨਯੋਗ ਭਾਈ ਸਾਹਿਬ ਭਾਈ ਬਿੰਦਰਪਾਲ ਸਿੰਘ ਜੀ, ਉਹ ਵੀ ਕਥਾ ਵਿਚਾਰਾਂ ਰਾਹੀਂ ਸੰਗਤਾਂ ਨੂੰ ਨਿਹਾਲ ਕਰਨਗੇ। ਪ੍ਰਾਣੀ ਆਇਓ ਲਾਹਾ ਲੈਣ, ਲੱਗਾ ਕਿਤ ਕੁ ਫਕੜੇ ਸਮੁਕਦੀ ਚੱਲੀ ਰਹਿਣ। ਔਦ ਕਟੈ ਦਿਨ ਸੋ ਰਹਿਣਾ ਰੇ ਮਨ, ਗੁਰ ਮਿਲ ਕਾ ਸਵਾਰੇ। ਆਓ ਮਹਾਨ ਸ਼ਹੀਦਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰੀ ਜੀ, ਠੰਡੇ ਬੁਰਜ ਨੂੰ ਯਾਦ ਕਰੀਏ। ਇਹ ਪੰਦਰਵਾੜਾ ਜੋ ਸਮਾਗਮ ਚੱਲ ਰਿਹਾ ਹੈ, 1 ਪੋਹ ਤੋਂ ਆਰੰਭ ਹੋਇਆ ਹੈ, 11, 12, 13 ਪੋਹ ਤੱਕ ਇਹੋ ਜਿਹੇ ਸਮਾਗਮ ਹਰ ਥਾਂ ਚੱਲਦੇ ਰਹਿੰਦੇ। ਸੋ ਸਾਨੂੰ ਆਪਣੇ ਪਰਿਵਾਰਕ ਸੰਸਾਰਿਕ ਸਮਾਗਮਾਂ ਨੂੰ ਥੋੜ੍ਹਾ ਜਿਹਾ ਕੰਟਰੋਲ ਕਰਕੇ ਬਹੁਤੀਆਂ ਖੁਸ਼ੀਆਂ ਇਹੋ ਜਿਹੇ ਸਮਾਗਮ ਅਸੀਂ ਪਰਿਵਾਰਕ ਵਿਆਹ ਸ਼ਾਦੀਆਂ ਨਾ ਕਰੀਏ। ਕੇਵਲ ਤੇ ਕੇਵਲ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਨੂੰ ਤਾਜ਼ਾ ਕਰੀਏ, ਜਿੱਥੇ ਮਹਾਨ ਸ਼ਹੀਦਾਂ ਦੀ ਧਰਤੀ ਤੇ ਲੱਖਾਂ ਹੀ ਸੰਗਤਾਂ ਨਤਮਸਤਕ ਹੁੰਦੀਆਂ, ਉੱਥੇ ਆਪਾਂ ਵੀ ਇਲਾਕੇ ਦੀਆਂ ਸੰਗਤਾਂ ਹੁਣ ਆਪਾਂ ਕੁਛ ਨਾ ਕੁਛ ਸਮਾਂ ਲਾਹਾ ਲਈਏ। ਸੋ ਸਾਡੇ ਸਤਿਕਾਰ ਸਨਮਾਨਯੋਗ ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ, ਹੈਡ ਰਾਗੀ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ, ਹੈਡ ਗ੍ਰੰਥੀ ਸਾਹਿਬ, ਕਥਾਵਾਚਕ, ਜੋ ਕਿ ਬਹੁਤ ਸੇਵਾਵਾਂ ਦਿਨ ਰਾਤ ਕਰਕੇ ਨਿਭਾ ਰਹੇ ਨੇ। ਬੜੀ ਲੰਮੀ ਸਮੇਂ ਸੇਵਾ ਇਹਨਾਂ ਦੀ, ਕਿਉਂਕਿ ਜਿੱਥੇ ਦਰਬਾਰ ਸਾਹਿਬ ਦੇ ਦੋਵੇਂ ਸਮੇਂ ਸ਼ਬਦ ਦੀ ਕਥਾ ਵਿਚਾਰ ਕਰਨੀ ਹੈ, ਉੱਥੇ ਇਹੋ ਜਿਹੇ ਸਮਾਗਮਾਂ ਦੇ ਵਿੱਚ ਵੀ ਹਾਜ਼ਰੀ ਭਰਦੇ ਨੇ। ਸੋ ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ, ਹੈਡ ਗ੍ਰੰਥੀ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ। ਸਾਡੇ ਸਤਿਕਾਰ ਸਨਮਾਨਯੋਗ ਭਾਈ ਸਾਹਿਬ ਭਾਈ ਗੁਰਦੀਪ ਸਿੰਘ ਜੀ, ਬਰਵਾਲੀ ਮੈਨੇਜਰ ਗੁਰਦੁਆਰਾ ਫਤਿਹਗੜ੍ਹ ਸਾਹਿਬ, ਉਹ ਵੀ ਹਾਜ਼ਰੀ ਲਵਾ ਕੇ ਗਏ ਨੇ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਹੁਣ ਬੇਨਤੀ ਹੈ ਗੁਰੂ ਪਿਆਰਿਓ, ਬੜੇ ਪਿਆਰ ਸਤਿਕਾਰ ਦੇ ਨਾਲ ਰਸ ਭਿੰਨਾ ਕੀਰਤਨ ਭਾਈ ਸਾਹਿਬ ਭਾਈ ਆਕਾਸ਼ਦੀਪ ਜੀ ਪਾਸੋਂ ਆਪਾਂ ਸਰਵਣ ਕਰੀਏ। ਬੜੇ ਪਿਆਰ ਸਤਿਕਾਰ ਦੇ ਨਾਲ ਉਹਨਾਂ ਮਹਾਨ ਸ਼ਹੀਦਾਂ ਦੀ ਗੋਦ ਵਿੱਚ ਬੈਠੀਏ, ਮਹਾਨ ਸ਼ਹੀਦਾਂ ਦੀ ਗੋਦ ਦਾ ਨਿੱਘ ਮਾਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਸਰੀ ਬੇਨਤੀ ਹੈ, ਸਾਡੇ ਸਤਿਕਾਰ ਸਨਮਾਨਯੋਗ ਭਾਈ ਸਾਹਿਬ ਭਾਈ ਨਿਰਮਲ ਸਿੰਘ ਜੀ ਗ੍ਰੰਥੀ ਸਾਹਿਬਾਨ, ਜੋ ਦਰਬਾਰ ਸਾਹਿਬ ਦੇ ਮੁੱਖ ਸੇਵਾ ਦਾ ਪ੍ਰਬੰਧਕ ਨੇ, ਉਹਨਾਂ ਨੂੰ ਬੇਨਤੀ ਹੈ ਕਿਰਪਾ ਕਰਕੇ ਦਰਬਾਰ ਸਾਹਿਬ ਦੇ ਉੱਪਰਲੇ ਸਪੀਕਰ ਸਾਊਂਡ ਬੰਦ ਕੀਤੇ ਜਾਣ। ਦਰਬਾਰ ਸਾਹਿਬ ਦੇ ਅੰਦਰ ਸਾਰਾ ਸਾਊਂਡ ਚੱਲਦਾ ਰਹੇਗਾ, ਕੇਵਲ ਤੇ ਕੇਵਲ ਦਰਬਾਰ ਸਾਹਿਬ ਦੇ ਉੱਤਰਲੇ ਸਾਊਂਡ ਸਪੀਕਰ ਬੰਦ ਕੀਤੇ ਜਾਣ, ਤਾਂ ਕਿ ਆਪਾਂ ਗੁਰਬਾਣੀ ਦਾ ਆਨੰਦ ਮਾਣ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ। ਹਾਂ ਤੇ ਸਾਢੇ 7 ਵਜੇ ਸਮਾਪਤੀ ਕਰਾ ਦੇਣਗੇ। ਚਾਦਰ ਖਿੱਚ ਲਈਏ ਤੈਨੂੰ, ਚਾਦਰ ਨੀਚੇ ਵਾਲੀ ਚਾਦਰ ਖਿੱਚ ਲਈਏ। ਹੁਣ ਬੰਦ ਆ ਬੰਦ। ਹਾਂ ਹਾਂ। ਜੀ ਜੀ ਪੰਜ ਛੇ ਮਿੰਟ ਵੱਧ ਟਾਈਮ 15 ਮਿੰਟ ਹੋਊਗਾ। ਜੀ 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 ਅੱਛਾ ਠੀਕ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਸ਼੍ਰੀ ਵਾਹਿਗੁਰੂ ਸਾਹਿਬ ਜੀ। ਡੰਡੌਤ ਬੰਧਨ ਅਨੇਕ ਸਰਬ ਕਲਾ ਸਮਰੱਥ ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ
ਕਬੀਰ ਮਰਤਾ ਮਰਤਾ ਜਗ ਮੁਆ, ਮਰ ਭੇ ਨਾ ਜਾਣਿਆ ਕੋਏ, ਐਸੇ ਮਰਨੇ ਜੋ ਮਰੈ, ਬਹੁਰ ਨ ਮਰਨਾ ਹੋਏ। ਕਬੀਰ ਐਸੀ ਹੋਏ ਪਰੀ, ਮਨ ਕੋ ਭਾਵਤ ਕੀਨ, ਮਰਨੇ ਤੇ ਕਿਆ ਡਰ ਪਨਾ, ਜਬ ਹਾਥ ਸੇ ਧੌਰਾ ਲੀਨ, ਨਿਮਾਣਿਆਂ ਦੇ ਮਾਣ ਗੁਰੂ ਨਿਤਾਣਿਆਂ ਦੇ ਤਾਂ, ਨਯੋਦਿਆਂ ਦੀ ਓਟ, ਨਿਆਸਰਿਆਂ ਦਾ ਆਸਰਾ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਆਨੰਦ ਗੁਣੀ ਨਿਧਾਨ, ਧੰਨ ਧੰਨ ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ। ਗੁਰ ਕਿਰਪਾ ਨਰ ਕੋ ਕੀਨੀ, ਤੇ ਜੁਗਤ ਪਛਾਨ, ਗੁਰ ਕਿਰਪਾ ਨਰ ਕੋ ਕੀਨੀ, ਗੁਰ ਕਿਰਪਾ ਨਰ ਕੋ ਕੀਨੀ, ਤੇ ਜੁਗਤ ਪਛਾਨੀ, ਤੇ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ, ਜਿਉ ਪਾਣੀ ਸੰਗ ਪਾਣੀ, ਜਿਉ ਪਾਣੀ ਸੰਗ
ਜਗਤੇ ਰਹਿ
ਮੇਰੇ ਰਾਮ ਰਾਮ
कैसे तेरे जा हर जन के होमल जाई जन के होमल जाई मेरे राम मेरे राम मेरे राम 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 मेरे राम मेरे राम राम हर जन के होमल जाई बल बल जाई और जन के होमल जाई मेरे राम मेरे राम मेरे राम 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 मेरे राम मेरे राम मेरे राम राम पक्खा फेरी पानी धोवा पक्खा पक्खा फेरी पानी धोवा पानी धोवा पानी हर जन के पीसन पीस पीसण पीस कमावा पीसण पीस कमावा
पुरजा पुरजा कदम ले कबू छाड़े सतगुरां दी साजी ते नवाजी गुरु रूप गुरु प्यारी गुरु सवारी साध संगत जी इतनी कीर्तन दी हाजरी प्रवान करना सतगुरां दी इलाही गुरबाणी का कीर्तन करदे होइयां बेअंत भुल्लां गलतियां त्रुटियां वग्यावां सतगुरु जी सतगुरां दी संगत बख्शण जोगा। आओ अति सत्कारयोग भाई बख्शीश सिंह जी जवद्दी टकसाल वाले आप जी सतगुरां दी पवित्र गुरबाणी का कीर्तन सुना के निहाल करनगे। भुल्लां बख्श के सारी अशीष बख्शिश करो। वाहिगुरू जी का खालसा वाहिगुरू जी की फतेह।
वाहिगुरु वाहिगुरु कबीर से हुए बरे कबीर से कबीर ऐसे हुए पर मन गौ भगत की नाम मन को मरने दे क्या डर बना मरने दे क्या डर बना मरने दे क्या डर बना जात से दौरानी जात से दौरानी जो से दौरानी तेरे माणियों के मानने ताणियों के दाने ओटों की ओटने आसरियों का आसरा आनंद गुणे ने दाने आनंद गुणे ने दान गुणे ने दान गुणे ने दान गुरु गरे बनवास गुरु
सूरमा खेत जो मांड्यो सूरमा खेत जो मांड्यो अब जूझन को अब जूझन को दाऊ सूरमा खेत जो मांड्यो सूरमा खेत जो मांड्यो सूरमा गगन दमामा बाजयो बाजयो गगन दमामा बाज गगन दमामा बाजयो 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 गगन दमामा बाजयो पर निशान का पर निशान का खेत जो मांड्यो सूरमा खेत जो मांड्यो सूरमा अब जूझन को दाऊ अब जूझन को दाऊ अब जूझन को अब जूझन को दाऊ सूरमा खेत जो मांड्यो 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 अब जूझन को दाऊ अब जूझन को दाऊ सूरमा खेत जो मांड्यो सूरमा खेत जो मांड्यो सूरमा सूरा सो पहचानिए सूरा सुरा
पुरजा पुरजा गण मरे कबू ना छोड़ के जाओ तो प्रेम खेलन का जाओ सर दर गई गली मेरी आओ यद मार्ग पैर तरी सिर दी जय गाना की जय सिर दी जय गाना की जय पहला मरण कबूल जीवन की चढ़ियास हो सपना की रेणुका तो हमारे पास सूरा तो पहचानिए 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 जागो हर रंग लागो इस जुग में सो सो कहीं से है सूरा आत्म जिने सगल वसता के आत्म जिने सगल वसता के जागा सतगुर पूरा जागा सतगुर पूरा जागा सतगुर पूरा सूरा जो पहचानिए जो लड़े दिन के पुरजा पुरजा कर मरे कबू ना चढ़ेगे सूरा जो पहचानिए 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 जो लड़े दिन के जोलर दीन के पुरजा पुरजा कट मरे पुरजा पुरजा कट मरे कबू ना चाटे के कबू ना चाटे कबू ना चाटे कबू ना चाटे के सूर मांगे जो माने सूर मांगे जो माने सूर मांगे जो माने अब जुजन गौदा अब जुजन गौदा सूर मांगे जो माने सूर मांगे जो माने सूर मांगे जो माने सूर मां सूर मां सूर मां अब जुजन कौदा वहे गुरु सो गुरु प्यारी सत्संग दास राव लो कीर्तन दी इतनी हाजरी प्रवान करना जी सतगुरु महाराज जी दी अगाध बहुत बाणी पढ़दे एक नहीं अनेक प्रकार दी भुलां चुकां गलतियां हो गईयां ने हुक्म होया एक शब्द होर हाजरी लगवाउण दा क्योंकि साध संगत जी समा तां पहलां सी ते रस्ते विच जाम काफ़ी लगा होया उहदे करके होर भी सत्कारयोग रागी जथे भी टाइम के हिसाब नाल थोड़ा लेट ने सो हुक्म होया है सत्कारयोग साध संगत जी केवल एक दो मिनट की बेनती मैं जरूर करनी है क्योंकि पिछले भी 2 दिन के दीवाना विच हाज़री भरी सी और अज भी हाज़री भर रहे हाँ। मन है कि जिन्हां साजां दे उपर आप जी कीर्तन सरवण कर रहे हो मैं एक अद्धे मिनट दे विच उन्हां बारे थोड़ी बहुत जानकारी दे सकां। ये पुरातन साज ने गुरु की संगत जिन्हां दे उपर साडे गुरु साहिबान जी कीर्तन करते सन जां उस समय दे जो रागी सिंह सन जां सजंदे सन जो जदों गुरु साहब जी बाणी उचारते तां सजंदे उन्हां नाल इन्हां साजां दे उपर संगत करते। जो दासकुल साज है इस साज का नाम ताउस है। इसनूं मेरी पीरे दे मालक छेवें पातशाह
ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਇਸ ਸਾਜ਼ ਦੇ ਉੱਪਰ ਕੀਰਤਨ ਕਰਿਆ ਕਰਦੇ ਸਨ, ਤਾਊਸ ਦੇ ਉੱਪਰ। ਤਾਊਸ ਫਾਰਸੀ ਪਰਸ਼ੀਅਨ ਭਾਸ਼ਾ ਦਾ ਸ਼ਬਦ ਹੈ, ਪੰਜਾਬੀ ਦਾ ਨਹੀਂ। ਇਹਦਾ ਪੰਜਾਬੀ ਵਿੱਚ ਅਨੁਵਾਦ ਕਰੀਏ ਤੇ ਅਰਥ ਨਿਕਲਦਾ ਮੋਰ। ਅਤੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹਦੀ ਸਾਰੀ ਜੋ ਬਣਾਵਟ ਹੈ, ਬਣਤਰ ਹੈ, ਉਹ ਮੋਰ ਦੇ ਵਾਂਗ ਹੈ। ਇਸੇ ਤਰ੍ਹਾਂ ਜੋ ਸੱਜੇ ਪਾਸੇ ਸਿੰਘ ਬੈਠਾ ਹੈ ਭਾਈ ਪਰਮਜੀਤ ਸਿੰਘ, ਇਹਨਾਂ ਕੋਲ ਜੋ ਸਾਜ਼ ਹੈ, ਇਸ ਸਾਜ਼ ਦਾ ਨਾਮ ਦਿਲਰੂਬਾ ਹੈ, ਜਿਸ ਨੂੰ ਕਲਗੀਧਰ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵਜਾਇਆ ਕਰਦੇ ਸਨ। ਸਤਿਗੁਰੂ ਤਾਨਪੁਰੇ ਤੇ ਵੀ ਕੀਰਤਨ ਕਰਦੇ ਸਨ। ਨਾਲ ਗੁਰੂ ਸਾਹਿਬ ਜੀ ਦੀ ਤਾਬਿਆ ਦੇ ਕੋਲ ਸਿੰਘ ਬੈਠੇ ਨੇ ਭਾਈ ਨਰਿੰਦਰ ਸਿੰਘ, ਇਹਨਾਂ ਕੋਲ ਸਾਜ਼ ਰਬਾਬ ਹੈ। ਰਬਾਬ ਦਾ ਨਾਮ ਸੁਣਦੇ ਹੀ ਹਰ ਸਿੱਖ ਦੇ ਜ਼ਿਹਨ ਦੇ ਵਿੱਚ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਨਾਲ ਸੰਗਤ ਕਰਨ ਵਾਲੇ ਭਾਈ ਮਰਦਾਨਾ ਜੀ ਦਾ ਜ਼ਿਕਰ ਆ ਜਾਂਦਾ, ਕਿਉਂਕਿ ਭਾਈ ਮਰਦਾਨਾ ਜੀ ਨੇ, ਜੇ ਮੈਂ ਗਲਤ ਨਾ ਹੋਵਾਂ, ਤੇ ਤਕਰੀਬਨ 48 ਸਾਲ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਨਾਲ ਰਬਾਬ ਸਾਜ਼ ਦੇ ਨਾਲ ਸੰਗਤ ਕੀਤੀ। ਇਸ ਤਰ੍ਹਾਂ ਖੱਬੇ ਪਾਸੇ ਭਾਈ ਗੁਰਪ੍ਰੀਤ ਸਿੰਘ, ਇਹਨਾਂ ਕੋਲ ਸਾਜ਼ ਇਸਰਾਜ ਹੈ, ਜੋ ਆਰਟਿਸਟਾਂ ਨੇ, ਕਲਾਕਾਰਾਂ ਨੇ, ਬਣਾਉਣ ਵਾਲਿਆਂ ਨੇ ਇਹਨਾਂ ਸਾਜ਼ਾਂ ਦੇ ਵਿੱਚੋਂ ਕੱਢਿਆ ਸਾਜ਼ ਹੈ। ਨਾਲ ਤਬਲੇ ਤੇ ਭਾਈ ਗੁਰਪ੍ਰਤਾਪ ਸਿੰਘ ਬੈਠੇ ਨੇ, ਗੁਰੂ ਕੀ ਸੰਗਤ। ਇਹ ਉਹ ਸਾਜ਼ ਨੇ, ਉਹ ਵਿਰਸਾ ਹੈ ਜਿਨ੍ਹਾਂ ਨੂੰ ਸਾਂਭਣ ਦੀ ਅੱਜ ਬੜੀ ਲੋੜ ਹੈ। ਅਤੇ ਇਹਨਾਂ ਸਾਜ਼ਾਂ ਨੂੰ, ਇਸ ਵਿਰਸੇ ਨੂੰ ਬਾਖੂਬੀ ਜਿਸ ਸਥਾਨ ਤੋਂ ਦਾਸ ਆਏ ਨੇ, ਜਵੱਦੀ ਟਕਸਾਲ ਤੋਂ ਬਾਨੀ ਮਹਾਂਪੁਰਖ ਸੱਚਖੰਡ ਵਾਸੀ ਸੰਤ ਬਾਬਾ ਸੁੱਚਾ ਸਿੰਘ ਜੀ, ਉਸ ਸਥਾਨ ਤੇ ਇਹ ਸਾਜ਼ ਸਿਖਾਏ ਜਾਂਦੇ ਨੇ। ਤਕਰੀਬਨ 150-200 ਸਿੰਘ ਰਹਿ ਕਰਕੇ ਸਾਜ਼ ਸਿੱਖਦੇ ਨੇ, ਕੀਰਤਨ ਸਿੱਖਦੇ ਨੇ, ਤੇ ਹਜ਼ਾਰਾਂ ਦੀ ਤਾਦਾਦ ਵਿੱਚ ਰਾਗੀ ਜਥੇ, ਪ੍ਰਚਾਰਕ, ਕਥਾਵਾਚਕ, ਗ੍ਰੰਥੀ ਸਿੰਘ ਉੱਥੋਂ ਸਿੱਖਿਆ ਲੈ ਕੇ ਅੱਗੇ ਥਾਂ ਪਰ ਥਾਂ ਸੰਗਤਾਂ ਦੀ ਸੇਵਾ ਕਰ ਰਹੇ ਨੇ। ਸੋ ਸਾਧ ਸੰਗਤ, ਆਓ ਕੁਝ ਮਿੰਟਾਂ ਦੇ ਵਿੱਚ ਇੱਕ ਸ਼ਬਦ ਦੀ ਹਾਜ਼ਰੀ ਹੋਰ ਲਗਵਾਉਣੀ ਹੈ। ਆਓ ਜੀ, ਸਤਿਗੁਰੂ ਮਹਾਰਾਜ ਕਿਰਪਾ ਕਰਨ, ਆਪ ਜੀ ਨੇ ਅਸੀਸ ਬਖਸ਼ੇ। आप दिए लाड लाए दरवेश से तिन तन जड़े दे माओ आए सफर से। ਕੋਈ ਵੀ ਰਸਨਾ ਵਾਂਝੀ ਨਾ ਰਹੇ ਭਾਈ, ਬੜੀ ਸੁਖੈਨ ਜੀ ਬੰਦਿਸ਼ ਹੈ। ਆਪਾਂ ਸਾਰਿਆਂ ਨੇ ਰਲ ਮਿਲ ਕੇ ਪੜ੍ਹਨਾ ਹੈ, ਹਾਜ਼ਰੀ ਲਗਵਾਉਣੀ ਹੈ। ਸਤਿਗੁਰਾਂ ਦੇ ਫਰਜ਼ੰਦ ਸਾਹਿਬਜ਼ਾਦਿਆਂ ਦੇ ਚਰਨਾਂ ਦੇ ਵਿੱਚ ਆਪਾਂ ਪਾਵਨ ਪਵਿੱਤਰ ਸਥਾਨ ਤੇ ਜੁੜ ਬੈਠੇ ਹਾਂ। ਕੋਈ ਰਸਨਾ ਵਾਂਝੀ ਨਾ ਰਹੇ ਭਾਈ, ਮਨ ਚਿੱਤ ਇਕਾਗਰ ਕਰਕੇ ਸਾਰੇ ਨਾਲ ਨਾਲ ਸ਼ਬਦ ਪੜ੍ਹੀਏ ਜੀ, ਹਾਜ਼ਰੀ ਜ਼ਰੂਰ ਲਗਵਾਓ। ਤਿੰਨ ਧਨ ਜਣੇ ਦੇ ਮਾਏ ਸਫਲ ਸੇ, ਤਿੰਨ ਧਨ ਜਣੇ ਦੇ ਮਾਏ ਸਫਲ ਸੇ। ਆਪ ਦਿਏ ਲਾਡ ਲਾਏ ਦਰਵੇਸ਼ ਸੇ। ਆਪ ਦਿਏ ਲਾਡ ਲਾਏ ਦਰਵੇਸ਼ ਸੇ। ਤਿੰਨ ਤਨ ਜਣੇ ਤੇ ਮਾਏ ਸਫਲ ਸੇ। ਤਿੰਨ ਤਨ ਜਣੇ ਤੇ ਮਾਓ। दिल हो मोहब्बत जिन से सच्चा दिल हो। पढ़ो जी सारे, जिन्ने शरीर ਆਪਾਂ ਜੁੜ ਬੈਠੇ, ਆਵਾਜ਼ ਬਹੁਤ ਹੋਣੀ ਚਾਹੀਦੀ ਹੈ।
दिल हो मोहब्बत जिन से सच्चे दिल हो से सच्चे जिन मान होर मुख होर से कांडे कच्चे जिन मान होर मुख होर से कांडे कच्चे रते इसको खुदाए रंग दीदार के रते इसको खुदाए रंग दीदार के रते इश्क खुदा खुदाए रते इश्क खुदा रंग दीदार रंग दीदार रंग दीदार के रते इश्क खुदाए रंग दीदार के विसरिया जिन नाम कोई पारतिए विसरिया जिन नाम कोई पारतिए आप लिए लड़ लाए दर दर वेश से आप लिए लड़ लाए दर दर वेश से तिन तन जड़े दे माँ आए सफल से तिन तन जड़े दे माँ आए सफल से तिन तन जड़े दे माँ परवदगार अपार अगम बेअंत
परवादगार अपार अगम बेअंत तू। परवतगार अपार परवतगार अपार परवतगार अपार अपार जिन्ना पछाता सच चुमा पैर मुँह चुमा पैर मुँह तेरी पन खुदाए तू बख्शंदगी शेख पर देगा दीजे बंदगी शेख बरी देखेर दीजे बंदगी तेरी पर है खुदाए तू बख्शंदगी तेरी पर है खुदाए तू बख्शंदगी एक फरीद दीजे बंदगी एक फरीद दीजे बंदगी आलिए लाडलाए दर से भुलां चुकां दी खिमा बख्शणी सतगुरु पातशाह जी दी अगाध बहुत पावन पवित्र बाणी पढ़दे होना नेका भुलां चुकां
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣਯੋਗ ਨੇ, ਬਖਸ਼ ਲੈਣ। ਆਪ ਜੀ ਸਤਿਕਾਰਯੋਗ ਸਾਰੀ ਸੰਗਤ ਬਖਸ਼ਣਯੋਗ ਹੋ। ਅਗਲਾ ਪ੍ਰੋਗਰਾਮ ਸਟੇਜ ਪਾਸੋਂ ਸਰਵਣ ਕਰੋ ਜੀ। ਅਸੀਸ ਦਿੰਦੇ ਹੋਏ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਬਰ ਤਖਤ ਛਤਰ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਏਮਾਨ ਪਰਮ ਸਨਮਾਨਯੋਗ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰ ਸ਼ਹੀਦ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਪਰਮ ਪੂਜਨੀਕ ਮਾਤਾ ਧੰਨ ਧੰਨ ਮਾਤਾ ਗੁਜਰ ਕੌਰ ਜੀ, ਉਹਨਾਂ ਦੇ ਮਹਾਨ ਪਵਿੱਤਰ ਸ਼ਹੀਦੀ ਸਥਾਨ ਤੇ ਆਪ ਜੀ ਨਤਮਸਤਕ ਹੋ ਰਹੇ ਹੋ, ਜੋ ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ, ਭਾਈ ਹਰਜਿੰਦਰ ਸਿੰਘ ਸ੍ਰੀਨਗਰ ਵਾਲੇ, ਪਰਮਜੀਤ ਖਾਲਸਾ ਲੁਧਿਆਣੇ ਵਾਲੇ, ਉਹਨਾਂ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ, ਆਪ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਇਹਨਾਂ ਮਹਾਨ ਯੋਧਿਆਂ ਨੂੰ, ਇਹਨਾਂ ਦੀਆਂ ਲਸਾਨੀ ਸ਼ਹੀਦੀਆਂ ਨੂੰ ਯਾਦ ਕਰਦੇ ਹਾਂ, ਜੋ 4 ਰੋਜ਼ਾ ਗੁਰਮਤਿ ਸਮਾਗਮ ਗੁਰੂ ਕਿਰਪਾ ਦੁਆਰਾ ਕਰਵਾਏ ਜਾਂਦੇ ਨੇ। 15 ਔਰ 16 ਚਮਕੌਰ ਸਾਹਿਬ, ਮਾਛੀਵਾੜਾ ਸਾਹਿਬ, ਗੁਰਦੁਆਰਾ ਚਰਨ ਕਵਲ, ਉਹ ਆਪ ਜੀ ਨੇ ਹਾਜ਼ਰੀਆਂ ਭਰੀਆਂ। ਅੱਜ ਇਹ ਤੀਸਰਾ ਜਿਹੜਾ ਗੁਰਮਤਿ ਸਮਾਗਮ ਹੈ, ਅਮਰ ਸ਼ਹੀਦਾਂ ਦੀ ਸ਼ਹੀਦੀ ਸਥਾਨ ਪਵਿੱਤਰ ਧਰਤੀ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ, ਦੀਵਾਨ ਟੋਡਰ ਮਲਹਾਲ ਵਿਖੇ ਹੋ ਰਿਹਾ ਹੈ। ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਬਖਸ਼ੀਸ਼ ਸਿੰਘ ਜੀ ਜਵੱਦੀ ਵਾਲੇ, ਉਹਨਾਂ ਦੇ ਜਥੇ ਤੋਂ ਆਪ ਜੀ ਨੇ ਬਹੁਤ ਹੀ ਰਸ ਭਿੰਨੇ ਕੀਰਤਨ ਸਰਵਣ ਕਰਕੇ ਲਾਭ ਪ੍ਰਾਪਤ ਕੀਤਾ ਹੈ। ਹੁਣ ਮੈਂ ਬੇਨਤੀ ਕਰਾਂਗਾ, ਸਾਡੇ ਮਾਨਯੋਗ ਜਿਨ੍ਹਾਂ ਤੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੀ ਬਹੁਤ ਕਿਰਪਾ ਆ, ਜਿਨ੍ਹਾਂ ਨੇ ਕਾਫੀ ਅਰਸਾ ਬੜੀ ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ ਉੱਥੇ ਸੇਵਾ ਨਿਭਾਈ, ਔਰ ਇਹਨਾਂ ਦੀ ਕੀਰਤਨ ਦੀ ਸ਼ੈਲੀ ਵੀ ਵਿਲੱਖਣਤਾ ਆਪਣੀ ਆ, ਬੜਾ ਆਨੰਦ ਆ। ਇਹ ਸਤਿਗੁਰੂ ਦੀ ਕਿਰਪਾ ਹੈ। ਕਹਿਣ ਤੋਂ ਮੁਰਾਦ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਵਾਲੇ, ਉਹ ਹੁਣ 35 ਮਿੰਟ ਵਾਸਤੇ ਆਪ ਸੰਗਤਾਂ ਦੇ ਦਰਸ਼ਨ ਕਰਨਗੇ ਜੀ। ਕੀਰਤਨ ਸਰਵਣ ਕਰਕੇ ਲਾਭ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ ਪੁਰਜਾ ਪੁਰਜਾ ਕਟ ਮਰੈ ਕਬਹੂ ਨ ਛਾੜੈ ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ ਤਾਂ ਤੇ ਅੰਗਦ ਭਇਓ ਤਤ ਸਿਉ ਤਤ ਵਿਲਾਇਓ ਅੰਗਦ ਕਿਰਪਾ ਧਾਰ ਅਮਰ ਸਤਿਗੁਰ ਥਿਰ ਕੀਓ ਅਮਰਦਾਸ ਅਮਰਤ ਛਤਰ ਗੁਰੂ ਰਾਮ ਮਹਿੰਦੀ ਆਓ ਗੁਰੂ ਰਾਮਦਾਸ ਦਰਸ਼ਨ ਪਰਸ ਕਹਿ ਮਥੁਰਾ ਅੰਮ੍ਰਿਤ ਬੈਣ ਮੂਰਤ ਪੰਚ ਪ੍ਰਮਾਣ ਪੁਰਖ ਗੁਰ ਅਰਜੁਨ ਭਿਖੋ ਨਯਨ ਆਨੰਦ ਗੁਣ ਨਿਧਾਨ ਗੁਰੂ ਗਰੀਬ ਨਿਵਾਸ ਕਬਿਤ ਜੈਸੇ ਤੋ ਸਕਲ ਨਿਧ पूर्ण समुद्र बेखै हंस मर जीवा निश्चय प्रसाद पावै जैसे पर्वत हीरा मानक पार सिद्ध खनवारा खान जग बिखै प्रगटावै जैसे बन बिखै मलयागर सौधा कपूर सौद कै सुबासी सुबास बहसावै जैसे बन बिखै मलयागर सौधा कपूर ਸੋਧ ਕੈ ਸੁਬਾਸੀ ਸੁਬਾਸ ਬਹਿਸਾਵੇ ਤੈਸੇ ਤੈਸੇ ਗੁਰਬਾਣੀ ਵਿਖੈ ਸਕਲ ਪਦਾਰਥ ਹੈ ਜੋਈ ਜੋਈ ਖੋਜੈ ਸੋਈ ਸੋਈ ਨਿਪਜਾਵੇ ਧੰਨ ਧੰਨ ਬਾਣੀ ਗੁਰੂ ਸ਼ਬਦ ਗੁਰੂ ਪੂਰਾ ਗੁਰੂ ਸਮਰੱਥ ਗੁਰੂ ਪ੍ਰਤੱਖ ਗੁਰੂ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਗੁਰੂ ਗਰੀਬ ਨਿਵਾਸ ਕਾਨੜਾ ਮਹੱਲਾ ਪੰਜਵਾ ਸਾਧੂ ਹਰ ਹਰ ਗੁਣ ਗਾਏ ਸਾਧੂ ਹਰ ਹਰ ਗੁਣ ਸਾਧੂ ਹਰ ਹਰ ਗੁਣ ਸਾਧੂ ਹਰ ਹਰ ਗੁਣ ਗਾਏ ਪ੍ਰਾਨ ਮਨ ਤਨ ਮਾਨ ਸਿਮਰਤ ਦੁਖ ਜਾਏ ਸਿਮਰਤ ਦੁਖ ਜਾਏ ਸਾਧੂ ਹਰ ਹਰੇ ਸਾਧੂ ਹਰ ਹਰੇ ਗੁਣ ਗਾਏ ਮਾਨ ਮਾਨ ਤਨ ਪ੍ਰਾਨ ਮਾਨ ਤਨ ਧਨ ਪ੍ਰਾਨ ਪ੍ਰਭ ਕੇ ਸਿਮਰਤ ਦੁਖ ਜਾਏ ਸਾਧੂ ਹਰ ਹਰੇ ਗੁਣ ਸਾਧੂ ਹਰ ਹਰੇ ਰਹਾਉ ਈਤ ਊਤ ਕਾਲੋ ਭਾਵੈ ਈਤ ਊਤ ਕਾਲੋ ਭਾਵੈ
महापवित्र संत आसन, महापवित्र संत आसन, मिल गोविंद ध्यान, मिल गोविंद ध्यान, मिल संग गोविंद ध्यान, सगल त्याग आयो, सगल त्याग आयो, नानक ले हो मिलाए, नानक ले हो मिलाए, साधु हर हरे गुण गाए, साधु साधु हर हरे गुण गाए, मान तन तन प्राण प्रभु के, मान तन तन प्राण प्रभु के, सिमरत दुख जाए, सिमरत दुख जाए, साधु हर हरे, साधु हर हरे गुण गाए, साधु हर हरे। कानड़ा महला पंजवा। साधु हर हरे गुण गाए, मान तन तन प्राण प्रभ के, सिमरत दुख जाए रहा। ईत कूत कहाँ लो भाव हैं, ईत कूत कहाँ लो भाव हैं, एक स्यों मन लाए। ईत ऊत कहाँ लो भाव, ईत ऊत कहाँ लो भाव, एक स्यों मन लाए, एक स्यों मन लाए। महापवित्र महापवित्र संत आसन, महापवित्र संत आसन, मेल संग गोविंद ध्यान, मेल संग गोविंद ध्यान, मेल संग गोविंद ध्यान, सगल त्याग शरण सगल त्याग, सगल त्याग, सगल त्याग शरण आयो, सगल त्याग, सगल त्याग शरण आयो, सगल त्याग शरण आयो। नानक ले हो मिलाए, नानक ले हो मिलाए, नानक ले हो मिलाए। साधु हर हरे गुण गाए, साधु हर साधु हर हरे गुण गाए, साधु हर हरे गुण गाए। सगल त्याग शरण आयो, सगल त्याग, सगल त्याग शरण आयो, सगल त्याग शरण आयो। नानक ले हो मिलाए, नानक ले हो मिलाए, नानक ले हो मिलाए। साधु हर हरे गुण गाए, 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 साधु हर हरे
गुण गाए गुण गाए गुण गाए गुण गाए गुण गाए गुण गाए साधु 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 हर हरे गुण गाए साधु हर हरे गुण मान तन तन प्राण प्रभ के मान तन धन प्राण प्रभ से मरत दुख जाए से मरत दुख जाए मरत दुख जाए साधु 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 हरे गुण मारू महला पंजवा मान मोह और लोभ विकारा बियो चेतना कहलियो नाम रतन गुणा हर बनजे लाद वखर ले चालियो सेवक की ओढ़ निभही प्रीत सेवक की ओढ़ निभही प्रीत ओढ़ निभही सेवक की ओढ़ निभही प्रीत सेवक की ओढ़ निभही प्रीत ओढ़ निभही प्रीत जीवत साहेब सेव्यो अपना जीवत साहेब सेव्यो अपना चलते राख्यो जीत मान मोह और लोभ विकारा मान मोह और लोभ विकारा चेतना कालियो मान मोह और लोभ विकारा मान मोह और लोभ विकारा बियो चेतना कालियो नाम रतन गुणा हर बनजे लाद वखर ले चालियो नाम रतन गुणा हर बनजे लाद वखर ले चालियो सेवक की ओढ़ निभही प्रीत सेवक की निभही प्रीत ओढ़ निभही प्रीत जीवत साहेब सेव्यो अपना चलते राख्यो जीत रहो जैसी आज्ञा कीनी ठाकुर तिससे मुख नहीं मोरियो जैसी आज्ञा कीनी ठाकुर जैसी आज्ञा कीनी ठाकुर तिससे मुख नहीं मोरियो सहज आनंद रखियो ग्रह भीतर उठ पाऊं को दौड़ियो सहज
ਆਨੰਦ ਰੱਖਿਓ ਗ੍ਰਹਿ ਭੀਤਰ ਉਠ ਪਾਹੂੰ ਕਉ ਦੌਰਿਓ। ਆਗਿਆ ਮਹਿ ਭੂਖ ਸੋਈ ਕਰ ਸੂਖਾ। ਆਗਿਆ ਮਹਿ ਭੂਖ ਸੋਈ ਕਰ ਸੂਖਾ। ਸੋਗ ਹਰਖ ਨਹੀਂ ਜਾਣਿਓ। ਆਗਿਆ ਮਹਿ ਭੂਖ ਸੋਈ ਕਰ ਸੂਖਾ। ਆਗਿਆ ਮਹਿ ਭੂਖ ਸੋਈ ਕਰ ਸੂਖਾ। ਸੋਗ ਹਰਖ ਨਹੀਂ ਜਾਣਿਓ। ਜੋ ਜੋ ਹੁਕਮ ਭਇਓ ਸਾਹਿਬ ਕੋ ਸੋ ਮਾਥੈ ਲੈ ਮਾਨਿਓ। ਜੈਸੀ ਆਗਿਆ ਕੀਨੀ ਠਾਕੁਰ ਤਿਸ ਤੇ ਮੁਖ ਨਹੀਂ ਮੋਰਿਓ। ਸਹਿਜ ਆਨੰਦ ਰੱਖਿਓ ਗ੍ਰਹਿ ਭੀਤਰ ਉਠ ਪਾਹੂੰ ਕਉ ਦੌਰਿਓ। ਆਗਿਆ ਮੈਂ ਭੂਖ ਸੋਈ ਕਰ ਸੁਖਾ। ਸੋਗ ਹਰਖ ਨਹੀਂ ਜਾਣਿਓ। ਜੋ ਜੋ ਹੁਕਮ ਭਇਓ ਸਾਹਿਬ ਕਾ ਸੋ ਮਾਥੈ ਲੈ ਮਾਨਿਓ। ਭਇਓ ਕਿਰਪਾਲ ਠਾਕੁਰ ਸੇਵਕ ਕੋ ਸਵਰੇ ਹਾਲਤ ਭਲਾਤਾ। ਭਇਓ ਕਿਰਪਾਲ ਠਾਕੁਰ ਸੇਵਕ ਕੋ ਸਵਰੇ ਹਾਲਤ ਭਲਾਤਾ। ਧਨ ਸੇਵਕ ਸਫਲੋ ਉਹ ਆਇਆ। ਜਿਨ ਨਾਨਕ ਖਸਮ ਪਛਾਤਾ। ਧਨ ਸੇਵਕ ਸਫਲ ਉਹ ਆਇਆ। ਜਿਨ ਨਾਨਕ ਖਸਮ ਪਛਾਤਾ। ਸੇਵਕ ਕੀ ਓੜ ਨਿਭੀ ਪ੍ਰੀਤ। ਸੇਵਕ ਕੀ ਓੜ ਨਿਭੀ ਪ੍ਰੀਤ। ਓੜ ਨਿਭੀ ਪ੍ਰੀਤ। ਜੀਵਤ ਸਾਹਿਬ ਸੇਵਿਓ ਆਪਣਾ ਚਲਤੇ ਰਾਖਿਓ ਜੀਤ। ਮਾਨ ਮੋਹ ਅਰ ਲੋਭ ਵਿਕਾਰਾ ਪੀਓ ਚੀਤਨਾ ਕਾਲਿਓ। ਨਾਮ ਰਤਨ ਗੁਣਾ ਹਰ ਬਣ ਜੇ ਲਾਤ ਵਖਰ ਲੈ ਚਾਲਿਓ। ਭਇਓ ਕਿਰਪਾਲ ਠਾਕੁਰ ਸੇਵਕ ਕੋ। ਭਇਓ ਕਿਰਪਾਲ ਠਾਕੁਰ ਸੇਵਕ ਕੋ ਸਵਰੇ ਹਾਲਤ ਭਲਾਤਾ। ਧਨ ਸੇਵਕ ਸਫਲ ਉਹ ਆਇਆ। ਜਿਨ ਨਾਨਕ ਖਸਮ ਪਛਾਤਾ। ਧਨ ਸੇਵਕ ਸਫਲ ਉਹ ਆਇਆ। ਜਿਨ ਨਾਨਕ ਖਸਮ ਪਛਾਤਾ। ਧਨ ਸੇਵਕ ਸਫਲ ਉਹ ਆਇਆ। ਜਿਨ ਨਾਨਕ ਖਸਮ ਪਛਾਤਾ। ਸੇਵਕ ਕੀ ਓੜ ਨਿਭੀ ਪ੍ਰੀਤ। ਓੜ ਨਿਭੀ ਪ੍ਰੀਤ। ਓੜ ਨਿਭੀ ਪ੍ਰੀਤ। ਸੇਵਕ ਕੀ ਓੜ ਨਿਭੀ ਪ੍ਰੀਤ।
छलते राख्यो चीत। पयो कृपाल ठाकुर सेवक को सबरे हलत पलाता। तान सेवक सफलो जिन नानक खसम पछाता। सेवक की ओढ़ कनित प्रीत सेवक की ओढ़ कनित जीवत साहेब सेव्यो अपना। जीवत साहेब सेव्यो अपना। चलते राख्यो चीत। सेवक की ओढ़ निभही प्रीत। सेवक की ओढ़ निभही प्रीत। ओढ़ निभही प्रीत। निभे निभे प्रीत। प्रीत उदक समुद्र सलल की साख। नदी तरंग समावेंगे। सुन सुन मिलया समुद्र से पवन रूप होए जावेंगे। उदक समुद्र सलल की साख। नदी तरंग समावेंगे। सुन सुन मिले समुद्र से पवन रूप होए जावेंगे। बहुर हम काहे आवेंगे। बहुर हम काहे आवेंगे। आवण जाना हुक्म तिसै का। हुक्म बुझ सुभावे। आवण जाना हुक्म तिसै का। हुक्म बुझ सुभावे। रहो जब चुके पंच ताक की रचना। ऐसे परम चुकावेंगे। दर्शन छोड़ पै समुद्र से एको नाम ते आवेंगे। जित हम लाए तित ही लागे। तैसे कर्म कुमावेंगे। हर जी कृपा करे जो अपने। तो गुरु के शब्द समावेंगे। जीव तुम मरो मरो तुम जीवो। जीव तुम मरो मरो तुम जीवो। पुनरप जन्म न होए। कहो कबीर जो नाम सम्माने।
ਸੁਨ ਰਹਾ ਲਿਵ ਸੋਈ। ਉਦਕ ਸਮੁੰਦ ਸਲਲ ਕੀ ਸਾਖਿਆ, ਉਦਕ ਸਮੁੰਦ ਸਲਲ ਕੀ ਸਾਖਿਆ, ਨਦੀ ਤਰੰਗ ਸਮਾਵੈਂਗੇ। ਸੁਨਹਿ ਸੁਨ ਮਿਲਿਆ ਸਮਦਰਸੀ, ਪਵਨ ਰੂਪ ਹੋਏ ਜਾਵਹਿੰਗੇ। ਬਹੁਰ ਹਮ ਕਾਹੇ ਆਵਹਿੰਗੇ, ਆਵਣ ਜਾਣਾ ਹੁਕਮ ਤਿਸੈ ਕਾ, ਹੁਕਮੈ ਬੁੱਝ ਸਮਾਵਹਿੰਗੇ। ਰਹਾਓ जब चुकै पंच तात की रचना, ऐसे भरम चुकावहेंगे। दर्शन छोड़ भय समदर्शी, एको नाम त्यावहेंगे। जित हमलाए तित ही लागे, जित हमलाए तित ही लागे, तैसे कर्म कमावहेंगे। हर जी कृपा करे जाओ अपने, तो गुरु कै शब्द समावहेंगे। जीव तुम मरो मरो पुन जीव, जीव तुम मरो पुनरप जन्म न होई। कहो कबीर जो नाम सुना में सुन रहा। जीव तुम मरो मरो पुन जीव, जीव तुम मरो, जीव तुम मरो मरो पुन जीव, पुनरप जन्म न होई। कहो कबीर जो नाम समाने सुन रहा लिव। कहो कबीर जो नाम समाने सुन रहा लिव। कहो कबीर जो नाम समाने सुन रहा लिव सोई। उदक समूंद सलल की साखिया, नदी तरंग समावहेंगे। सुनह सुन मिलिया समदर्शी, पवन रूप होए जावहेंगे। बहुर हम काहे आवेंगे, बहुर हम काहे आवेंगे। आवण जाना हुक्म तिसै का, हुक्मै बुझ। आवण जाना हुक्म तिसै का, हुक्मै बुझ समावेंगे। हुक्मै बुझ समावेंगे, हुक्मै बुझ समावेंगे। ज्यों ज्यों तेरा हुक्म तवै ते होवना, जह जह रखें आप तह जाए खड़ोवना। नाम तेरा कै रंग दुर्मत धोवना, जप जप तुध निरंकार भरम भाव खोवना। जो तेरा रंग रत्ते, जो तेरा रंग रत्ते से जोन ना जोवना। अंतर बाहर एक नैन अलोवना, जिनी पछाता हुक्म तिन कदे न रोवना। नाओ नानक बख्शीस मन माहे परोवना, नाओ नानक बख्शीस मन माहे परोवना। उदक समुंद सलल की साखिया, नदी तरंग समावहेंगे। सुनह सुन पवन रूप होए जावेंगे। पवन रूप होए, पवन रूप होए जावेंगे। तन जियो ते को जग में, मुक्ते हर चित में जुद विचार। तन जियो ते को जग में, मुक्ते हर चित में जुद विचार। तन जियो ते को जग में, मुक्ते हर चित में जुद विचार। देह अनित ना नित रहै, देह अनित ना नित रहै। जस नाव चढ़ै भव सागर तारै। धीरज तान बनाए है तन, बुद्ध सो दीपक ज्यों उजियार। ज्ञान है की बढ़नी मनो हाथ लै,
कातरता कुतवार ज्ञान की बढ़ने मनों हाथ ले कातरता कुतवार बुहार तन जियो देखो जग में तन जियो देखो जग में मुक्ते हर चित में देह शिवा बर मोहे है देह शिवा बर मोहे है शुभ कर मन ते कब हूँ ना डरो और सो जब जाए लरो निश्चय कर अपनी जीत करो और सिखूं अपने ही मन को ए लालच हाँ गुणता उचरा जवाब की याद निधान बने जवाब की याद निधान बने अधेरन में तब जूझ मारो जूझ मारो जूझ मारो जूझ मारो देह शिवा बर मोह देह शिवा बर मोहे है शुभ कर मन ते कब हूँ ना डरो और सो जब जाए लरो निश्चय कर अपनी जीत करो और सिखूं अपने ही मन को एह लालच हाँ गुणता उचरो जवाब की याद निधान बने अतहीरन में अतहीरन में अतहीरन में तब जूझ मरो छत्री को पूत हो बमण को नहीं छत्री को पूत हो बमण को नहीं बमण को छत्री को पूत हो बमण को नहीं कह तप आवत हो जो करो और जंजार जितो गृह तो ही त्याग कहाँ चित्ता में तरो अब रीझ के देहो वह हमको जहों विनती कर जोर करो जब आओ की औध निदान बने जब आओ की औध निदान बने जब आओ की औध निदान बने अतहीरन में तब जूझ मरो बड़ा तेरा दरबार सच्चा तुद तख्त सिरशाह पातशाह निहचर चौर छत पौड़ी वडे हूँ बड़ा अपार तेरा मर्तबा रंग बिरंगी अनेक नया बन मर्तबा जिया अंदर जियो सब जान ला सब तेरे बस तेरा घर बना तेरे घर आनंद बधाई तुझका रमान महता तेरी सर्व कला भर गुरु से जत कथा नानक दासन दात तेरा नाम सात है जी पौड़ी बड़ी हुड अपार तेरा मर्तबा रंग रंग अनेक न जाप करतवा जियो अंदर जियो सब कुछ जान ला सब तेरे वस तेरा कर भला तेरे घर आनंद बधाई तुझ घर मान हता ते अपना आप जज सर्व कला भरपूर जिससे जतकता नानक दासन दास तुद आगे बिनवता सर्व कला भरपूर जिससे जतकता नानक दासन दास तुद आगे बिनवता वाहिगुरु जी का खालसा वाहिगुरु जी की फतेह।
ਬਹੁਤ ਬਹੁਤ ਧੰਨਵਾਦ। ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ, ਹਜ਼ੂਰੀ ਰਾਗੀ, ਸੱਚਖੰਡ ਸ੍ਰੀ ਦਰਬਾਰ ਸਾਹਿਬ ਵਾਲੇ, ਜਿਨ੍ਹਾਂ ਨੇ ਬਹੁਤ ਹੀ ਪ੍ਰੇਮ ਵਿੱਚ ਭਿੱਜ ਕੇ ਰਸ ਪਿੰਨਾ ਕੀਰਤਨ ਅਸਾਂ ਸਾਰਿਆਂ ਨੂੰ ਸਰਵਣ ਕਰਵਾਇਆ ਹੈ। ਸੋ ਹੁਣ ਮੈਂ ਬੇਨਤੀ ਕਰਾਂਗਾ, ਭਾਈ ਸਾਹਿਬ ਭਾਈ ਸੁਰਿੰਦਰ ਸਿੰਘ ਜੀ, ਹਜ਼ੂਰੀ ਰਾਗੀ, ਸ੍ਰੀ ਦਰਬਾਰ ਸਾਹਿਬ ਵਾਲੇ, 35 ਕੁ ਮਿੰਟ ਉਹ ਆਪ ਸੰਗਤਾਂ ਦੀ ਕੀਰਤਨ ਦੇ ਦੁਆਰਾ ਸੇਵਾ ਨਿਭਾਉਣਗੇ, ਕਿਉਂਕਿ ਉਸ ਤੋਂ ਬਾਅਦ ਭਾਈ ਹਰਜਿੰਦਰ ਸ੍ਰੀਨਗਰ ਵਾਲੇ, ਸਿੰਘ ਸਾਹਿਬ ਭਾਈ ਹਰਪਾਲ ਸਿੰਘ ਜੀ, ਹੈੱਡ ਗ੍ਰੰਥੀ, ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਵਾਲੇ, ਜਿਹੜੇ ਬੜਾ ਸਹਿਯੋਗ ਦਿੰਦੇ ਆ, ਬੜੀ ਪ੍ਰੇਰਨਾ ਦਿੰਦੇ ਆ, ਉਹਨਾਂ ਵੀ ਆਪ ਸੰਗਤਾਂ ਦੇ ਦਰਸ਼ਨ ਕਰਨੇ ਆ। ਔਰ ਉਹਨਾਂ 'ਤੇ ਵੀ ਕਿਰਪਾ, ਜਦੋਂ ਆਹ 4 ਰੋਜ਼ਾ ਗੁਰਮਤਿ ਸਮਾਗਮਾਂ ਦੀ ਸਪੂਰਤਾ ਹੋਣੀ ਆ, ਫਿਰ ਉਹਨਾਂ ਵੱਲੋਂ ਸਫਰੇ ਸ਼ਹਾਦਤ ਜੋ ਗੁਰਮਤਿ ਸਮਾਗਮ ਕੀਤੇ ਜਾਂਦੇ ਆ, ਫਿਰ ਉਹ ਆਰੰਭ ਹੋ ਜਾਣੇ ਆ। ਆਪ ਸੰਗਤਾਂ ਨੇ ਇਸੇ ਤਰ੍ਹਾਂ ਉਹਨਾਂ ਸਮਾਗਮਾਂ ਦੇ ਵਿੱਚ ਵੀ ਵੱਧ ਚੜ੍ਹ ਕੇ ਹਾਜ਼ਰੀਆਂ ਭਰਨੀਆਂ। ਆਓ ਭਾਈ ਸਾਹਿਬ ਭਾਈ ਸੁਰਿੰਦਰ ਸਿੰਘ ਜੀ, ਹਜ਼ੂਰੀ ਰਾਗੀ, ਸੱਚਖੰਡ ਸ੍ਰੀ ਦਰਬਾਰ ਸਾਹਿਬ ਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। तुद आगे अरदास हमारी, जियो पिंड सब तेरा। कहो नानक सब तेरी वड्याई, सब तेरी वड्याई। कोई नाम न जाने मेरा, निमाणियों के मान, निताणियों के तान, न्योटियों की ओट, न्यासरियों के धन धन श्री गुरु रामदास जीओ महाराज। धन धन श्री गुरु ग्रंथ साहिब जीओ महाराज। आनंद गुणी निदान गुरु गरीब निवाज, गरीब निवाज, गरीब निवाज।
भगत एक बाडी अब एक स्यों कहिए, जा कारण हम तुम आराधे। सो दुख अजहू सही है, जो हम बांधे मोह फास, हम प्रेम बदन तुम बांधे, तुम बांधे। अपने छूटन का जतन करो, हम छूटे तुम आराधे। मीन पकड़ फांक्यो और काट्यो, मीन पकड़ काट्यो और काट्यो, रात कियो खंड खंड कर भोजन कीनो, कीनो तो न बिसरियो पानी। कहाँ पयो जो तन पयो छिन छिन, कहाँ पयो जो तन पयो छिन छिन। प्रेम जाए तो डर पे तेरो जन, तुझ है चरण अरविंद पवन मन। पान करत पायो पायो रमैया तन, आपन बापे नाही किसी को, पावन को हर राजा। मोह पटल सब जगत व्याप्यो, भगत नहीं संतापा संपत विपत। पटल माया तन ता मह मगन होत ना, तेरो जन प्रेम की जेवरी, प्रेम की जेवरी बांधे ओ तेरो जन। कह रविदास छूट बो कवन गुण, कह रविदास छूटबो छूटबो कवन। कह रविदास भगत एक बाडी अब एक स्यों कहिए, जा कारण हम तुम आराधे। सो दुख अजहू सही है, जा कारण हम
सहंदे दुख जग बरसाया, आप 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 सहंदे दुख जग बरसाया। सहंदे दुख जग बरसाया, आप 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 सहंदे दुख जग बरसाया। धरती उत्ते रुख सिर तलवाया, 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 आप सहंदे दुख जग बरसाया, आप सहंदे दुख जग बरसाया, आप सहंदे दुख जग बरसाया। फल दे लाहन मुख वट वगाया, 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 आप सहंदे दुख जग बरसाया, आप सहंदे दुख जग बरसाया, आप सहंदे दुख जग बरसाया। छाव कणी पर सुख मन पर छाया, छाव कणी पर सुख मन पर छाया, छाव कणी बह सुख
ਵਿਰਲੇ ਹੀ ਸਨਮੁਖ ਪਾਣਾ ਪਾਇਆ, ਵਿਰਲੇ ਹੀ ਸਨਮੁਖ ਪਾਣਾ ਪਾਇਆ। ਆਪ ਸਹੰਦੇ ਦੁੱਖ ਜਗ ਵਰਸਾਇਆ, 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 ਆਪ ਸਹੰਦੇ ਦੁੱਖ ਜਗ ਵਰਸਾਇਆ। ਹਾਲੁਰੀ ਦਾ ਕਹਿਣਾ ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਇਤਨੀ ਕੁ ਸੇਵਾ ਪ੍ਰਵਾਨ ਕਰਿਓ ਜੀ। ਦਾਸਰਿਆਂ ਕੋਲੋਂ ਕੀਰਤਨ ਕਰਦਿਆਂ ਬੇਅੰਤ ਭੁੱਲਾਂ ਹੋ ਗਈਆਂ ਹਨ। ਗੁਰੂ ਪਿਤਾ ਸਰਬੱਤ ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ। ਸਤਿਗੁਰੂ ਜੀ ਰਹਿਮਤ ਕਰਨ, ਆਪ ਸਰਬੱਤ ਸੰਗਤਾਂ ਦੀਆਂ ਹਾਜ਼ਰੀਆਂ ਦਰ ਤੇ ਪ੍ਰਵਾਨ ਕਰਨ। ਆਪਣੇ ਦਰੋਂ ਘਰੋਂ ਗੁਰਸਿੱਖੀ ਜੀਵਨ ਖੰਡੇ ਬਾਟੇ ਦੀ ਪੌਲ ਬਖਸ਼ ਕੇ ਨਿਹਾਲ ਕਰਨ। ਜਿਸ ਪੌਲ ਨੂੰ ਛਕਣ ਦੇ ਸਦਕਾ ਸਤਿਗੁਰਾਂ ਦੇ ਨਾਲ ਰਿਸ਼ਤਾ ਜੁੜਦਾ ਹੈ, ਸਤਿਗੁਰਾਂ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਈਦਾ ਹੈ, ਜੁੜੀਦਾ ਹੈ, ਤੇ ਗੁਰਮੰਤਰ ਦੀ ਬਖਸ਼ਿਸ਼ ਪ੍ਰਾਪਤ ਹੁੰਦੀ ਹੈ, ਜਿਹਨੂੰ ਜਪ ਜਪ ਕੇ ਗੁਰੂ ਦੇ ਵਿੱਚ ਅਭੇਦ ਹੋਣਾ ਹੈ ਤੇ ਗੁਰੂ ਦੇ ਦੱਸੇ ਹੋਏ ਰਾਹ ਤੇ ਚੱਲਦਿਆਂ ਜੀਵਨ ਮੁਕਤੀ ਦਾ ਰਾਹ ਖੁੱਲਦਾ ਹੈ। ਸੋ ਗੁਰੂ ਵਾਲੇ ਬਣੀਏ, ਖੰਡੇ ਬਾਟੇ ਦੀ ਪੌਲ ਛਕੀਏ। ਕੋਟਾਨ ਕੋਟ ਸ਼ੁਕਰਾਨਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦਾ, ਆਪ ਸਰਬੱਤ ਸੰਗਤਾਂ ਦਾ, ਸਮੁੱਚੇ ਪ੍ਰਬੰਧ ਦਾ ਸਤਿਗੁਰੂ ਜੀ ਬਖਸ਼ਿਸ਼ ਕਰਨ, ਮਿਹਰ ਕਰਨ। ਗੁਰਮੁਖ ਪਿਆਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਜਿਨ੍ਹਾਂ ਤੇ ਸਤਿਗੁਰਾਂ ਨੇ ਰਹਿਮਤ ਕੀਤੀ, ਇਹ ਉਦਮ ਉਪਰਾਲੇ ਬਖਸ਼ੇ ਹਨ। ਸੋਹਣੇ ਸਮਾਗਮਾਂ ਦੇ, ਸ਼ਹੀਦਾਂ ਨੂੰ ਯਾਦ ਕਰਨ ਦੇ, ਇਹਨਾਂ ਗੁਰਮੁਖ ਪਿਆਰਿਆਂ ਦੇ ਸਿਰ ਤੇ ਸਤਿਗੁਰੂ ਜੀ ਮਿਹਰ ਭਰਿਆ ਹੱਥ ਰੱਖਣ। ਗੁਰੂ ਪੰਥ ਦੀ ਸੇਵਾ ਹੋਰ ਚੜ੍ਹਦੀ ਕਲਾ ਵਿੱਚ ਕਰਨ ਦੀ ਬਲ, ਬੁੱਧੀ, ਸਮਰੱਥਾ, ਉਦਮ, ਉਤਸ਼ਾਹ, ਤੰਦਰੁਸਤੀਆਂ ਬਖਸ਼ਣ। ਹੋਈਆਂ ਭੁੱਲਾਂ ਦੀ ਖਿਮਾ ਕਰਨੀ ਜੀ। ਗੁਰੂ ਫਤਿਹ ਦੀ ਸਾਂਝ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਸਾਹਿਬ ਭਾਈ ਸੁਰਿੰਦਰ ਸਿੰਘ ਜੀ, ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ, ਜਿਨ੍ਹਾਂ ਨੇ ਬਹੁਤ ਹੀ ਮਨੋਹਰ ਕੀਰਤਨ ਸਾਨੂੰ ਸਰਵਣ ਕਰਵਾਇਆ। ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਅੰਮ੍ਰਿਤ ਬਚਨ, ਆਪ ਸਹੰਦੇ ਦੁੱਖ ਜਗ ਵਰਸਾਇਆ। ਜਪਣ ਵਾਲਾ, ਬੰਦਗੀ ਵਾਲਾ, ਕੁਰਬਾਨੀ ਕਰਨ ਵਾਲਾ ਆਪ ਦੁੱਖ ਜ਼ਰਦਾ, ਆਪ ਤਸੀਹੇ ਸਹਿ ਲੈਂਦਾ, ਪਰ ਦੁਨੀਆ ਦੀ ਝੋਲੀ ਸੁੱਖ ਪਾ ਕੇ ਜਾਂਦਾ। ਔਰ ਇਹ ਜਿਹੜੇ ਬਚਨ ਆ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਮੁੱਚੇ ਪਰਿਵਾਰ ਤੇ ਢੁਕਦੇ ਆ। ਗੁਰੂ ਤੇਗ ਬਹਾਦਰ ਮਹਾਰਾਜ, ਉਹਨਾਂ ਦਾ ਸ਼ਹੀਦੀ ਪੁਰਬ ਬਾਬਾ ਜੀ ਨੇ ਮਨਾਇਆ। ਸਤਿਗੁਰ ਅਨੰਦਪੁਰ ਸਾਹਿਬ ਤੋਂ ਤੁਰਨ ਲੱਗਦੇ ਆ, ਉੱਥੇ ਬੜੇ ਪਿਆਰੇ ਬੋਲ ਇੱਕ ਸੱਜਣ ਦੇ ਲਿਖੇ ਮੈਨੂੰ ਯਾਦ ਆਏ ਬੈਠੇ ਬੈਠੇ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ ਆ, ਗੋਬਿੰਦ ਰਾਏ ਤੂੰ ਭਾਵੇਂ ਯਤੀਮ ਹੋ ਜਾਏ, ਕੋਈ ਹੋਰ ਯਤੀਮ ਨਹੀਂ ਹੋਣ ਦੇਣਾ। ਰੋਣਾ ਪਿਆ ਤੇ ਗੁਜਰੀਏ ਰੋ ਲਵੀਂ ਤੂੰ, ਕੋਈ ਹੋਰ ਪਰਿਵਾਰ ਨਹੀਂ ਰੋਣ ਦੇਣਾ। ਭਾਵੇਂ ਆਪ ਤੇ ਕਦੇ ਮੈਂ ਨਹੀਂ ਲਾਇਆ, ਲੇਕਿਨ ਧੱਕੇ ਨਾਲ ਇਹ ਟਿੱਕਾ ਨਹੀਂ ਧੋਣ ਦੇਣਾ। ਆਪ ਸਹੰਦੇ ਦੁੱਖ ਜਗ ਵਰਸਾਇਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਚਮਕੌਰ ਦੀ ਗੜ੍ਹ ਵਿੱਚ ਕਹਿੰਦੇ ਆ ਕਿ ਪੰਥ ਵਸੇ ਮੈਂ ਉਜੜਾ ਮਨ ਚਾਉ ਕਨੇਰਾ। ਆਪ ਸਹੰਦੇ ਦੁੱਖ ਜਗ ਵਰਸਾਇਆ। ਇਹ ਕਹਾਣੀ ਬੜੀ ਪਿਆਰੀ ਆ। ਬੱਚੇ ਦੀ ਰੁੱਖ ਨਾਲ ਦੋਸਤੀ ਹੋ ਗਈ ਜੀ।
ਬੱਚਾ ਬੜਾ ਉਦਾਸ ਆ। ਰੁੱਖ ਦੇ ਕੋਲ ਆਉਂਦਾ ਹੈ। ਰੁੱਖ ਪੁੱਛਦਾ ਉਦਾਸ ਕਿਉਂ ਵਾ? ਕਹਿੰਦਾ ਗਰਮੀ ਬੜੀ ਆ, ਤਪਸ਼ ਬੜੀ ਆ, ਮੈਂ ਲੂ ਨਾਲ ਝੰਬਿਆ ਗਿਆ ਵਾਂ। ਰੁੱਖ ਕਹਿੰਦਾ ਕੋਈ ਨਹੀਂ, ਮੇਰੀ ਛਾਂ ਹੇਠਾਂ ਬਹਿ, ਮੈਂ ਠੰਡ ਦਿਆਂਗਾ। ਬੱਚਾ ਬੈਠਾ, ਠੰਡ ਮਾਣੀ, ਚਲਿਆ ਗਿਆ। ਕੁਝ ਦਿਨਾਂ ਬਾਅਦ ਬੱਚਾ ਵੱਡਾ ਹੋਇਆ, ਫਿਰ ਉਦਾਸ ਹੈ। ਫਿਰ ਆਇਆ। ਰੁੱਖ ਕਹਿੰਦਾ ਅੱਜ ਉਦਾਸ ਕਿਉਂ ਵਾ? ਕਹਿੰਦਾ ਪਰਿਵਾਰ ਦੀਆਂ ਜ਼ਿੰਮੇਵਾਰੀਆਂ, ਵੱਡਾ ਹੋ ਗਿਆ ਵਾਂ, ਕੰਮ ਕੋਈ ਹੈ ਨਹੀਂ, ਗੁਜ਼ਾਰਾ ਕਿਵੇਂ ਚੱਲੇ? ਦਰਖਤ ਕਹਿੰਦਾ ਕੋਈ ਗੱਲ ਨਹੀਂ, ਮੈਂ ਤੈਨੂੰ ਮਿੱਠੇ ਫਲ ਦੇਣਾ ਵਾਂ, ਤੂੰ ਫਲ ਤੋੜ ਕੇ ਵੇਚਿਆ ਕਰ ਮੇਰੇ, ਤੇ ਤੇਰਾ ਨਿਰਵਾਹ ਚੱਲ ਜਾਏਗਾ। ਸਮਾਂ ਲੰਘਿਆ। ਪਿਆਰੇ ਬੱਚੇ ਨੇ ਫਲ ਵੇਚਣੇ ਸ਼ੁਰੂ ਕੀਤੇ। ਰੁੱਖ ਨੇ ਫਲ ਦਿੱਤੇ, ਛਾਂ ਦਿੱਤੀ। ਫਿਰ ਸਮਾਂ ਆਇਆ, ਬੱਚਾ ਫਿਰ ਉਦਾਸ ਆ। ਰੁੱਖ ਕਹਿੰਦਾ ਹੁਣ ਕੀ ਹੋਇਆ? ਕਹਿੰਦਾ ਕਿ ਫਲ ਵੇਚਣ ਲਈ ਦੂਰ ਜਾਣਾ ਪੈਂਦਾ ਹੈ, ਰਸਤੇ ਵਿੱਚ ਦਰਿਆ ਆ, ਮੈਂ ਦਰਿਆ ਕਿਵੇਂ ਪਾਰ ਕਰਾਂ? ਰੁੱਖ ਆਖਦਾ ਗੱਲ ਹੀ ਕੋਈ ਨਹੀਂ, ਤੂੰ ਮੇਰਾ ਤਣਾ ਵੱਢ ਕੇ ਲੈ ਜਾ। ਮੇਰਾ ਕਹਿਣ ਲੱਗੇ ਟਾਹਣੇ ਵੱਢ ਕੇ ਲੈ ਜਾ, ਤੂੰ ਬੇੜੀ ਬਣਾ, ਮੈਂ ਆਪਣੇ ਟਾਹਣੇ ਵਢਾ ਦਿਆਂਗਾ, ਤਣੇ ਵਢਾ ਦਿਆਂਗਾ, ਤੂੰ ਬੇੜੀ ਬਣਾ ਤੇ ਬੇੜੀ ਤੇ ਬਹਿ ਕੇ ਦਰਿਆ ਪਾਰ ਕਰਕੇ ਤੇ ਤੂੰ ਫਲ ਤੋੜ ਕੇ ਤੇ ਵੇਚ ਕੇ ਆਇਆ ਕਰ। ਫਿਰ ਸਮਾਂ ਆਇਆ, ਕਈ ਸਾਲ ਲੰਘ ਗਏ। ਪਿਆਰ ਇੱਕ ਦਿਨ ਫਿਰ ਉਹਦੇ ਪਿੰਡ ਦੇ ਲੋਕ ਆਏ, ਉਹ ਬੱਚਾ ਨਹੀਂ ਆਇਆ। ਦਰਖਤ ਇੰਤਜ਼ਾਰ ਕਰਦਾ ਹੈ ਕਿ ਅੱਜ ਮੇਰਾ ਮਿੱਤਰ ਨਹੀਂ ਆਇਆ। ਪਿੰਡ ਦੇ ਲੋਕ ਆਏ। ਰੁੱਖ ਨੇ ਪੁੱਛਿਆ ਕਿ ਕੀ ਗੱਲ ਤੋਂ ਅੱਜ ਉਹ ਬੱਚਾ ਨਹੀਂ ਆਇਆ, ਮੇਰਾ ਮਿੱਤਰ ਨਹੀਂ ਆਇਆ? ਉਹ ਕਹਿੰਦੇ ਹੁਣ ਕਦੇ ਵੀ ਨਹੀਂ ਆਵੇਗਾ। ਉਹ ਕਹਿੰਦੇ ਕਾਰਨ ਕੀ? ਤੁਸੀਂ ਉਦਾਸ ਕਿਉਂ? ਕਹਿੰਦੇ ਉਦਾਸ ਇਸ ਕਰਕੇ ਆ ਕਿ ਜਿਹੜਾ ਤੇਰਾ ਮਿੱਤਰ ਸੀ ਉਹ ਕਾਲ ਚਲਾਣਾ ਕਰ ਗਿਆ, ਉਹਦੀ ਚਿਖਾ ਤਿਆਰ ਕਰਨੀ ਹੈ, ਅਗਨ ਭੇਟ ਕਰਨਾ, ਪਰ ਲੱਕੜਾਂ ਦਾ ਪ੍ਰਬੰਧ ਕੋਈ ਨਹੀਂ। ਰੁੱਖ ਆਖਦਾ ਕੋਈ ਗੱਲ ਨਹੀਂ, ਤੁਸੀਂ ਮੈਨੂੰ ਵੱਢ ਕੇ ਲੈ ਜਾਓ, ਲੇਕਿਨ ਮੇਰੇ ਮਿੱਤਰ ਦੀ ਚਿਖਾ ਤਿਆਰ ਕਰ ਦਿਓ। ਬੱਚਾ ਮੰਗਦਾ ਗਿਆ, ਰੁੱਖ ਦੇਂਦਾ ਗਿਆ, ਦੇਂਦਾ ਗਿਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਦੇ ਕੋਲੋਂ ਦੇਸ਼ ਮੰਗਦਾ ਗਿਆ, ਕੌਮ ਮੰਗਦੀ ਗਈ, ਮੇਰਾ ਸਤਿਗੁਰ ਦੇਂਦਾ ਗਿਆ, ਦੇਂਦਾ ਗਿਆ। ਸਤਿਗੁਰ ਨੇ ਸਾਰਾ ਸਰਬੰਸ ਹੀ ਦੇ ਦਿੱਤਾ ਜੀ। ਕਿਉਂ? ਆਪ ਸਹਨ ਦੇ ਦੁੱਖ ਜਗ ਵਰਸਾਇਆ, ਆਪ ਦੁੱਖ ਸਹੇ ਪਰ ਸੰਸਾਰ ਨੂੰ, ਦੇਸ਼ ਨੂੰ ਗੁਰੂ ਮਹਾਰਾਜ ਨੇ ਸੁੱਖ ਦਿੱਤਾ। ਬੜੇ ਪਿਆਰ ਵਿੱਚ ਭਾਈ ਸਾਹਿਬ ਹੋਣਾ ਕੀਰਤਨ ਕੀਤਾ। ਭਾਈ ਸੁਰਿੰਦਰ ਸਿੰਘ ਜੀ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਵਾਲੇ, ਉਹਨਾਂ ਦਾ ਬਹੁਤ ਧੰਨਵਾਦ। ਹੁਣ ਬਹੁਤ ਹੀ ਮਾਨਯੋਗ ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ ਸਿੰਘ ਸਾਹਿਬ, ਹੈੱਡ ਗ੍ਰੰਥੀ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ, ਜਿਨ੍ਹਾਂ ਤੇ ਸਾਹਿਬਜ਼ਾਦਿਆਂ ਦੀ ਬਹੁਤ ਕਿਰਪਾ ਆ ਤੇ ਬੜੇ ਪਿਆਰ ਵਿੱਚ ਨਾ ਸਾਹਿਬਜ਼ਾਦਿਆਂ ਦੀ ਦਾਸਤਾਨ ਸਰਵਣ ਕਰਾਉਂਦੇ ਆ। ਸੰਗਤਾਂ ਨੂੰ ਮਨ ਭਰ ਆਉਂਦਾ, ਬੜੀ ਸਾਹਿਬ ਦੀ ਕਿਰਪਾ ਇਹਨਾਂ ਤੇ। ਸੋ ਉਹ ਆਪ ਸੰਗਤਾਂ ਦੇ ਦਰਸ਼ਨ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ। ਗੁਰੂ ਸਵਾਰੇ ਜੀ ਇੱਕ ਵਾਰ ਫਿਰ ਸਾਰੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਲਗਾਤਾਰ ਤੀਸਰੇ ਦੀਵਾਨ ਵਿੱਚ ਹਾਜ਼ਰੀ ਭਰ ਰਹੇ ਹੋ। ਬਹੁਤ ਸਾਰੀਆਂ ਸੰਗਤਾਂ ਹਰ ਰੋਜ਼ ਨਾਲ ਨਾਲ ਚੱਲ ਰਹੀਆਂ ਨੇ ਔਰ ਬੜਾ ਲਾਜ਼ਮੀ ਹੈ ਕਿ ਅਸੀਂ ਚਮਕੌਰ ਸਾਹਿਬ ਦੀ ਧਰਤੀ ਨੂੰ ਸਿਜਦਾ ਕਰੀਏ, ਅਸੀਂ ਮਾਛੀਵਾੜੇ ਨੂੰ ਨਮਸਕਾਰ ਕਰੀਏ, ਸਾਨੂੰ ਸ਼੍ਰੀ ਫਤਿਹਗੜ੍ਹ ਸਾਹਿਬ ਨਾ ਭੁੱਲੇ, ਸਾਡੀ ਸੁਰਤ ਦੇ ਅੰਦਰ ਜੋਤੀ ਸਰੂਪ ਸਾਹਿਬ ਵਸਿਆ ਰਹੇ। ਔਰ ਬੜਾ ਪਿਆਰਾ ਉਦਮ ਸਾਹਿਬ ਨੇ ਆਪਣੇ ਸੇਵਕਾਂ ਦੇ ਸਿਰ ਤੇ ਹੱਥ ਰੱਖ ਕੇ ਸਿੱਖ ਕੌਮ ਦੇ ਸ਼੍ਰੋਮਣੀ ਕੀਰਤਨੀਏ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ, ਸਿੱਖ ਪੰਥ ਦੇ ਸਿਰਮੌਰ ਕਥਾਵਾਚਕ ਮਾਨਯੋਗ ਭਾਈ ਸਾਹਿਬ ਭਾਈ ਗਿਆਨੀ ਪਿੰਦਰਪਾਲ ਸਿੰਘ ਜੀ, ਆਪ ਸਾਰੀਆਂ ਸੰਗਤਾਂ ਸਹਿਯੋਗ ਦੇ ਰਹੇ ਹੋ ਔਰ ਨਾਲ ਨਾਲ ਚੱਲ ਰਹੇ ਹੋ। ਤੁਹਾਨੂੰ ਲਗਾਤਾਰ ਹਰ ਰੋਜ਼ ਅਨਾਉਂਸਮੈਂਟ ਰਾਹੀਂ ਬੇਨਤੀ ਹੋ ਰਹੀ ਸੀ। ਫਤਿਹਗੜ੍ਹ ਸਾਹਿਬ ਤੋਂ ਵੀ ਤੁਹਾਡਾ ਧੰਨਵਾਦ ਹੈ, ਤੁਸੀਂ ਸਾਰੇ ਚੱਲ ਕੇ ਆਏ ਹੋ। ਇੱਥੋਂ ਦੇ ਸਮੁੱਚੇ ਪ੍ਰਬੰਧ ਵੱਲੋਂ ਆਪ ਜੀ ਦਾ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਮੈਂ ਬੇਨਤੀ ਕਰ ਰਿਹਾ ਸੀ ਸਤਿਕਾਰਯੋਗ ਵੀਰ ਜੀ ਹੋਰਾਂ ਨੂੰ ਕਿ ਤੁਹਾਡੇ ਬੜੇ ਪਿਆਰੇ ਵਿਸ਼ੇ ਚੱਲ ਰਹੇ ਨੇ। ਮੈਂ ਜਿੱਥੇ ਜਿੱਥੇ ਵੀ ਸੀ ਨਾਲ ਨਾਲ ਸਾਰੇ ਸਮਾਗਮ ਸਾਰੇ ਸੁਣ ਰਹੇ ਹੋ ਘਰਾਂ ਦੇ ਵਿੱਚ, ਤਾਂ ਮੈਂ ਸੁਣਦਾ ਆ ਰਿਹਾ ਸੀ ਤੇ ਬੇਨਤੀ ਕੀਤੀ ਸੀ, ਹੁਕਮ ਹੈ ਕਿ ਜ਼ਰੂਰ ਸੰਗਤ ਦੇ ਦਰਸ਼ਨ ਕਰੋ। ਮੈਂ ਨਹੀਂ ਚਾਹੁੰਦਾ ਕਿ ਤੁਹਾਡਾ ਰਸ ਖਰਾਬ ਹੋਵੇ ਗੁਰਸਿੱਖਾਂ ਦਾ, ਸੰਗਤ ਦਾ। ਮੈਂ ਸਿਰਫ ਇੱਕ ਬੇਨਤੀ ਕਰਕੇ ਫਤਿਹ ਬੁਲਾਉਂਦਾ। ਸਾਧ ਸੰਗਤ, ਗੁਰੂ ਅੱਜ ਵੀ
ਸਾਨੂੰ ਉਸੇ ਨਜ਼ਰ ਦੇ ਨਾਲ ਨਿਵਾਜ ਰਿਹਾ ਹੈ। ਗੁਰੂ ਅੱਜ ਵੀ ਸਾਡੇ ਅੰਗ ਸੰਗ ਖੜਾ ਹੈ, ਬਹੁਤ ਨੇੜੇ ਖੜਾ, ਬਹੁਤ ਕਰੀਬ ਖੜਾ ਸਤਿਗੁਰੂ। ਸੋ ਸਤਿਗੁਰ ਪਿਆਰਾ ਮੇਰਾ ਨਾਲ ਹੈ ਨਾਲ। ਇਸ ਆਤਮ ਵਿਸ਼ਵਾਸ ਵਿੱਚ ਜੂਣਾ। ਜ਼ਰੂਰਤ ਹੈ ਪ੍ਰਤੀਤ ਦੀ, ਤੇ ਜਿੱਦਨ ਪ੍ਰਤੀਤ ਆ ਗਈ ਉਦਨ ਇੰਪੋਸੀਬਲ ਸ਼ਬਦ ਗੁਰੂ ਨਾਨਕ ਦੀ ਡਿਕਸ਼ਨਰੀ ਵਿੱਚ ਹੀ ਨਹੀਂ ਹੈ। ਨਾਮੁਮਕਿਨ ਸ਼ਬਦ ਹੀ ਗੁਰੂ ਦੇ ਘਰ ਨਹੀਂ ਹੈ। ਉਦਨ ਸੋਚ ਵੀ ਉੱਚੀ ਹੋ ਜਾਏਗੀ, ਉਦਨ ਵਿਸ਼ਵਾਸ ਵੀ ਪੱਕਾ ਹੋ ਜਾਏਗਾ। ਜਿੱਦਨ ਪ੍ਰਤੀਤ ਨਹੀਂ ਹੈ ਨਾ ਜੀ, ਉਦਨ ਸੋਚ ਵੀ ਨਿਖੇਧ ਹੈ, ਗਰਜਾਂ ਵੀ ਨਿਖੇਧ ਨੇ, ਤੇ ਵਿਸ਼ਵਾਸ ਵੀ ਕੱਚਾ ਹੈ। ਇਹ ਸਾਰੇ ਸਮਾਗਮਾਂ ਦਾ ਜਿਹੜਾ ਮਨੋਰਥ ਹੈ, ਭਾਵੇਂ ਉਹ ਤੁਸੀਂ ਸ਼ਹੀਦੀ ਦਿਹਾੜੇ ਨੇ 25, 26 ਤੇ 27 ਦੇ, ਭਾਵੇਂ ਉਹ ਚਮਕੌਰ ਸਾਹਿਬ ਦੇ ਦੀਵਾਨ ਨੇ, ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਦੀਵਾਨ ਨੇ, ਪਰਿਵਾਰ ਵਿਛੋੜਾ, ਪੱਠਾ ਸਾਹਿਬ, ਜਿੱਥੇ ਜਿੱਥੇ ਵੀ, ਫਤਿਹਗੜ੍ਹ ਸਾਹਿਬ, ਸਫਰੇ ਸ਼ਹਾਦਤ, ਮਨੋਰਥ ਇੱਕੋ ਹੀ ਹੈ ਵੀ ਸਾਡੇ ਸਾਰਿਆਂ ਦੇ ਅੰਦਰ ਗੁਰੂ ਦੀ ਪ੍ਰਤੀਤ ਪੱਕੀ ਹੋ ਜਾਵੇ। ਸਾਡੇ ਅੰਦਰ ਇਹ ਆਤਮ ਵਿਸ਼ਵਾਸ, ਇਹ ਸੌਦਾ ਕੋਈ ਅਰਥ ਨਹੀਂ ਰੱਖਦਾ ਕਿ ਅਸੀਂ ਸੁਖੀ ਕਿੰਨੇ ਕੁ, ਸਾਡੇ ਕੋਲ ਸੁੱਖਾਂ ਦੇ ਸਾਧਨ ਕਿੰਨੇ ਕੁ ਨੇ, ਕੋਈ ਅਰਥ ਨਹੀਂ ਰੱਖਦੀ ਇਹ ਗੱਲ। ਜਿੱਦਨ ਗੁਰੂ ਦਾ ਸਿਰ ਤੇ ਹੱਥ ਹੋਇਆ ਉਦਨ ਆਰਿਆਂ ਹੇਠਾਂ ਵੀ ਆਨੰਦ ਮਾਣਿਆ ਜਾ ਸਕਦਾ ਹੈ। ਜਿੱਦਨ ਗੁਰੂ ਦੀ ਪ੍ਰਤੀਤ ਆ ਗਈ ਨਾ, ਯਕੀਨ ਕਰਨਾ ਸਰੀਰਾਂ ਦੇ ਤੇ ਚੇਤੇ ਹੀ ਭੁੱਲ ਜਾਂਦੇ ਆ। ਔਰ ਜਿਨ੍ਹਾਂ ਨੇ ਕਿਤੇ ਥੋੜਾ ਜਿਹਾ ਵੀ ਪਿੰਡੇ ਤੇ ਹੰਡਾਇਆ ਨਾ, ਉਹਨਾਂ ਨੂੰ ਜ਼ਰੂਰ ਅਨੁਭਵ ਹੋਏਗਾ, ਇੱਕ ਛਿਨ ਵਾਸਤੇ ਸੁਰਤ ਗੁਰੂ ਸਾਹਿਬ ਤੇ ਗੁਰੂ ਦੇ ਸਰਬੰਸ ਵੱਲ ਚਲੀ ਜਾਏ, ਆਪਣੇ ਦੁੱਖ ਤੇ ਫਿਰ ਜਾਪਣਗੇ ਨਹੀਂ, ਛੋਟੇ ਲੱਗਣ ਲੱਗ ਪੈਂਦੇ ਆ। ਗੱਲ ਸਿਰਫ ਪ੍ਰਤੀਤ ਦੀ। ਇੱਕ ਛੋਟੀ ਜਿਹੀ ਮਿੱਥਿਆ ਕਹਿ ਕੇ ਮੈਂ ਸਮਾਪਤੀ ਕਰਾਂਗਾ। ਸ਼੍ਰੀ ਅਨੰਦਪੁਰ ਸਾਹਿਬ ਖਾਲਸੇ ਦਾ ਘਰ। ਇੱਕ ਤੇ ਪੰਥ ਜੀ ਇਹ ਗੱਲ ਕਦੀ ਨਾ ਵਿਸਾਰੀਏ, ਸਾਡੀ ਮਾਂ ਮਾਤਾ ਸਾਹਿਬ ਕੌਰ, ਸਾਡਾ ਪਿਤਾ ਧੰਨ ਗੁਰੂ ਗੋਬਿੰਦ ਸਿੰਘ, ਕਹੋ ਨਾ ਸਾਰੇ, ਸਾਡਾ ਪਿਤਾ, ਸਾਡੀ ਮਾਂ ਤੇ ਸਾਡਾ ਘਰ ਸ਼੍ਰੀ ਅਨੰਦਪੁਰ ਸਾਹਿਬ। ਜਿੱਦਨ ਪੰਥ ਨੂੰ ਇਹ ਸਬਕ ਦ੍ਰਿੜ ਹੋ ਗਿਆ, ਉਦਨ ਪੰਥ ਪਰਿਵਾਰ ਬਣ ਜਾਣਾ। ਉਦਨ ਧਿਰਾਂ ਨਹੀਂ ਰਹਿਣੀਆਂ, ਧੜੇ ਨਹੀਂ ਰਹਿਣੇ, ਉਦਨ ਵਖਰੇਵੇਂ ਨਹੀਂ ਰਹਿਣੇ। ਸਾਧ ਸੰਗਤ, ਭਾਈ ਸਾਹਿਬ ਜੀ ਰੁੱਖ ਦੀ ਮਿਸਾਲ ਦੇ ਰਹੇ ਸੀ, ਬੜੀ ਖੂਬਸੂਰਤ। ਭਾਈ ਬਲਵੰਤ ਸਿੰਘ ਜੀ ਹੋਰੀ ਬੜੀ ਖੂਬਸੂਰਤ ਮਿਸਾਲ ਦੇ ਰਹੇ ਸੀ। ਬਾਕੀ ਇਹ ਪੰਥ ਵੀ ਇੱਕ ਰੁੱਖ ਹੀ ਹੈ। ਰੁੱਖ ਦੇ ਪੱਤਿਆਂ ਦਾ ਰੰਗ ਵੱਖਰਾ ਹੋ ਸਕਦਾ ਹੈ, ਰੁੱਖ ਦੇ ਤਣੇ ਦਾ ਰੰਗ ਵੱਖਰਾ ਹੋ ਸਕਦਾ ਹੈ, ਰੁੱਖ ਦੇ ਫੁੱਲਾਂ ਦਾ ਰੰਗ ਵੱਖਰਾ ਹੋ ਸਕਦਾ ਹੈ, ਰੁੱਖ ਦੇ ਫਲਾਂ ਦਾ ਰੰਗ ਵੱਖਰਾ ਹੋ ਸਕਦਾ ਹੈ, ਪਰ ਵਾਸਤਵ ਵਿੱਚ ਤੇ ਉਹ ਇੱਕ ਹੈ ਨਾ। ਇਸੇ ਤਰ੍ਹਾਂ ਜਿਸ ਦਿਨ ਸਾਨੂੰ ਸਮਝ ਆ ਗਿਆ ਨਾ ਵੀ ਇਹ ਗੁਰੂ ਦਾ ਪਰਿਵਾਰ ਹੈ, ਉਸ ਦਿਨ ਰੁੱਖ ਵਾਂਗ ਭਾਵੇਂ ਪੱਤਿਆਂ ਦਾ ਆਕਾਰ ਹੋਰ ਹੋਵੇ, ਡਾਲੀਆਂ ਦਾ ਆਕਾਰ ਹੋਰ ਹੋਵੇ, ਤਣੇ ਦਾ ਆਕਾਰ ਰੰਗ ਹੋਰ ਹੋਵੇ, ਪਰ ਫਿਰ ਵੀ ਇੱਕ ਪੰਥ ਹੈ। ਗੁਰੂ ਅੰਗ ਸੰਗ ਹੈ। ਪ੍ਰਤੀਤ ਲੈ ਕੇ ਆਇਓ। ਔਰ ਅਚਰਜ ਜਿਹੜੀਆਂ ਨਾ, ਅਚਰਜ ਨੂੰ ਲੋਕੀ ਕਰਾਮਾਤ ਕਹਿੰਦੇ ਆ, ਉਹ ਤੇ ਬਹੁਤ ਛੋਟੀ ਖੇਡ ਲੱਗਣ ਲੱਗ ਪਏਗੀ ਨਾ ਜੀ। ਸਾਨੂੰ ਹੈਰਾਨ ਹੋਣਾ ਹੀ ਨਹੀਂ ਪਏਗਾ ਵੀ ਸਾਡੇ ਗੁਰੂ ਵਾਸਤੇ ਤੇ ਬਹੁਤ ਛੋਟੀਆਂ ਗੱਲਾਂ। ਅਜੇ ਕਈ ਗੱਲਾਂ ਤੋਂ ਅਸੀਂ ਮੁਨਕਰ ਹੁੰਦੇ ਆ, ਕਰਾਮਾਤ ਹੋ ਸਕਦੀ ਹੈ। ਫਿਰ ਨਿਤ ਕਰਾਮਾਤ ਤੁਹਾਡੇ ਜੀਵਨ 'ਚ ਵਰਤਦੀ ਨਜ਼ਰ ਆਏਗੀ। ਲਾਂਗਰੀ ਸਿੰਘ ਕੋਲ ਦੋ ਸਿੰਘ ਆ ਗਏ ਸ਼੍ਰੀ ਅਨੰਦਪੁਰ ਸਾਹਿਬ, ਤੇ ਦੋਨਾਂ ਦੀ ਬਿਰਤੀ ਵੱਖਰੀ ਵੱਖਰੀ ਸੀ। ਰਾਤ ਹਨੇਰੀ ਹੋ ਚੁੱਕੀ ਹੈ, ਲੰਗਰ ਦੀ ਸਮਾਪਤੀ ਹੋ ਗਈ ਹੈ। ਇੱਕ ਸਿੰਘ ਕਹਿੰਦਾ ਵੀ ਜੋ ਕੁਝ ਬਚਿਆ ਖੁਚਿਆ, ਦੋ ਪ੍ਰਸ਼ਾਦੇ, ਕੋਈ ਕੜਛੀ ਦਾਲ ਬਚੀ ਹੈ ਤੇ ਦੇ, ਮੈਂ ਛੱਕ ਕੇ ਸੌਂ ਜਾਵਾਂ। ਦੂਸਰਾ ਕਹਿੰਦਾ ਭਲਿਆ ਛੇਤੀ ਕਰ, 36 ਪਦਾਰਥਾਂ ਦੇ ਨਾਂ ਗਿਣ ਦਿੱਤੇ, ਹੁਣੇ ਲੈ ਕੇ ਆ, ਛੱਕ ਕੇ ਸੌਂਦੇ ਆ। ਹੁਣ ਉਹ ਸੇਵਾਦਾਰ ਸੀ, ਜਵਾਬ ਨਹੀਂ ਸੀ ਦੇ ਸਕਦਾ, ਮਹਾਰਾਜ ਕੋਲ ਚਲਿਆ ਗਿਆ। ਸੱਚੇ ਪਾਤਸ਼ਾਹ ਜੇ ਵਿਸ਼ਰਾਮ ਨਹੀਂ ਸੀ ਕਰ ਰਹੇ, ਕਹਿੰਦਾ ਸਤਿਗੁਰੂ ਜੀ ਦੁਬਿਧਾ 'ਚ ਪੈ ਗਿਆ, ਜਵਾਬ ਕਿੱਦਾਂ ਦਵਾਂ? ਲੰਗਰ 'ਚੋਂ ਜਵਾਬ ਦਿੱਤਾ ਨਹੀਂ ਜਾ ਸਕਦਾ। ਇੱਕ ਭਲਾ ਪੁਰਖ ਕਹਿ ਰਿਹਾ ਜੋ ਬਚਿਆ ਹੋਇਆ ਲੈ ਆ, ਮੈਂ ਛੱਕ ਕੇ ਸੌਂ ਜਾਂਦਾ।
ਦੂਜਾ ਕਹਿ ਰਿਹਾ 36 ਪਦਾਰਥਾਂ ਦੇ ਨਾਂ ਗਿਣ ਕੇ ਛੇਤੀ ਲੈ ਕੇ ਆ, ਮੈਂ ਛਕਾਂਗਾ। ਮਹਾਰਾਜ ਜੀ ਮੈਂ ਦੁਬਦਾ ਚ ਪਿਆ, ਜਵਾਬ ਦੇਵਾਂ ਕੀ ਕਰਾਂ? ਹੁਣ ਲਾਂਗਰੀ ਸਿੰਘ ਦੀਆਂ ਨਿਗਾਹਾਂ ਦੇ ਵਿੱਚ ਜਿਹੜਾ ਕਹਿ ਰਿਹਾ ਜੋ ਬਚਿਆ ਉਹ ਲੈ ਆ, ਉਹ ਭਲਾ ਜਾਪ ਰਿਹਾ। ਜਿਹੜਾ ਕਹਿ ਰਿਹਾ ਨਹੀਂ ਆ ਵੀ ਲੈ ਕੇ ਆ, ਵੀ ਲੈ ਕੇ ਆ, ਸਮਝ ਨਹੀਂ ਪੈ ਰਹੀ ਉਹ ਕਿਵੇਂ ਮੰਗ ਰਿਹਾ। ਤੇ ਮਹਾਰਾਜ ਨੇ ਨਾ ਇੱਕ ਸੁਨੇਹਾ ਦਿੱਤਾ ਬੜਾ ਪਿਆਰਾ, ਕਹਿੰਦੇ ਜਾ ਪਰਖ ਕਰ। ਗੁਰੂ ਸਾਹਿਬ ਜੀ ਨੇ ਉਹਦੇ ਕੰਨ ਵਿੱਚ ਇੱਕ ਗੱਲ ਸਮਝਾਈ ਤੇ ਉਹ ਪਰਖ ਵਾਸਤੇ ਗੁਰੂ ਸਾਹਿਬ ਜੀ ਦੇ ਬਚਨ ਜਾ ਕੇ ਸੁਣਾਉਂਦਾ। ਕਹਿਣ ਲੱਗਾ ਭਲਿਆ ਤੂੰ ਪ੍ਰਸ਼ਾਦਾ ਭਾਲਦਾ, ਪਹਿਲੇ ਨੂੰ ਕਹਿਣ ਲੱਗਾ ਜਿਹੜਾ ਕਹਿੰਦਾ ਸੀ ਜੋ ਬਚਿਆ ਲੈ ਕੇ ਆ, ਕਹਿੰਦੇ ਤੂੰ ਪ੍ਰਸ਼ਾਦਾ ਮੰਗੀ ਜਾਂਦਾ। ਉਧਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸੂਈ ਦੇ ਨੱਕੇ ਵਿੱਚ ਦੀ ਨਾ, ਜਿਹਦੇ ਚ ਧਾਗਾ ਲੰਘਾਈਦਾ ਸੀ, ਸੂਈ ਦੇ ਛੇਕ ਵਿੱਚ ਦੀ ਪ੍ਰਸ਼ਾਦੀ ਹਾਥੀ ਲੰਘਾ ਦਿੱਤਾ। ਤੇ ਮੂੰਹ ਚ ਉਂਗਲਾਂ ਪਾ ਕੇ ਸੋਚਣ ਲੱਗ ਪਿਆ, ਅੱਛਾ ਏਦਾਂ ਵੀ ਹੋ ਸਕਦਾ। ਬੜਾ ਚਰਜ, ਬੜਾ ਚੰਬਤ। ਇਹੀ ਗੱਲ ਦੂਸਰੇ ਨੂੰ ਜਾ ਕੇ ਕਹੀ, ਜਿਹੜਾ ਕਹਿੰਦਾ ਸੀ 36 ਪਦਾਰਥ ਲੈ ਕੇ ਆ, ਹੁਣੇ ਹਾਜ਼ਰ ਹੋ ਸਕਦੇ ਆ। ਗੁਰੂ ਸਾਹਿਬ ਜੀ ਨੇ ਤੂੰ ਪਦਾਰਥ ਮੰਗੀ ਜਾਂਦਾ, ਉਧਰ ਵੇਖ ਸਤਿਗੁਰੂ ਜੀ ਨੇ ਪ੍ਰਸ਼ਾਦੀ ਹਾਥੀ ਸੂਈ ਦੇ ਨੱਕੇ ਚ ਨਹੀਂ ਲੰਘਾ ਦਿੱਤਾ। ਉਹ ਕਹਿਣ ਲੱਗਾ ਛੱਡ, ਕਿਹੜੀ ਵੱਡੀ ਗੱਲ ਦੱਸੀ ਹੈ, ਮੇਰਾ ਸਤਿਗੁਰੂ ਚਾਹੇ ਤੇ ਧਰਤ ਆਕਾਸ਼ ਪਤਾਲ ਤੇਰਾ ਲੋਕੀ ਸੂਈ ਦੇ ਨੱਕੇ ਚੋਂ ਨਹੀਂ ਲੰਘਾ ਦੇ, ਤੂੰ ਕਿਹੜੀ ਵੱਡੀ ਗੱਲ ਦੱਸੀ। ਜਦੋਂ ਜਾ ਕੇ ਸਤਿਗੁਰੂ ਜੀ ਨੂੰ ਦੱਸਿਆ ਨਾ ਦੋਨਾਂ ਦਾ ਜਵਾਬ, ਤੇ ਮਹਾਰਾਜ ਕਹਿੰਦੇ ਐਵੇਂ ਨਹੀਂ ਮੰਗਦਾ, ਉਹਦੇ ਅੰਦਰ ਪ੍ਰਤੀਤ ਹੈ, ਉਹ ਤਾਂ ਮੰਗਦਾ। ਅਸੀਂ ਮੰਗਣ ਜੋਗੇ ਤੇ ਹੋ ਜਾਈਏ, ਔਰ ਮੰਗਣ ਜੋਗੇ ਉਦਣ ਹੋਣਾ ਜਿੱਦਣ ਪ੍ਰਤੀਤ ਹੋਏਗੀ ਕਿ ਮੇਰਾ ਗੁਰੂ ਸਮਰੱਥ ਹੈ। ਨਾਮੁਮਕਿਨ ਸ਼ਬਦ ਉਹਦੀ ਡਿਕਸ਼ਨਰੀ ਵਿੱਚ ਹੀ ਨਹੀਂ। ਜਿੰਨੀ ਪ੍ਰਤੀਤ ਪੱਕੀ ਹੋਏਗੀ ਉਹਨਾਂ ਪੰਥ ਦਾ ਵੀ ਭਲਾ ਹੋਏਗਾ ਤੇ ਸਾਡਾ ਵੀ ਭਲਾ ਹੋਏਗਾ ਗੁਰਮੁਖੋ। ਬਸ ਆਹੀ ਇੱਕ ਸਾਡੇ ਕੋਲ ਨੁਕਤਾ ਹੈ। ਤੇ ਜਿੰਨੇ ਯਤਨ ਨੇ, ਜਿੰਨੀਆਂ ਗੁਰੂ ਦੀਆਂ ਬਾਤਾਂ ਸਾਂਝੀਆਂ ਕਰ ਰਹੇ ਹਾਂ, ਜਿੰਨੇ ਰਾਤਾਂ ਨੂੰ ਜਾਗ ਜਾਗ ਕੇ ਮੁਸ਼ਕਲਾਂ ਝਾਕ ਕੇ, ਤੁਸੀਂ ਕੋਈ ਸੌਖਾ ਨਹੀਂ ਹੈ, ਕਿੰਨੇ ਕਿੰਨੇ ਪੈਂਡੇ ਤੈਅ ਕਰਕੇ ਦੂਰ ਦਰੇਡੇ ਤੋਂ ਆ ਰਹੇ ਹੋ। ਸਿਰਫ ਇੱਕੋ ਹੀ ਤਮੰਨਾ ਹੈ ਕਿ ਪ੍ਰਤੀਤ ਗਹਿਰੀ ਹੋਵੇ ਤੇ ਉਹ ਪ੍ਰਤੀਤ ਸਾਨੂੰ ਅਹਿਸਾਸ ਕਰਾਏ ਗੁਰ ਮੇਰਾ ਸੰਗ ਸਦਾ ਹੈ ਨਾਲੇ, ਸਦਾ ਹੈ ਨਾਲੇ। ਕਦੀ ਵੀ ਗੁਰੂ ਸਾਨੂੰ ਕੱਲਿਆਂ ਨਹੀਂ ਛੱਡਦਾ। ਤੇ ਜਿੱਥੇ ਇਹ ਭਰੋਸਾ ਹੋ ਗਿਆ ਨਾ ਜੀ, ਉੱਥੇ ਫਿਰ ਤਖਤ ਝੁਕਦੇ ਵੇਖੇ ਨਾ ਤੁਸੀਂ। ਇਹ ਪ੍ਰਤੀਤ ਨਹੀਂ ਝੁਕਾਏ ਆ, ਕਿਸੇ ਦੀ ਸਿਆਣਪ ਨਾਲ ਨਹੀਂ ਝੁਕੇ। ਸਿੱਖਾਂ ਦੀ ਪ੍ਰਤੀਤ ਨਹੀਂ ਝੁਕਾਏ ਆ ਕਿ ਗੁਰੂ ਅੰਗ ਸੰਗ ਹੈ। ਕਿਸੇ ਦੀਆਂ ਅਕਲਾਂ ਨਹੀਂ ਕੰਮ ਆਈਆਂ, ਕਿਸੇ ਦੀਆਂ ਵਿਉਂਤਾਂ ਨਹੀਂ ਕੰਮ ਆਈਆਂ। ਆਹੀ ਜ਼ਿੰਦਗੀ ਦਾ ਇੱਕ ਰਾਜ ਹੈ। ਪੰਥ ਦੀ ਚੜ੍ਹਦੀ ਕਲਾ ਹੋਏਗੀ। ਪੰਥ ਜੀ ਸਗਲ ਦੁਆਰ ਕੋ ਛਾੜ ਕੇ ਆ ਪਕੜ ਲਈਏ, ਗਹਿਓ ਤੁਹਾਰੋ ਦੁਆਰ। ਵੇਖਿਓ ਕਿੱਦਾਂ ਨਿੱਜੀ ਵੀ ਸਵਰੇਗਾ, ਸਾਡਾ ਨਿੱਜ ਜੀਵਨ ਵੀ, ਤੇ ਪੰਥ ਦਾ ਵੀ ਭਲਾ ਹੋਏਗਾ। ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਆਓ ਲਾਹੇ ਲਈਏ। ਸਤਿਕਾਰਯੋਗ ਸਿੱਖ ਪੰਥ ਦੇ ਸ਼੍ਰੋਮਣੀ ਕੀਰਤਨੀਏ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ, ਉਹਨਾਂ ਨੇ ਕੀਰਤਨ ਕਰਨਾ ਹੈ। ਫਿਰ ਸਤਿਕਾਰਯੋਗ ਭਾਈ ਸਾਹਿਬ ਭਾਈ ਗਿਆਨੀ ਪਿੰਦਰਪਾਲ ਸਿੰਘ ਜੀ, ਉਹ ਆਪ ਜੀ ਨੂੰ ਕਰਤਾਰਥ ਕਰਨਗੇ। ਮੈਂ ਗੁਰੂ ਘਰ ਦਾ ਸੇਵਾਦਾਰ ਹੋਣ ਦੇ ਨਾਤੇ ਸਾਰਿਆਂ ਨੂੰ ਆਇਆਂ ਨੂੰ ਜੀ ਆਇਆਂ ਕਹਿੰਦਾ। ਪੋਹ ਦਾ ਮਹੀਨਾ ਸੁਨੇਹਾ ਦੇ ਰਿਹਾ ਆਪਣਾ, ਇਹ ਸੀਤ ਸਿਮਰਨ ਕਰਵਾ ਰਹੀ ਹੈ ਠੰਡੇ ਬੁਰਜ ਦਾ। ਤੇ ਕੱਲ ਨੂੰ ਸਾਰਿਆਂ ਨੇ ਸ੍ਰੀ ਜੋਤੀ ਸਰੂਪ ਸਾਹਿਬ ਆ ਕੇ ਹਾਜ਼ਰੀਆਂ ਭਰਨੀਆਂ। ਰੋਜ਼ ਤੁਹਾਨੂੰ ਬੇਨਤੀ ਕਰ ਰਹੇ ਹਾਂ। ਇੱਕ ਬੇਨਤੀ ਕਰਦਾ, ਲੋਕਾਂ ਦੇ ਫੋਨ ਆ ਰਹੇ ਆ ਕਿ ਸਹਿਜ ਪਾਠ ਦੇ ਭੋਗ ਕਦੋਂ ਪਾਉਣੇ ਆ। ਤਾਂ ਮੈਂ ਬੇਨਤੀ ਕਰਾਂਗਾ ਭਾਈ ਬਲਵੰਤ ਸਿੰਘ ਜੀ ਹੋਰਾਂ ਨੂੰ ਵੀ ਕਿਸੇ ਤਰੀਕੇ ਨਾਲ ਨਾ ਸੰਗਤ ਨੂੰ ਦੱਸ ਦਈਏ, ਕਿਉਂਕਿ ਘਰਾਂ 'ਚ ਬੈਠ ਕੇ ਵੀ ਬਹੁਤ ਸਾਰੀ ਸੰਗਤ ਨੇ ਨਾਲ ਨਾਲ ਸਹਿਜ ਪਾਠ ਦੇ ਭੋਗ ਪਾਉਣੇ ਆ। ਤੇ ਉਹਨਾਂ ਨੂੰ ਕਨਫਰਮ ਹੋ ਜੇ ਸਾਰਾ, ਉਹ ਨਾਲ ਨਾਲ ਆਪਣੀਆਂ ਪੋਥੀਆਂ ਖੋਲ ਕੇ ਤੇ ਰਲ ਕੇ ਸਾਰੇ ਫਿਰ ਆਪਾਂ ਸ਼ਲੋਕ ਪੜਾਂਗੇ। ਜਿੱਥੇ ਜਿੱਥੇ ਵੀ ਸਿੱਖ ਪੰਥ ਬੈਠਾ ਹੈ ਉਹ ਲਾਹਾ ਲਏਗਾ। ਤਾਂ ਇਹ ਜ਼ਰੂਰ ਕੱਲ ਨੂੰ ਆਪਾਂ ਜੋਤੀ ਸਰੂਪ ਸਾਹਿਬ ਨਵੇਂ ਸਹਿਜ ਪਾਠ ਆਰੰਭ ਵੀ ਕਰਨੇ ਆ ਤੇ ਸਹਿਜ ਪਾਠਾਂ ਦੇ ਭੋਗ ਵੀ ਪਾਉਣੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਿੰਘ ਸਾਹਿਬ ਗਿਆਨੀ ਹਰਪਾਲ ਸਿੰਘ ਜੀ, ਹੈੱਡ ਗ੍ਰੰਥੀ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਵਾਲੇ, ਜਿਨ੍ਹਾਂ ਨੇ ਥੋੜ੍ਹੇ ਸਮੇਂ ਦੇ ਵਿੱਚ ਬਹੁਤ ਹੀ ਵੱਡੀਆਂ ਬਹੁਮੁੱਲੇ ਬਚਨ ਸਾਨੂੰ ਸਰਵਣ ਕਰਵਾਏ ਕਿ ਗੁਰੂ ਤੇ ਭਰੋਸਾ, ਗੁਰੂ ਤੇ ਪ੍ਰਤੀਤ
ਤੇ ਗੁਰੂ ਮਹਾਰਾਜ ਨੂੰ ਅਕਾਲ ਪੁਰਖ ਤੇ ਬਹੁਤ ਭਰੋਸਾ ਸੀ। ਗਿਆਨੀ ਜੀ ਬੈਠੇ ਮੇਰੇ ਸਤਿਕਾਰਯੋਗ ਬਹੁਤ ਵਿਦਵਾਨ ਗਿਆਨੀ ਅਰਜਨ ਸਿੰਘ ਜੀ ਥਾਈਲੈਂਡ ਵਾਲੇ, ਉਹਨਾਂ ਦੀ ਕਿਤਾਬ ਆ ਏਕ ਓਟ ਏਕ ਆਧਾਰ। ਉਸ ਵਿੱਚ ਉਹਨਾਂ ਨੇ ਭਰੋਸੇ ਦੀ ਪ੍ਰਤੀਤ ਦੀ ਗੱਲ ਕੀਤੀ ਆ ਕਿ ਚਮਕੌਰ ਦੀ ਗੜ੍ਹੀ ਤੋਂ ਬਾਅਦ ਜਿਸ ਵੇਲੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਮਾਛੀਵਾੜਾ ਸਾਹਿਬ ਜਾਂਦੇ ਆ, ਜਿੱਥੇ ਕੱਲ੍ਹ ਦਾ ਗੁਰਮਤਿ ਸਮਾਗਮ ਸੀ ਗੁਰਦੁਆਰਾ ਚਰਨ ਕਮਲ ਸਾਹਿਬ, ਜਦੋਂ ਉੱਥੇ ਪਹੁੰਚੇ ਤੇ ਸਿੰਘ ਵੀ ਮਗਰ ਪਹੁੰਚ ਗਏ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਜੀ। ਸਤਿਗੁਰਾਂ ਨੂੰ ਕਹਿੰਦੇ ਉਹਨਾਂ ਦੀ ਲਿਖਤ ਆ, ਗੁਰੂ ਮਹਾਰਾਜ ਨੂੰ ਕਹਿੰਦੇ ਸਤਿਗੁਰੂ ਆਪਾਂ ਜਲਦੀ ਅਗਾਂਹ ਚੱਲੀਏ, ਕਿਉਂਕਿ ਲੱਖਾਂ ਦੀ ਤਾਦਾਦ ਵਿੱਚ ਫੌਜਾਂ ਆ ਰਹੀਆਂ ਨੇ ਦੁਸ਼ਮਣਾਂ ਦੀਆਂ, ਅਸੀਂ ਕੇਵਲ 4 ਹੀ ਹਾਂ। ਮਹਾਰਾਜ ਕਹਿੰਦੇ 4 ਨਹੀਂ ਅਸੀਂ 5 ਹਾਂ। ਉਹ ਕਹਿੰਦੇ ਨਹੀਂ ਸਤਿਗੁਰੂ ਆਪਾਂ 4 ਹੀ ਹਾਂ। ਮਹਾਰਾਜ ਕਹਿੰਦੇ ਨਹੀਂ ਅਸੀਂ 5 ਹਾਂ। ਉਹ ਕਹਿੰਦੇ ਜੀ 4 ਤੇ 3 ਸਿੰਘ ਹੋ ਗਏ ਤੇ ਚੌਥੇ ਤੁਸੀਂ ਤੇ 5ਵਾਂ ਕੌਣ? ਸਤਿਗੁਰੂ ਕਹਿੰਦੇ 5ਵਾਂ ਅਕਾਲ ਪੁਰਖ ਸਾਡੇ ਨਾਲ ਆ। ਜਿੰਨੀ ਦੇਰ ਤੱਕ ਅਕਾਲ ਪੁਰਖ ਸਾਡੇ ਨਾਲ ਆ, ਲੱਖਾਂ ਕੀ ਕਰੋੜਾਂ ਫੌਜਾਂ ਆ ਜਾਣ, ਸਾਡਾ ਕੁਝ ਨਹੀਂ ਵਿਗਾੜ ਸਕਦੀਆਂ। ਇਹ ਹੈ ਭਰੋਸਾ, ਇਹ ਹੈ ਪ੍ਰਤੀਤ। ਸੋ ਭਾਈ ਸਾਹਿਬ ਸਿੰਘ ਸਾਹਿਬ ਹੋਣਾ ਦਾ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਾਂਗਾ ਅਤੀ ਸਤਿਕਾਰਯੋਗ ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲੇ, ਕੁਝ ਕੁ ਸਾਲਾਂ ਤੋਂ ਉਹਨਾਂ ਤਨ ਕਰਕੇ ਹਾਜ਼ਰੀ ਨਹੀਂ ਭਰੀ, ਮਨ ਕਰਕੇ ਹਾਜ਼ਰੀ ਜ਼ਰੂਰ ਭਰਦੇ ਰਹੇ ਆ। ਵਿਦੇਸ਼ਾਂ ਵਿੱਚ ਰਹਿਣਾ ਪਿਆ, ਸਰੀਰ ਕਸ਼ਟ ਵੀ ਆਇਆ, ਲੇਕਿਨ ਕੀਰਤਨ ਪ੍ਰੇਮੀ ਇੰਨਾ ਪ੍ਰੇਮ ਕਰਦੇ ਆ ਭਾਈ ਸਾਹਿਬਾਂ ਨਾਲ। ਜਿਵੇਂ ਜਿਵੇਂ ਪਤਾ ਲੱਗਿਆ ਪਿਆਰੋ ਥਾਂ ਪਰ ਥਾਂ ਸੰਗਤਾਂ ਨੇ ਅਰਦਾਸਾਂ ਕੀਤੀਆਂ ਕਿ ਮਾਲਕਾ ਕਿਰਪਾ ਕਰੋ ਭਾਈ ਸਾਹਿਬ ਹੋਣਾ ਨੂੰ ਤੰਦਰੁਸਤੀ ਚੜ੍ਹਦੀ ਕਲਾ ਦਾਤ ਪ੍ਰਦਾਨ ਕਰੋ, ਇਸੇ ਤਰ੍ਹਾਂ ਕੀਰਤਨ ਦੀ ਸੇਵਾ ਕਰਦੇ ਰਹਿਣ। ਹੁਣ ਕੁਝ ਸਾਲਾਂ ਬਾਅਦ, ਕਿਉਂਕਿ ਸੰਗਤਾਂ ਹਰ ਸਾਲ ਯਾਦ ਕਰਦੀਆਂ ਚੇਤੇ ਕਰਦੀਆਂ ਸੀ ਕਿ ਭਾਈ ਸਾਹਿਬ ਨਹੀਂ ਆਏ, ਭਾਈ ਸਾਹਿਬ ਹੁਣ ਨਹੀਂ ਆ ਰਹੇ, ਸੋ ਮਾਲਕ ਨੇ ਕਿਰਪਾ ਕੀਤੀ ਆ ਭਾਈ ਸਾਹਿਬ ਇਸ ਵਾਰੀ ਆਏ ਨੇ। ਉਹ ਆਪ ਸੰਗਤਾਂ ਨੂੰ ਕੀਰਤਨ ਦੇ ਦੁਆਰਾ ਨਿਹਾਲ ਕਰਾਂਗੇ। ਪਿਆਰ ਭਾਵਨਾ ਦੇ ਨਾਲ ਸਰਵਣ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਥੋੜਾ ਜਿਹਾ ਇਕੋ ਘੱਟ ਕਰਕੇ ਬੇਸ ਵੀ ਜ਼ਿਆਦਾ ਘੱਟ
वाहे गुरु वाहे गुरु वाहे दंडोत बंधन अनक बार सर्व कला समरथ डोलन ते राखो प्रभु नानक दे कर हथ वाहे गुरु रामैया हम बरिकते रामैया बरिकते रामैया अवगण मेरा खंडस अवगण मेरा रामैया बरिकते रामैया अवगन मेरा खंडस अवगन मेरा रामैया बरिकते रामैया सोत अपराध करत है जे सोत अपराध करत है जे जननी
जननी जीत ना राख ते रामैया करे करता जे अत करे करता तामी चीज ना राख समाया तामी चीज ना राख समाया रामैया अवगन मेरा करे खंडस अवगन मेरा रामैया चिंत पवन मन पर हमारा चिंत पवन मन पर हमारा नाम बिना कैसे उतरस पारा नाम बिना कैसे उतरस पारा रामैया देह विमल मत सदा शरीरा देह विमल मत सदा शरीरा सहज सहज गुण रंग कबीरा
सहज सहज गुण रवै कबीर, सहज सहज गुण रवै कबीर, बिमल मत सदा शरीरा, देह बिमल मत सदा शरीरा, सहज सहज गुण रवै कबीरा, सहज सहज गुण रवै कबीरा, रामैया बारिश रामैया अवगन मेरा खंडस, अवगन मेरा रामैया, रामैया सो क्यों विसर मेरी माए, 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 साचा साहिब सच नाम, साचा
आखां जीवा विसरै मर जाऊं, आखण औखा साचा नाम। जी आखां जीवा विसरै मर जाऊं, आखण औखा साचा नाम। साचे नाम की लागै भूख, उत भूख खाए चलिए तू, उत भूख खाए चलिए तू। सो क्यों विसरै मेरी माए, सो क्यों विसरै साचा साहिब साचे नाम, साचा साहिब साचे नाम। सो क्यों विसरै मेरी माए, सो क्यों विसरै मेरी माए। साचे नाम की तिल वड्याई, आप थके कीमत नहीं पाई। साचे नाम की तिल वड्याई, आप थके कीमत नहीं पाई। जे सब मिलकर आखण पाहे, बड़ा न होवे घाट न जाए। जे सब मिलकर आखण पाहे, बड़ा न होवे घाट न जाए। बड़ा न होवे घाट न ना ओ मरे न होवे सुख, दींदा रहे ना चुके भोग। ना ओ मरे न होवे सुख, दींदा रहे ना चुके भोग। गुण एहु घोर नाही कोई, ना को हुआ ना कोई। गुण एहु घोर नाही कोई, ना को हुआ ना कोई। ना को हुआ ना कोई। सो क्यों
ਸਾਚਾ ਸਾਹਿਬ ਸਾਚੇ ਨਾਏ ਸਾਚਾ ਸਾਹਿਬ ਸਾਚੇ ਨਾਏ ਸੋ ਕਿਉ ਵਿਸਰੈ ਮੇਰੀ ਮਾਏ ਸੋ ਕਿਉ ਵਿਸਰੈ ਜੇ ਵਡ ਆਪ ਤੇ ਵਡ ਤੇਰੀ ਦਾਤ ਜਿਨ ਦਿਨ ਕਰ ਕੇ ਕੀਤੀ ਰਾਤ ਜੇ ਵਡ ਆਪ ਤੇ ਵਡ ਤੇਰੀ ਦਾਤ ਜਿਨ ਦਿਨ ਕਰ ਕੇ ਕੀਤੀ ਰਾਤ ਖਸਮ ਵਿਸਾਰ ਤੇ ਕਮ ਜਾਤ ਨਾਨਕ ਨਾਵੇਂ ਬਾਸਨਾਤ ਖਸਮ ਵਿਸਾਰੇ ਤੇ ਕਮ ਜਾਤ ਨਾਨਕ ਨਾਵੇਂ ਬਾਸਨਾਤ ਨਾਨਕ ਨਾਵੇਂ ਬਾਸਨਾਤ ਸੋ ਕਿਉ ਵਿਸਰੈ ਮੇਰੀ ਮਾਏ ਸੋ ਕਿਉ ਵਿਸਰੈ ਮੇਰੀ ਮਾਏ ਸਾਚਾ ਸਾਹਿਬ ਸਾਚੇ ਨਾਏ ਸਾਚਾ ਸਾਹਿਬ ਸਾਚੇ ਨਾਏ ਸਾਚਾ ਸਾਹਿਬ ਸਾਚੇ ਨਾਏ ਸਾਚਾ ਸਾਹਿਬ ਸਾਚੇ ਨਾਏ ਸੋ ਕਿਉ ਵਿਸਰੈ ਮੇਰੀ ਮਾਏ ਸੋ ਕਿਉ ਵਿਸਰੈ ਮੇਰੀ ਮਾਏ ਸੋ ਕਿਉ ਵਿਸਰੈ ਸੋ ਕਿਉ ਵਿਸਰੈ ਸੋ ਕਿਉ ਵਿਸਰੈ ਮੇਰੀ ਮਾਏ ਪੁੱਤਾ ਮਾਤਾ ਕੀ ਆਸੀਸ। ਸਨਮਾਨਯੋਗ ਸਤਸੰਗੀ ਜਨੋ, ਮੈਂ ਆਪ ਜੀ ਨੂੰ ਬੇਨਤੀ ਕਰਾਂ, ਕੀਰਤਨੀਏ ਜਿਤਨੇ ਵੀ ਕੀਰਤਨ ਕਰਕੇ ਗਏ ਹਨ, ਪਿਛਲੇ ਦਿਨਾਂ ਤੋਂ ਕਰ ਰਹੇ ਹਨ ਜਾਂ ਆਉਣ ਵਾਲੇ ਸਮੇਂ ਵਿੱਚ ਕੀਰਤਨੀਆਂ ਜੋ ਕੀਰਤਨ ਕਰਨਾ ਹੈ वो भावना बना के करना है। तो मैं भी आप जी दे नाल मिल के अज भावना बना के कीर्तन कर रहा हाँ। आपां मां गुजरी दी गोद विच आए हाँ ते मां दे चरनां च बेनती करनी है, हे मां पुत्र भावां किन्ना भी गुनाहगार होवे, मां हर वेले बख्शणहार हुंदी है। साडे गुनाह ना देखना, सानू बख्श लेना। मां मेरिए ऐसा ना होवे कि कदे उस मालिक दी बंदगी मैनूं विसर जाए। कृपा रखनी। आओ मिल के असीस मंगिए। पुता माता की असीस निमख न विसरो, तुमको हर हर सदा भजो। जगदीश उस मालिक की बंदगी दे नाल
सदा ही ਆਪਾਂ जुड़े रहिए, हर वेले साडी सुरत मालिक की बंदगी विच रहे। अज भाई साहब होरां ने भी इसे भावना नूं मुख रख के माँ गुजरी दीयां सिफतां करनियां हन। तो मिल जुल के आपां साहिब दे चरनां दे विच कीर्ति करिए, माँ नूं समर्पित हो के। माता जी जिवें तुसीं साहिबजादियां नूं दृढ़ रखिया, उन्हां नूं डोलण नहीं दिता, इस सिख कौम ते भी मेहर दा हथ रखो, ये कौम डोले ना, उस मालिक के चरनां दे नाल जुड़ी रहे। तो मैं उता माता की असीस निमखना विसरो तुमको हर हर सदा भजो जगदीश। इस तो बाद एक शब्द होर गायन करांगा, आपां सारे संगती मिल के गायन करांगे। ते साहिब के चरनां च आपां अरदास करनी है कि सतगुरु सच्चे पातशाह सानूं अमृत की दात बख्शिश कर, गुरु वाले बन जाइए, तेरे दर प्रवान हो जाइए। तो अमृत नाम निदान है, मिल पीवो भाई, यही शब्द आप मिल के गायन करांगे। आओ जी गायन करिए। पूता माता की आसीस, पूता माता की आसीस, पूता माता की आसीस, पूता माता की आसीस, पूता माता की आसीस। निमख न बिसरो तुमको हर हर, निमख न बिसरो तुमको हर हर, सदा भजो जगदीश। पूता माता की आसीस, पूता माता की आसीस। निमख न बिसरो तुमको हर हर, निमख न बिसरो तुमको हर हर, सदा भजो जगदीश। पूता माता की आसीस, पूता माता की आसीस। जिस सिमरत सब किल विखना है, जिस सिमरत सब किल विखना है, पितरी होए उधारो, पितरी होए उधारो। सो हर हर तुम सद ही जाको, सो हर हर तुम सद ही जाको, जाका अंत हमारो। पूता माता की आसीस, पूता माता की आसीस। सतगुर तुमको होए दयाला, सतगुर तुमको होए दयाला। संत संग तेरी प्रीत, संत संग तेरी प्रीत। कापड़ पत परमेश्वर राखी,
माता की आशीष, उता माता की आशीष। निमख न बिसरो तुमको हर हर, निमख न बिसरो तुमको हर हर, सदा पजो जगदीश, उता माता की आशीष, उता माता की अमृत पीओ सदा चिर जीवो, अमृत पीओ सदा चिर जीवो, हर सिमरत आनंद अनंता, हर सिमरत आनंद अनंता, रंग तमाशा पूरन आशा, रंग तमाशा पूरन आशा, कब है न व्यापे चिंता, उता माता की आशीष, उता माता की आशीष, उता माता की आशीष। पावर तुम्हारा ए मन हो, पावर तुम्हारा ए मन हो, हर चरणा हो कोला, हर चरणा हो कोला, नानक दास उन संग लपटायो, नानक दास उन संग लपटायो, जो बूंदे चात्रिक मोरा, होता माता की आशीष, होता माता की आशीष। निमख न बिसरो तुमको हर हर, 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 सदा पजो जगदीश, उता माता की आशीष, उता माता की आशीष, उता माता की आशीष, उता माता की निमख न बिसरो तुमको हर हर, निमख न बिसरो तुमको हर हर, सदा पजो जगदीश, उता
माता की पुत्र माता की आशीष। वाहिगुरु। मिल पीवो भाई अमृत नाम निदान है। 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 जिस सिमरत सुख पाए, जिस सिमरत सुख पाए, जिस सिमरत सुख पाए, जिस सिमरत सुख पाए, सब तिका बुझाई अमृत नाम निदान है। मिल पीवो भाई अमृत नाम निदान है। मिल पीवो भाई अमृत नाम निदान है। कर सेवा पार ब्रह्म गुरु, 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 कर सेवा पार ब्रह्म गुरु। सुख रह न ताई अमृत नाम निदान है। मिल पीवो भाई अमृत नाम निदान है। मिल पीवो भाई अमृत नाम निदान है। सगल मनोरथ पुण्या, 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 सगल मनोरथ पुण्या। हमरा पद पाई अमृत नाम निदान है। मिल पीवो भाई अमृत नाम निदान है। मिल पीवो भाई अमृत नाम निदान है। तुझ जेवड तू है पार ब्रह्म, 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 जेवड तू है पार ब्रह्म, तुझ जेवड तू है पार ब्रह्म। नानक शरणाई अमृत नाम निदान है। मिल पीवो भाई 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 अमृत नाम निदान
ਕੀਰਤਨ ਦੀ ਸਮਾਪਤੀ ਹੈ ਜੀ। ਭੁੱਲ ਚੁੱਕ ਦੀ ਖਿਮਾ ਬਖਸ਼ਣੀ। ਅੱਜ ਥੋੜਾ ਜਿਹਾ ਲੁਧਿਆਣੇ ਤੋਂ ਜੋ ਰਸਤਾ ਹੈ ਉਹ ਬੜਾ ਵਿਖੜਾ ਹੋ ਗਿਆ, ਕਿਉਂਕਿ ਰਸਤੇ ਵਿੱਚ ਸ਼ਾਇਦ ਕੋਈ ਕੋਈ ਰੈਲੀ ਹੋ ਰਹੀ ਹੈ ਜਾਂ ਪਤਾ ਨਹੀਂ ਕੀ, ਜਿਸ ਕਰਕੇ ਕਾਫੀ ਜਾਮ ਲੱਗਿਆ ਹੋਇਆ ਸੀਗਾ। ਬਹੁਤ ਸਾਰੀਆਂ ਸੰਗਤਾਂ ਅਜੇ ਤੱਕ ਵੀ ਸ਼ਾਇਦ ਨਹੀਂ ਪਹੁੰਚ ਸਕੀਆਂ। ਲੁਧਿਆਣੇ ਤੋਂ ਜੋ ਬੱਸਾਂ ਆ ਰਹੀਆਂ ਸਨ ਜਾਂ ਹੋਰ ਥਾਵਾਂ ਤੋਂ ਵੀ ਇਸ ਰਸਤੇ 'ਤੇ ਆਉਣ ਵਾਲਿਆਂ ਨੂੰ ਮੁਸ਼ਕਿਲ ਆ ਰਹੀ ਹੈ। ਔਰ ਮੈਂ ਤਾਂ ਰਾਜਨੀਤਿਕ ਪਾਰਟੀਆਂ ਨੂੰ ਬੇਨਤੀ ਕਰਾਂਗੇ, ਘੱਟੋ ਘੱਟ ਇਹਨਾਂ ਦਿਨਾਂ ਦੇ ਵਿੱਚ ਇਹਨਾਂ ਰਸਤਿਆਂ ਦੇ ਵਿੱਚ, ਇਹਨਾਂ ਰਾਹਾਂ ਵਿੱਚ ਕਿਸੇ ਤਰ੍ਹਾਂ ਦਾ ਵਿਘਨ ਨਾ ਪਵੇ। ਜੇ ਆਪਣੀਆਂ ਰੈਲੀਆਂ ਜਿਹੜੀਆਂ ਦੂਸਰੇ ਪਾਸੇ ਕਰ ਲਓ ਤਾਂ ਕਿ ਸੰਗਤਾਂ ਨੂੰ ਆਉਣ ਵਿੱਚ ਕੋਈ ਦਿੱਕਤ ਨਾ ਹੋਵੇ, ਕਿਉਂਕਿ ਲਗਾਤਾਰ ਪ੍ਰੋਗਰਾਮ ਚੱਲਣੇ ਹਨ 27 ਦਸੰਬਰ ਤੱਕ। ਸੋ ਇਸ ਕਰਕੇ ਬੇਨਤੀ ਹੈ ਕਿ ਰਾਜਨੀਤਿਕ ਪਾਰਟੀਆਂ, ਕਿਉਂਕਿ ਉਹਨਾਂ ਨੇ ਕਰਨਾ ਹੀ ਕਰਨਾ ਹੈ, ਇਹਨਾਂ ਰਸਤਿਆਂ ਤੋਂ ਥੋੜ੍ਹਾ ਜਿਹਾ ਪਰਹੇਜ਼ ਕਰ ਲੈਣ ਤਾਂ ਕਿ ਸੰਗਤ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਾ ਆਵੇ। ਮੈਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਇਨੀਆਂ ਮੁਸ਼ਕਲਾਂ ਦੇ ਵਿੱਚੋਂ ਵੀ ਫਿਰ ਵੀ ਬਹੁਤ ਭਾਰੀ ਗਿਣਤੀ ਵਿੱਚ ਆਪ ਜੀ ਪਹੁੰਚੇ ਹੋ। ਸਤਿਗੁਰੂ ਬਖਸ਼ਿਸ਼ ਕਰੇ ਸਾਡਾ ਸਾਰਿਆਂ ਦਾ ਇੱਥੇ ਆਇਆ, ਗਾਇਆ, ਸੁਣਿਆ ਥਾਂ ਪਵੇ। ਭਾਈ ਸਾਹਿਬ ਭਾਈ ਇੰਦਰਪਾਲ ਸਿੰਘ ਜੀ ਪੰਥ ਦੇ ਮਹਾਨ ਵਿਦਵਾਨ ਔਰ ਜਿਨ੍ਹਾਂ ਦੀ ਸੋਚ ਵਿੱਚੋਂ ਇਹਨਾਂ ਗੁਰਮਤਿ ਸਮਾਗਮਾਂ ਦੀ ਇਜਾਦ ਹੋਏ ਸਨ। ਮੇਰੇ ਵੀਰ ਭਾਈ ਹਰਪਾਲ ਸਿੰਘ ਹੋਰੀ ਬੈਠੇ ਹਨ ਸਾਹਮਣੇ। ਜਦੋਂ ਪ੍ਰੋਗਰਾਮ ਸ਼ੁਰੂ ਕੀਤੇ ਸਨ ਭਾਈ ਸਾਹਿਬ ਹੋਰੀ ਵੀ ਉਸ ਪਹਿਲੇ ਪ੍ਰੋਗਰਾਮ ਦੇ ਵਿੱਚ ਸਮਾਗਮ ਵਿੱਚ ਸ਼ਾਮਲ ਹੋਏ ਸਨ। ਮਿਲ ਜੁਲ ਕੇ ਅਰਦਾਸ ਕੀਤੀ ਸੀ ਔਰ ਸਤਿਗੁਰ ਨੇ ਅਰਦਾਸ ਸੁਣ ਲਈ। ਇਹ ਗੁਰਮਤਿ ਸਮਾਗਮ ਇੰਨੇ ਦਿਨ ਚੱਲਣਾ ਥੋੜ੍ਹਾ ਜਿਹਾ ਅਸੰਭਵ ਲੱਗਦਾ ਸੀਗਾ, ਪਰ ਸੰਗਤਾਂ ਦਾ ਇੰਨਾ ਜ਼ਿਆਦਾ ਉਤਸ਼ਾਹ, ਇੰਨਾ ਜ਼ਿਆਦਾ ਭਾਵਨਾ, ਇਸ ਨੂੰ ਦੇਖ ਕੇ ਉਮੀਦਾਂ ਬਣੀਆਂ ਹਨ। ਕੌਮ ਦਾ ਭਵਿੱਖ ਉਜਲਾ ਹੋਣ ਦੀ ਉਮੀਦ ਬਣ ਗਈ ਹੈ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਹ ਕੀਰਤਨ ਤੇਰਾ ਸਾਧੂ ਗਾਵਹਿ, ਤਹ ਮੇਰਾ ਮਨ ਲਾਗੈ। ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲੇ, ਉਹਨਾਂ ਤੇ ਸਤਿਗੁਰੂ ਦੀ ਬਹੁਤ ਹੀ ਕਿਰਪਾ ਹੈ। ਮੈਂ ਬੇਨਤੀ ਕਰਨਾ ਹੁੰਨਾ ਕਿ ਸਭਨਾ ਉੱਪਰ ਨਦਰ ਪ੍ਰਭ ਤੇਰੀ, ਕਿਸੇ ਥੋੜੀ ਕਿਸੇ ਹੈ ਕਨੇਰੀ। ਨਦਰ ਸਾਰਿਆਂ ਤੇ ਹੀ ਆ, ਕਿਸੇ ਤੇ ਵੱਧ ਹੈ ਕਿਸੇ ਤੇ ਘੱਟ ਆ। ਇਸੇ ਤਰ੍ਹਾਂ ਭਾਈ ਸਾਹਿਬ ਹਰਜਿੰਦਰ ਸਿੰਘ ਸ੍ਰੀਨਗਰ ਵਾਲੇ, ਉਹਨਾਂ ਤੇ ਅਤੇ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ, ਉਹਨਾਂ ਤੇ ਪ੍ਰਮਾਤਮਾ ਦੀ ਖਾਸ ਰਹਿਮਤ ਆ, ਕਿਰਪਾ ਆ। ਭਾਈ ਸਾਹਿਬ ਨੇ ਬਹੁਤ ਹੀ ਪਿਆਰ ਵਿੱਚ, ਬਹੁਤ ਹੀ ਰਸ ਭਿੰਨਾ ਕੀਰਤਨ ਸਰਵਣ ਕਰਵਾਇਆ। ਮੈਂ ਬੇਨਤੀ ਕਰਾਂ ਸੰਗਤਾਂ ਦੇ ਚਰਨਾਂ ਵਿੱਚ ਕਿ ਜਿਵੇਂ ਸਾਡੇ ਮਾਨਯੋਗ ਸਿੰਘ ਸਾਹਿਬ ਗਿਆਨੀ ਹਰਪਾਲ ਸਿੰਘ ਜੀ, ਉਹਨਾਂ ਵੱਲੋਂ ਜਿਵੇਂ ਦੱਸਿਆ ਕਿ ਸੰਗਤਾਂ ਫੋਨ ਕਰ ਰਹੀਆਂ ਕਿ ਸਹਿਜ ਪਾਠ ਜਿਹੜੇ ਆ ਵੀ ਕੱਲ੍ਹ ਕਦੋਂ ਭੋਗ ਜਿਹੜੇ ਉਹ ਆਰੰਭ ਹੋਣੇ ਆ। ਸੋ ਸੰਗਤਾਂ ਦੀ ਜਾਣਕਾਰੀ ਵਾਸਤੇ ਬੇਨਤੀ ਆ ਕਿ ਕੱਲ੍ਹ ਜਿਸ ਵੇਲੇ ਕੀਰਤਨ ਹੋ ਜਾਏਗਾ, ਭਾਈ ਸਾਹਿਬ ਜੀ ਭਾਈ ਪਿੰਦਰਪਾਲ ਸਿੰਘ ਜੀ ਕਥਾ ਕਰ ਲੈਣਗੇ ਤੇ ਕਥਾ ਤੋਂ ਉਪਰੰਤ ਜਿਹੜੇ ਸਹਿਜ ਪਾਠ ਆ ਉਹਨਾਂ ਦੇ ਭੋਗ ਪਾਏ ਜਾਣਗੇ। ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਪਾਵਨ ਬਾਣੀ ਸ਼ਲੋਕ ਮਹੱਲਾ ਨਾਵਾਂ ਦਾ ਜਾਪ ਸਾਰੀਆਂ ਸੰਗਤਾਂ ਘਰਾਂ ਵਿੱਚ ਵੀ ਇੱਥੇ ਵੀ ਆਪਾਂ ਰਲ ਕੇ ਕਰਾਂਗੇ ਤੇ ਨਾਲ ਹੀ ਦੁਬਾਰਾ ਜਿਹੜੇ ਸਹਿਜ ਪਾਠ ਆ ਗੁਰੂ ਚਰਨਾਂ 'ਚ ਅਰਦਾਸ ਕਰਕੇ ਆਰੰਭ ਕੀਤੇ ਜਾਣਗੇ। ਆਓ ਹੁਣ ਮਾਨਯੋਗ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ ਉਹਨਾਂ ਤੋਂ ਗੁਰ ਇਤਿਹਾਸ, ਗੁਰਮਤਿ ਵਿਚਾਰਾਂ, ਗੁਰਬਾਣੀ ਵਿਚਾਰਾਂ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ। ਧੰਨਵਾਖੇ ਗੁਰੂ ਸਾਹਿਬ ਜੀਓ। ਤੁਮਰੇ ਗੁਣ ਕਿਆ ਕਹਾ, ਮੇਰੇ ਸਤਿਗੁਰਾ।
ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਗੁਰਦੁਆਰਾ ਫਤਿਹਗੜ੍ਹ ਸਾਹਿਬ ਜੀ ਤੋਂ ਸਤਿਗੁਰਾਂ ਜੀ ਦੇ 4 ਸਾਹਿਬਜ਼ਾਦੇ ਸਨਮਾਨਯੋਗ ਮਾਤਾ ਗੁਜਰੀ ਜੀ ਔਰ ਆਨੰਦਪੁਰ ਸਾਹਿਬ ਤੋਂ ਲੈ ਕੇ ਇਸ ਕਾਫਲੇ ਵਿੱਚ ਜਿਤਨੇ ਵੀ ਸਿਦਕ ਭਰੋਸੇ ਵਾਲੇ ਗੁਰਸਿੱਖਾਂ ਨੇ ਸ਼ਹਾਦਤ ਦਾ ਜਾਮ ਪੀਤਾ, ਉਹਨਾਂ ਦੀ ਸਿਮਰਤੀ ਵਿੱਚ ਉਹਨਾਂ ਨੂੰ ਯਾਦ ਕਰਨ ਲਈ ਹਿਰਦੇ ਵਿੱਚ ਸਤਿਗੁਰੂ ਜੀ ਦੇ ਸ਼ਬਦ ਦੀ ਯਾਦ ਟਿਕ ਜਾਏ, ਉਸ ਲਈ ਪਿਛਲੇ ਸਾਲਾਂ ਤੋਂ ਇਹ ਵਿਸ਼ੇਸ਼ ਗੁਰਮਤਿ ਸਮਾਗਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੇ ਪ੍ਰਬੰਧ ਤੇ ਪੂਰਨ ਸਹਿਯੋਗ ਨਾਲ ਆਪ ਸੰਗਤ ਦੀ ਸੇਵਾ ਕੀਤੀ ਜਾ ਰਹੀ ਹੈ। ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲੇ, ਜਿਨ੍ਹਾਂ ਨੇ ਅੱਜ ਦੇ ਪ੍ਰਕਰਣ ਵਿੱਚ ਹਿਰਦੇ ਤੋਂ ਭਾਵ ਇਹ ਬਣਾਇਆ ਹੈ ਕਿ ਪਾਰ ਬ੍ਰਹਮ ਪਰਮੇਸ਼ਵਰ ਮਾਂ ਸਵਰੂਪ ਵੀ ਹੈ, ਉਸ ਮਾਂ ਦੇ ਭਾਵ ਨੂੰ ਸਾਹਮਣੇ ਰੱਖ ਕੇ ਸਨਮਾਨਯੋਗ ਮਾਤਾ ਗੁਜਰੀ ਜੀ ਉਹਨਾਂ ਦੇ ਚਰਨ ਕਮਲਾਂ ਵਿਖੇ ਅਰਦਾਸ ਬੇਨਤੀ ਕੀਤੀ ਹੈ। ਅੱਜ ਜਿਵੇਂ ਭਾਈ ਸਾਹਿਬ ਜੀ ਨੇ ਦੱਸਿਆ ਧਰਨਾ ਲੱਗਾ ਹੋਇਆ ਹੈ, ਅਸੀਂ ਸਾਰੇ ਘੁੰਮ ਘਮਾ ਕੇ ਉੱਤੋਂ ਆਏ ਖਾਂ, ਇਸ ਕਰਕੇ ਪ੍ਰੋਗਰਾਮ ਤਕਰੀਬਨ 1 ਘੰਟਾ ਦੇਰ ਨਾਲ ਚੱਲ ਰਿਹਾ ਹੈ। ਫਿਰ ਵੀ ਆਪ ਜੀ ਅਸੀਸ ਬਖਸ਼ਿਓ, ਮੈਂ ਯਤਨ ਕਰਾਂਗਾ ਨਿਰਧਾਰਤ ਸਮੇਂ ਵਿੱਚ ਹੀ, ਥੋੜੇ ਸਮੇਂ ਵਿੱਚ ਹੀ ਆਪ ਜੀ ਦੀ ਸੇਵਾ ਕਰ ਸਕਾਂ। ਆਪ ਜਿਤਨੇ ਸਤਿਗੁਰੂ ਜੀ ਦੇ ਇਸ ਦਰਬਾਰ ਵਿੱਚ ਬੈਠੇ ਹੋ, ਜਿਵੇਂ ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ ਕੋਣਾ ਨੇ ਥੋੜੇ ਲਫ਼ਜ਼ਾਂ ਵਿੱਚ ਗੁਰੂ ਉਪਦੇਸ਼ ਇਹ ਦ੍ਰਿੜ ਕਰਾਇਆ, ਇੱਕ ਪ੍ਰੀਤ ਹੋਵੇ ਤੇ ਪ੍ਰੀਤ ਦੇ ਨਾਲ ਪ੍ਰਤੀਤ ਵੀ ਹੋਵੇ। ਜਿਨ੍ਹਾਂ ਹਿਰਦਿਆਂ ਵਿੱਚ ਪ੍ਰਤੀਤ ਆ ਜਾਏ, ਅਧਿਆਤਮਕ ਦੁਨੀਆ ਵਿੱਚ ਉਹਨਾਂ ਦਾ ਰੁਤਬਾ ਬਹੁਤ ਉੱਚਾ ਹੋ ਜਾਂਦਾ ਹੈ। ਆਓ ਸਾਧ ਸੰਗਤ, ਜੋ ਕੱਲ ਤੋਂ ਅਸੀਂ ਲੜੀ ਸ਼ੁਰੂ ਕੀਤੀ ਹੈ, ਪਰਸੋਂ ਤੋਂ ਗੁਰੂ ਬਾਣੀ ਵਿਚਾਰ ਔਰ ਇਤਿਹਾਸ ਵਿੱਚੋਂ ਆਪ ਨਾਲ ਵਿਚਾਰ ਸਾਂਝੇ ਭਾਈ ਸਾਹਿਬ ਜੀ ਨੇ 4 ਸ਼ਬਦ ਸਾਨੂੰ ਸਰਵਣ ਕਰਾਏ ਔਰ 3 ਸ਼ਬਦਾਂ ਦਾ ਪ੍ਰਕਰਣ ਉਹਨਾਂ ਇੱਕੋ ਹੀ ਰੱਖਿਆ, ਔਰ ਚੌਥੇ ਸ਼ਬਦ ਵਿੱਚ ਜੋ ਸਤਿਗੁਰਾਂ ਨੇ ਪ੍ਰੇਰਣਾ ਦਿੱਤੀ ਪੂਰੀ ਮਾਨਵਤਾ ਨੂੰ,
ਸਾਨੂੰ ਉਹ ਅੰਮ੍ਰਿਤ ਬਚਨ ਸਰਵਣ ਕਰਾਇਆ। ਪਹਿਲਾ ਅੰਮ੍ਰਿਤ ਬਚਨ ਸੀ, ਰਾਮਈਆ ਹਉ ਬਾਰਿਕ ਤੇਰਾ, ਕਾਹੇ ਨ ਖੰਡਸ ਅਵਗਣ ਮੇਰਾ। ਦੂਸਰਾ ਬਚਨ, ਸੋ ਕਿਉ ਵਿਸਰੈ ਮੇਰੀ ਮਾਹੇ। ਤੀਸਰਾ ਬਚਨ, ਪੂਤਾ ਮਾਤਾ ਕੀ ਆਸੀਸ, ਨਿਮਖ ਨਾ ਬਿਸਰੋ ਤੁਮਕੋ ਹਰ ਹਰ ਸਦਾ ਭਜੋ ਜਗਦੀਸ਼। ਸਮਾਪਤੀ ਤੇ ਸਰਵਣ ਕਰਾਇਆ, ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ। ਸਿਰਫ ਮੈਂ ਉਸ ਲੜੀ ਤੋਂ ਹਟ ਕੇ ਆਰੰਭ ਵਿੱਚ 2-4 ਮਿੰਟ ਬੇਨਤੀ ਕਰਨੀ ਹੈ। ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਬਾਣੀ, ਜਿਸ ਨੂੰ ਅਸੀਂ ਪਰਮੇਸ਼ਵਰ, ਵਾਹਿਗੁਰੂ, ਰਾਮ, ਖੁਦਾ, ਰੱਬ ਜੀ ਬੇਅੰਤ ਨਾਮਾਂ ਨਾਲ ਯਾਦ ਕਰਨੇ ਆ, ਤੇ ਆਹ ਦ੍ਰਿਸ਼ਟਮਾਨ ਵਿੱਚ ਉਸ ਦੀ ਕਿਰਤ ਨੂੰ ਦੇਖ ਕੇ ਬਹੁਤ ਜ਼ਿਆਦਾ ਧਰਮਾਂ ਨੇ ਕੀਰਤਮ ਨਾਮ ਰੱਖੇ ਹੋਏ ਆ, ਪਰ ਉਸ ਦਾ ਨਾਮ ਮੁਕੰਮਲ ਕੋਈ ਵੀ ਬਿਆਨ ਨਹੀਂ ਕਰ ਸਕਦਾ। ਗੁਰੂ ਗੋਬਿੰਦ ਸਿੰਘ ਜੀ ਦਾ ਇਹ ਅੰਮ੍ਰਿਤ ਬਚਨ, ਤਬ ਸਰਬ ਨਾਮ ਕਥੈ ਕਵਨ, ਕਰਮ ਨਾਮ ਬਰਨਤ ਸੁਮਤ। ਤੇਰੇ ਮੁਕੰਮਲ ਨਾਮ ਨੂੰ ਪਰਮੇਸ਼ਵਰ ਕੌਣ ਕਥਨ ਕਰ ਸਕਦਾ ਹੈ, ਪਰ ਚੰਗੀ ਸੋਝੀ ਵਾਲੇ ਜਿਹੜੇ ਆਤਮਦਰਸ਼ੀ ਗੁਰਮੁਖ ਨੇ, ਉਹਨਾਂ ਨੇ ਆਪ ਜੀ ਦੇ ਕਰਮਾਂ ਨੂੰ ਦੇਖ ਕੇ ਜੋ ਆਪ ਜੀ ਕਿਰਤ ਕਰਦੇ ਹੋ, ਕੀਰਤਮ ਨਾਮ ਰੱਖੇ ਆ। ਜਿਵੇਂ ਸਨਮਾਨਯੋਗ ਭਗਤ ਰਵਿਦਾਸ ਜੀ ਮਹਾਰਾਜ, ਉਹਨਾਂ ਦੇ ਆਰੰਭਕ ਬਚਨ ਇਹ ਨੇ, ਪਰਮੇਸ਼ਵਰ ਜੀ ਆਪ ਰਿਜ਼ਕ ਦਾਤੇ ਹੋ, ਆਪ ਦੀਨ ਦਿਆਲ ਹੋ, ਪਤਿਤ ਪਾਵਨ ਨਾਮ ਬਾਅਦ ਵਿੱਚ ਸਾਡੇ ਕਰਕੇ ਬਣਿਆ। ਅਸੀਂ ਪਾਪ ਕਰਮ ਕੀਤਾ ਤੇ ਤੇਰਾ ਕੀਰਤਮ ਨਾਮ ਪਤਿਤ ਪਾਵਨ ਬਣ ਗਿਆ ਹੈ। ਜੋ ਪੈ ਹਮਨਾ ਪਾਪ ਕਰੰਤਾ, ਆਹੇ ਅਨੰਤਾ, ਪਤਿਤ ਪਾਵਨ ਨਾਮ ਕੈਸੇ ਖੁੰਤਾ। ਪਰ ਦੇਖੋ, ਇੱਕ ਪਾਸੇ ਉਹਦਾ ਕੋਈ ਰੂਪ, ਕੋਈ ਰੇਖ ਕੁਛ ਨਹੀਂ, ਕੱਲ ਵੀ ਮੈਂ ਅਰਜ਼ ਕੀਤੀ, ਪਰ ਦੂਜੇ ਪਾਸੇ ਗੁਰੂ ਗ੍ਰੰਥ ਸਾਹਿਬ ਵਿੱਚ ਇੰਨੇ ਭਾਵ ਬਣਾਏ ਨੇ ਜੀ, ਤੇ ਹਰ ਬੰਦਾ ਆਪਣਾ ਨਿੱਜੀ ਭਾਵ ਬਣਾ ਕੇ ਪਰਮੇਸ਼ਵਰ ਨੂੰ, ਗੁਰੂ ਨੂੰ ਆਵਾਜ਼ ਮਾਰ ਸਕਦਾ ਹੈ। ਤੇ ਭਾਵ ਤੋਂ ਬਿਨਾ ਭਗਤੀ ਨਹੀਂ ਹੁੰਦੀ। ਭਾਵ ਬਿਨ ਭਗਤ ਨਾ ਹੋਏ ਤੇਰੀ, ਮਹਾਰਾਜ ਕਹਿੰਦੇ ਆ। ਬੇਨਤੀ ਸੁਣਿਓ, ਇੱਕ ਪਾਸੇ ਇਹ ਭਾਵ ਮੋਹ ਦੀਆਂ ਤੰਦਾਂ ਨਾਲ ਜੁੜੇ ਨੇ, ਦੂਜੇ ਪਾਸੇ ਇਹ ਭਾਵ ਗੁਰੂ ਜੀ ਨੇ ਹਕੀਕਤ ਨਾਮ ਵਾਲੇ ਪਾਸੇ ਜੋੜ ਦਿੱਤੇ। ਇਸ ਨੂੰ ਬੇਨਤੀ ਨੂੰ ਸੁਣਿਓ। ਦੇਖੋ, ਇੱਕ ਪਾਸੇ ਮਾਂ ਤੇ ਪੁੱਤਰ ਦਾ ਭਾਵ ਮੋਹ ਹੈ। ਸਤਿਗੁਰੂ ਨੇ ਕਿਹਾ, ਜਨਨ ਪਿਤਾ ਲੋਕ ਸੁਤ ਬਨਤਾ ਕੋਏ ਨਾ, ਕਿਸ ਕੀ ਧਰਿਆ ਮੋਹ ਹੀ ਹੈ ਨਾ। ਪਰ ਦੂਜੇ ਪਾਸੇ ਮਾਂ ਦੇ ਅੰਦਰ ਦਾ ਜਿਹੜਾ ਦਰਦ ਹੈ, ਯਾਦ ਰੱਖਿਓ, ਮਾਂ ਦੀਆਂ ਜਿਹੜੀਆਂ ਆਂਦਰਾਂ ਆਪਣੇ ਸੰਤਾਨ ਦੇ ਪਤੀ ਨੇ, ਬੱਚਾ ਜਿੰਨੀਆਂ ਮਰਜ਼ੀ ਭੁੱਲਾਂ ਗਲਤੀਆਂ ਕਰ ਰਹੇ, ਪਰ ਮਾਂ ਦੀਆਂ ਅੰਦਰਾਂ ਕਦੀ ਵੱਧ ਸੀਸ ਨਹੀਂ ਦਿੰਦੀਆਂ। ਮਹਾਰਾਜ ਜੀ ਨੇ ਉਸ ਭਾਵ ਨੂੰ ਲੈ ਕੇ ਕਿਹਾ, ਵਾਹਿਗੁਰੂ, ਜਿਵੇਂ ਦੁਨੀਆਦਾਰ ਮਾਂ ਬੱਚਾ ਨਲਾਇਕ ਵੀ ਹੋ ਜਾਏ, ਉਹਨੂੰ ਝਿੜਕ ਕੇ ਫਿਰ ਸੀਨੇ ਨਾਲ ਲਾ ਦਿੰਦੀ ਹੈ, ਵਾਹਿਗੁਰੂ ਤੁਸੀਂ ਮਾਂ ਹੋ, ਅਸੀਂ ਅੱਗੋਂ ਬੋਲ ਵੀ ਪੈਨੇ ਆ, ਬਸ ਤੂੰ ਉਹੀ ਬਿਰਧ ਬਾਣੀ ਦੀ ਲਾਜ ਰੱਖੀ ਜਿਵੇਂ ਇੱਕ ਮਾਂ ਦਾ ਸੁਭਾਅ ਹੈ। ਤਾਂ ਭਾਵ ਨਾ ਜੀ, ਉਹਦਾ ਤਾਂ ਰੂਪ ਰੇਖ ਹੀ ਕੋਈ ਨਹੀਂ, ਨਾ ਜਾਤਾ ਹੈ ਨਾ ਮਾਤਾ ਸੀ ਪੜਿਆ, ਨਾ ਤਾਤਾ ਹੈ ਨਾ ਮਾਤਾ ਹੈ, ਨਾ ਜਾਤਾ ਹੈ ਨਾ ਪਾਤਾ ਹੈ, ਨਿਰਸਾਕੰਗ ਸ਼ਰੀਕ ਹੈ। ਉਹ ਤਾਂ ਕੁਛ ਨਹੀਂ ਬਾਹਰ ਮੁਖੀ ਇਸ ਤਰ੍ਹਾਂ। ਦੂਜੇ ਪਾਸੇ ਦੇਖੋ, ਇੱਕ ਭਾਵ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਪਿਤਾ ਦਾ ਵੀ ਦਿੱਤਾ ਹੈ। ਮਹਾਰਾਜ ਜੀ ਨੇ ਫਰਮਾਇਆ, ਜੈਸੇ ਬਾਲਕ ਭਾਏ ਸੁਭਾਈ, ਲੱਖ ਅਪਰਾਧ ਕਮਾਵੇ, ਕਰ ਉਪਦੇਸ਼ ਝਿੜਕੈ ਬਹੁ ਭਾਂਤੀ, ਬਹੁੜ ਪਿਤਾ ਗੱਲ ਆਵੇ। ਉਹ ਇੱਥੇ ਮਾਂ ਨੂੰ ਕਹਿ ਰਹੇ ਨੇ, ਜੇ ਅਤ ਕਰੋਪ ਕਰੇ ਕਰਤਾਇਆ, ਤਾਪੀ ਚੀਤ ਨਾ ਰੱਖ ਸਮਾਇਆ। ਇੱਥੇ ਕਹਿੰਦੇ ਨੇ, ਬੱਚਾ ਲੱਖਾਂ ਕੀ ਅਣਗਿਣਤ ਭੁੱਲਾਂ ਕਰੇ,
ਝਿੜਕ ਕੇ ਮਾਰ ਕੇ ਫਿਰ ਉਹਨੂੰ ਆਪਣੇ ਸੀਨੇ ਨਾਲ ਲਾ ਲੈਂਦਾ। ਮਾਂ ਬਾਪ ਦਾ ਭਾਵ ਹੈ ਨਾ। ਗੁਰਮੁਖੋ ਇੱਕ ਹੋਰ ਭਾਵ ਹੈ ਗੁਰੂ ਗ੍ਰੰਥ ਸਾਹਿਬ ਤੇ ਬਹੁਤ ਜ਼ਿਆਦਾ ਜੀ। ਤੇ ਮੈਂ ਕਹਿੰਦਾ ਉਹਨਾਂ ਜਦੋਂ ਸਹਿਜ ਪਾਠ ਕਰਨੇ ਆ ਨਾ, ਨੋਟਬੁੱਕ ਕੋਲ ਰੱਖੀਏ। ਇਹ ਨਹੀਂ ਕਿ ਜ਼ਰੂਰੀ ਆਪਾਂ ਕਥਾ ਕਰਨੀ ਹੈ। ਆਪਣੇ ਜੀਵਨ ਨੂੰ ਸ਼ਬਦ ਦਾ ਸਹਾਰਾ ਦੇਣ ਲਈ ਪਤੀ ਤੇ ਪਤਨੀ ਦਾ ਭਾਵ ਮਾਂ ਬਾਪ ਦੇ ਭਾਵ ਤੋਂ ਵੱਖਰਾ ਹੈ। ਤੇ ਗੁਰੂ ਗ੍ਰੰਥ ਸਾਹਿਬ ਜੀ ਨੇ ਉਹ ਵੀ ਭਾਵ ਪ੍ਰਗਟ ਕੀਤਾ। ਜਿਵੇਂ ਅਸੀਂ ਗੁਰੂ ਅਮਰਦਾਸ ਦਾ ਬਚਨ ਪੜ੍ਹਨੇ ਆ, ਮੈਂ ਕਾਮਣ ਮੇਰਾ ਕੰਤ ਕਰਤਾਰ, ਜਿਹਾ ਕਰਾਏ ਤੇਹਾ ਕਰੀ ਸਿੰਗਾਰ, ਜਾਂ ਤਿਸ ਭਾਵੈ ਤਾਂ ਕਰੈ ਭੋਗ, ਤਨ ਮਨ ਸਾਚੇ ਸਾਹਿਬ ਜੋਗ। ਇੱਥੇ ਭਾਵ ਤਾਂ ਮਾਂ ਬਾਪ ਤੋਂ ਵੱਖਰਾ ਆ ਗਿਆ। ਇਹ ਭਗਤਾਂ ਨੇ ਵਰਤਿਆ ਹੈ ਸਾਰੇ ਸ਼ਬਦ ਨੂੰ। ਕਬੀਰ ਸਾਹਿਬ ਨੇ ਵਰਤਿਆ, ਕਹੋ ਕਬੀਰ ਮੋਏ ਵਿਆਹੇ ਚੱਲੇ ਗਏ ਪੁਰਖ ਏਕ ਭਗਵਾਨਾ। ਨਾਮਦੇਵ ਜੀ ਨੇ ਵਰਤਿਆ, ਮੈਂ ਬੌਰੀ ਮੇਰਾ ਰਾਮ ਪਤਾਰ, ਰਚ ਰਚ ਤਾਕੋ ਕਰੂ ਸ਼ਿੰਗਾਰ। ਦੇਖੋ ਇੱਥੇ ਪਤੀ ਤੇ ਪਤਨੀ ਦਾ ਭਾਵ ਹੈ। ਗੁਰਮੁਖੋ ਗੁਰੂ ਗ੍ਰੰਥ ਸਾਹਿਬ ਵਿੱਚ ਮਾਲਕ ਦਾ ਤੇ ਗੁਲਾਮ ਦਾ ਹੀ ਭਾਵ ਦਿੱਤਾ ਹੈ। ਜਿਵੇਂ ਅਸੀਂ ਪਾਠ ਕਰਨੇ ਆ, ਮੁੱਲ ਖਰੀਦੀ ਲਾਲਾ ਗੋਲਾ ਮੇਰਾ ਨਾਉ ਸੁਭਾਗਾ, ਉੱਥੇ ਭਾਵ ਹੈ। ਨੌਕਰ ਤੇ ਮਾਲਕ ਦਾ ਹੈ। ਜਿਵੇਂ ਅਸੀਂ ਪਾਠ ਕਰਨੇ ਆ, ਖਮ ਚਾਕਰ ਗੋਬਿੰਦ ਕੇ। ਮੈਂ ਬੇਨਤੀ ਕਰਾਂ ਇੱਥੋਂ ਤੱਕ ਕਿ ਯਾਰ ਮਿੱਤਰ ਦਾ ਭਾਵ ਵੀ ਗੁਰੂ ਗ੍ਰੰਥ ਸਾਹਿਬ ਹੀ ਦਿੱਤਾ ਹੈ। ਇਹ ਸਾਰੇ ਭਾਵ ਨੇ ਕਿਉਂਕਿ ਇਹ ਮਨੁੱਖੀ ਮਨ ਵਿੱਚ ਦੁਨਿਆਵੀ ਤੌਰ ਤੇ ਆਪਣੀ ਛਾਪ ਛੱਡ ਚੁੱਕੇ ਨੇ। ਗੁਰੂ ਕਹਿੰਦਾ ਇਸ ਭਾਵ ਨੂੰ ਨਾ ਤੂੰ ਰੱਬ ਵਾਲੇ ਪਾਸੇ ਜੋੜ ਦੇ, ਜੋ ਤੇਰੇ ਅੰਦਰ ਏਕ ਹੈ। ਭਾਈ ਸਾਹਿਬ ਨੇ ਉਸ ਭਾਵ 'ਚ ਸ਼ਬਦ ਪੜ੍ਹੇ। ਇਸ ਵਾਰੀ ਅਸੀਂ ਇੱਕ ਮੰਚ ਸੀ ਕਿ ਕੋਈ ਸਮਾਂ ਗੁਰੂ ਸ਼ਬਦ ਦੀ ਵਿਚਾਰ ਜ਼ਰੂਰ ਕੀਤੀ ਜਾਏ। ਚਮਕੌਰ ਸਾਹਿਬ ਭਾਈ ਸਾਹਿਬ ਜੀ ਨੇ ਸ਼ਬਦ ਪੜਿਆ ਸੀ, ਜਾ ਕੋ ਹਰ ਰੰਗ ਲਾਗੋ ਇਸ ਯੁਗ ਮੈਂ, ਸੋ ਕਈਤ ਹੈ ਸੂਰਾ। ਕੱਲ ਮਾਛੀਵਾੜਾ ਸਾਹਿਬ ਅਸੀਂ ਗੁਰਦੁਆਰਾ ਚਰਨ ਕਮਲ ਸਾਹਿਬ ਭਾਈ ਸਾਹਿਬ ਜੀ ਦਾ ਇਹ ਸ਼ਬਦ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁਖ ਸਨਿਓ ਅਰ ਭੈ ਨਹੀਂ, ਜਾ ਕੇ ਕੰਚਨ ਮਾਟੀ ਮਾਨੇ। ਇਸ ਦੀ ਵਿਚਾਰ ਥੋੜੀ ਜਿਹੀ ਮੈਂ ਆਰੰਭ ਚ ਕੀਤੀ, ਆਪਾਂ ਅੱਜ ਵਿਚਾਰ ਮੁਕੰਮਲ ਕਰ ਲਾਂਗੇ। ਦੇਖੋ ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਬਦ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ 15 ਰਾਗਾਂ ਵਿੱਚ ਹੈ। ਗੁਰੂ ਗ੍ਰੰਥ ਸਾਹਿਬ ਵਿੱਚ 59 ਸ਼ਬਦ ਨੇ, 57 ਸਤਿਗੁਰਾਂ ਜੀ ਦੇ ਸ਼ਲੋਕ ਨੇ। 1604 ਤੋਂ ਬਾਅਦ ਜਦੋਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋ ਗਿਆ, ਉਸ ਤੋਂ ਬਾਅਦ ਸਨ 1664 ਤੱਕ ਗੁਰੂ ਹਰਗੋਬਿੰਦ ਸਾਹਿਬ, ਗੁਰੂ ਹਰਿ ਸਾਹਿਬ ਤੇ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਆਪਣੀਆਂ ਰਹਿਮਤਾਂ ਵਰਤਾਂਦੇ ਰਹੇ। ਗੁਰੂ ਜੋਤ ਉਸੇ ਤਰ੍ਹਾਂ ਹੀ ਬਖਸ਼ੀਸ਼ ਕਰਦੀ ਰਹੀ, ਪਰ 3 ਗੁਰੂ ਸਾਹਿਬਾਨਾਂ ਨੇ ਆਪਣੀ ਰਸਨਾ ਤੋਂ ਕੋਈ ਸ਼ਬਦ ਨਹੀਂ ਉਚਾਰਨ ਕੀਤਾ। ਸਾਡੇ ਕੋਲ ਹੁਕਮਨਾਮੇ ਜ਼ਰੂਰ ਨੇ ਸਤਿਗੁਰਾਂ ਦੇ, ਇਤਿਹਾਸਕ ਬੋਲ ਸਾਡੇ ਕੋਲ ਨੇ। ਗੁਰੂ ਅਰਜਨ ਸਾਹਿਬ ਤੋਂ 60 ਸਾਲ ਬਾਅਦ ਫਿਰ ਗੁਰੂ ਤੇਗ ਬਹਾਦਰ ਬੋਲਿਆ ਹੈ। ਫਿਰ ਬੇਨਤੀ ਸੁਣਿਓ, ਮੈਂ ਤਾਂ ਕਿਹਾ ਪ੍ਰਕਾਸ਼ ਤੋਂ ਲੈ ਕੇ ਕਰ ਰਹੇ, ਸਿੱਧੀ ਤੋਂ ਨਹੀਂ। 1604 ਨੂੰ ਪ੍ਰਕਾਸ਼ ਹੋਇਆ, 1664 ਨੂੰ 30 ਮਾਰਚ ਦੇ ਮਹੀਨੇ 'ਚ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਕਹਿ ਦਿੱਤਾ, ਬਾਬਾ ਬਸੇ ਗ੍ਰਾਮ ਬਕਾਲੇ। ਉਸ ਤੋਂ ਬਾਅਦ ਉਹਨਾਂ ਬਾਣੀ ਉਚਾਰਨੀ ਸ਼ੁਰੂ ਕਰ ਦਿੱਤੀ। ਇੱਕ ਹੋਰ ਬੇਨਤੀ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਜਦੋਂ ਆਗਮਨ ਹੋਇਆ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ, ਉਹਨਾਂ ਦੇ ਦਾਦਾ ਜੀ ਨੂੰ ਸ਼ਹੀਦ ਹੋਇਆ 15 ਸਾਲ ਹੋ ਚੁੱਕੇ ਸਨ। ਫਿਰ ਬੇਨਤੀ 1606 ਤੇ 1621 15 ਹੋ ਗਿਆ ਨਾ ਜੀ। ਜਿਸ ਦਿਨ ਗੁਰੂ ਤੇਗ ਬਹਾਦਰ ਦਿੱਲੀ 'ਚ ਸ਼ਹੀਦ ਹੋਇਆ, ਚਾਂਦਨੀ ਚੌਂਕ ਤੇ ਸਮਾਣੇ ਦਾ ਜਗੀਰਦਾਰ ਜਲਾਲੂਦੀਨ ਜਲਾਦ, ਜਿਹਨੂੰ ਆਪਾਂ ਕਹਿੰਦੇ ਆ ਜਗੀਰਦਾਰ ਸੀ, ਜਲਾਲੂਦੀਨ ਜਗੀਰਦਾਰ ਨੇ ਜਿਸ ਵਕਤ ਹਜ਼ੂਰ ਦਾ ਸਰ ਕਲਮ ਕੀਤਾ, ਇਹਨਾਂ ਦੀ ਆਪਣੇ ਦਾਦੇ ਤੋਂ 69 ਸਾਲ ਬਾਅਦ ਸ਼ਹਾਦਤ ਹੋਈ ਹੈ। ਫਿਰ ਯਾਦ ਰੱਖਿਓ, ਗੁਰੂ ਅਰਜਨ ਸਾਹਿਬ ਤੇ ਗੁਰੂ ਤੇਗ ਬਹਾਦਰ ਸਾਹਿਬ, ਮੈਂ ਲਫ਼ਜ਼ ਵਰਤਣਾ ਪਿਆ, 1606 1675 ਇੰਨੇ ਕੁ ਬਣ ਗਏ ਸਾਲ।
ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੀ ਰਸਨਾ ਤੋਂ ਅੰਮ੍ਰਿਤ ਬੋਲ ਜਿਹੜੇ ਉਚਾਰਨ ਕੀਤੇ, ਜ਼ਿਆਦਾ ਭਾਸ਼ਾ ਉਹਨਾਂ ਨੇ ਬ੍ਰਜ ਭਾਸ਼ਾ ਵਰਤੀ ਹੈ। 59 ਸ਼ਬਦ ਨੇ, 57 ਸ਼ਲੋਕ। ਮੈਂ ਸਾਧ ਸੰਗਤ ਤਾਂ ਭਾਈ ਸਾਹਿਬ ਨੂੰ ਐਦਕੀ ਸ਼ਬਦ ਕਿਹਾ, ਇੱਕ ਤਾਂ ਇਸ ਸ਼ਬਦ ਨੂੰ ਮੈਂ ਪਰਸੋਂ ਵੀ ਕਿਹਾ, ਕੱਲ ਵੀ ਕਿਹਾ, ਮੈਂ ਥਾਂ ਥਾਂ ਕਹਿਣਾ, ਅਸੀਂ ਕਥਾ ਵਾਲੇ ਬਹੁਤ ਵਾਰੀ ਕਥਾ ਕਰ ਸਕਨੇ ਆ, ਕਰ ਚੁੱਕੇ ਖਾਂ, ਕਰ ਸਕਨੇ ਖਾਂ, ਪਰ ਪਿੰਡੇ ਤੇ ਜੇ ਇਸ ਨੂੰ ਖੰਡਾ ਕੇ ਕਿਸੇ ਅਰਥ ਕੀਤੇ ਨੇ ਤੇ ਗੁਰੂ ਤੇਗ ਬਹਾਦਰ ਦੀਆਂ 3 ਪੀੜ੍ਹੀਆਂ ਨੇ ਕੀਤੇ ਨੇ। ਫਿਰ ਬੇਨਤੀ, ਦੁੱਖ ਚ ਦੁੱਖ ਨੂੰ ਦੁੱਖ ਨਾ ਮੰਨਣਾ ਕਹਿਣਾ ਬਹੁਤ ਸੌਖਾ ਹੈ, ਤੇ ਇਹ ਤਾਂ ਸ਼ਬਦ ਚੁਣਿਆ, ਇੱਕ ਤਾਂ ਹਜ਼ੂਰ ਦੇ ਇਹ ਦਿਨ ਨੇ ਉਸ ਪਰਿਵਾਰ ਦੇ, ਤੇ ਦੂਸਰਾ ਇਸ ਸਾਲ ਵਿੱਚ ਅਸੀਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ 400 ਸਾਲਾ ਆਗਮਨ ਗੁਰਪੁਰਬ ਮਨਾਇਆ ਹੈ, ਔਰ ਮਨਾ ਵੀ ਰਹੇ ਹਾਂ। ਮੈਂ ਅਰਜ਼ ਕੀਤੀ, 59 ਸ਼ਬਦਾਂ ਵਿੱਚੋਂ ਬਹੁਤ ਸ਼ਬਦ ਐਸੇ ਨੇ ਜਿੱਥੇ ਮਨ ਨੂੰ ਸੰਬੋਧਨ ਕੀਤਾ ਹੈ, ਪਰ ਗੁਰੂ ਸਾਹਿਬ ਦਾ ਉਹ ਜੀਵਨ ਨਹੀਂ, ਉਹ ਸਾਨੂੰ ਸਮਝਾਉਣ ਲਈ ਉੱਤਮ ਪੁਰਖ ਚ ਬੋਲਦੇ ਆ। ਤੇ ਇਹ ਵੀ ਸਾਤੇ ਭਾਈ ਸਾਹਿਬ ਬੈਠੇ ਆ, ਗੁਰਮਖੋ ਜਦੋਂ ਵਿਦਵਤਾ ਵਾਲਾ ਬੋਲੇਗਾ ਉਹ ਦੂਜੇ ਤੇ ਉਂਗਲ ਚੁੱਕ ਕੇ ਕਹੇਗਾ ਤੂੰ ਐਸਾ, ਜਦੋਂ ਬੰਦਗੀ ਵਾਲਾ ਬੋਲੇਗਾ ਦੂਜੇ ਨੂੰ ਸਮਝਾਉਣ ਲਈ ਆਪਣੇ ਤੋਂ ਸ਼ੁਰੂ ਕਰੇਗਾ ਮੈਂ ਐਸਾ। ਬਸ ਇਹੀ ਫਰਕ ਹੈ। ਉਹ ਦੂਜੇ ਤੋਂ ਗੱਲ ਸ਼ੁਰੂ ਕਰਦਾ ਵੀ ਤੂੰ ਐਸਾ, ਤੂੰ ਇੰਜ ਕਰ, ਪਰ ਇਬਾਦਤ ਵਾਲਾ ਆਪਣੇ ਤੋਂ ਗੱਲ ਸ਼ੁਰੂ ਕਰਦਾ ਹੈ। ਇਹੀ ਕਾਰਨ ਕਿ ਗੁਰੂ ਤੇਗ ਬਹਾਦਰ ਸਾਹਿਬ ਜਦੋਂ ਮਨ ਨੂੰ ਸੰਬੋਧਨ ਕਰਦੇ ਨੇ, ਮਨ ਰੇ ਕੌਣ ਕੋ ਮਤ ਤੈ ਲੀਨੀ, ਪਰਦਾਰਾ ਨਿੰਦਿਆ ਰਸ ਰਚਿਓ ਰਾਮ ਭਗਤ ਨੇ ਕੀਨੀ। ਜਦੋਂ ਹਜ਼ੂਰ ਆਪਣੀ ਅੰਮ੍ਰਿਤ ਬਚਨਾਂ ਚ ਕਹਿੰਦੇ ਨੇ, ਮਨ ਰੇ ਕਹਾ ਭਇਓ ਤੈ ਬੌਰਾ, ਐਨ ਸੌਦ ਘਟੈ ਨਹੀਂ ਜਾਣੈ ਭਇਓ ਲੋਭ ਸੰਘੋਰਾ। ਜਦੋਂ ਮਹਾਰਾਜ ਕਹਿੰਦੇ ਸਵਾਨ ਪੂਛ ਜੋ ਭਇਓ ਨਾ ਸੂਧੋ, ਬਹੁਤ ਯਤਨ ਮੈਂ ਕੀਨੋ। ਗੁਰਮੁਖੋ ਕਮਾਲ ਦੀ ਗੱਲ ਕਿ ਆਪਣੇ ਤੇ ਗੱਲ ਟੁਕਾ ਕੇ ਸਵਾਨ ਪੂਛ, ਜਿਵੇਂ ਕੁੱਤੇ ਦੀ ਪੂਛਲ ਸਿੱਧੀ ਨਹੀਂ ਹੁੰਦੀ, ਉਹ ਮਨਾ ਮੈਂ ਬੜੇ ਯਤਨ ਕੀਤੇ ਪਰ ਕੁੱਤੇ ਦੀ ਪੂਛਲ ਜਿਵੇਂ ਟੇਢੀ, ਮਨ ਦਾ ਟੇਢਾਪਨ ਮੇਰੇ ਤੋਂ ਗਿਆ ਹੀ ਨਹੀਂ। ਉਹ ਸਮਝਾਉਂਦੇ ਸਾਨੂੰ ਪਏ ਨੇ ਪਰ ਆਪਣੇ ਤੇ ਟੁਕਾ ਰਹੇ ਨੇ। ਜਾਗ ਲਿਖੋ ਰੇ ਮਨਾ ਜਾਗ ਲਿਖੋ, ਕਹਾਂ ਗਾਫਲ ਸੋਇਆ, ਜੋ ਤਨ ਉਪਜਿਆ ਸੰਗੀ ਸੋ ਪੀ ਸੰਗ ਨਾ ਕੋਇਆ। ਮਨ ਨੂੰ ਕਹਿ ਰਿਹਾ ਪਰ ਉਹ ਤਾਂ ਜਾਗੇ ਹੋਇਆ। ਗੁਰਮੁਖੋ ਜਦੋਂ ਪਾਠ ਕਰਨੇ ਗੁਰੂ ਤੇਗ ਬਹਾਦਰ ਸਾਹਿਬ ਨੇ ਕੀ ਕਿਹਾ, ਮੈਂ ਫਿਰ ਆਪ ਨੂੰ ਬੇਨਤੀ ਕਰਾਂਗਾ, ਜੇ ਆਪ ਨੂੰ ਇਹ ਸ਼ੌਕ ਹੈ ਗੁਰੂ ਨੂੰ ਮੁਹੱਬਤ ਕਰਨ ਦਾ, ਸੱਚ ਇਹ ਆਪਣੀ ਜ਼ਿੰਦਗੀ ਵਿੱਚ ਜਿੰਨੇ ਸਾਲ ਉਮਰ ਦੇ ਘਟਦੇ ਪਏ ਨੇ ਆਪਣਾ ਨਿਤਨੇਮ ਹੋਰ ਵਧਾਈ ਜਾਈਏ। ਇਹ ਘਟ ਰਿਹਾ ਹੈ ਉਹ ਵੱਧ ਜਾਏ। ਗੁਰੂ ਤੇਗ ਬਹਾਦਰ ਸੱਚਾ ਪਾਤਸ਼ਾਹ ਮਹਾਰਾਜ ਉਹਨਾਂ ਨੇ ਇੱਥੋਂ ਤੱਕ, ਮੈਂ ਬੇਨਤੀ ਕਰਾਂ ਸਾਨੂੰ ਸਮਝਾਉਣ ਲਈ ਸ਼ਲੋਕ ਉਹਨਾਂ ਦੇ ਪੜ੍ਹ ਦਿਓ। ਯਤਨ ਬਹੁਤ ਮੈਂ ਕਰ ਰਹਿਓ, ਮਿਟਿਓ ਨਾ ਮਨ ਕੋ ਮਾਨ, ਦੁਰਮਤ ਸਿਓ ਨਾਨਕ ਫਦਿਓ ਰਾਖ ਲਿਖੋ ਭਗਵਾਨ। ਮੈਂ ਸੰਖੇਪ ਬੇਨਤੀ ਕਰਾਂ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਉਹਨਾਂ ਦੇ 59 ਸ਼ਬਦਾਂ 'ਚ ਮੈਂ ਭਾਈ ਸਾਹਿਬ 2 ਸ਼ਬਦ ਐਸੇ ਆ, ਹੁਣ ਹੋਰ ਵੀ ਜਿੰਨੀ ਮੈਨੂੰ ਸਮਝ ਪਈ, ਜਿਹੜੇ 2 ਸ਼ਬਦ ਸਿਰਫ ਗੁਰੂ ਤੇਗ ਬਹਾਦਰ ਦਾ ਜੀਵਨ ਹੀ ਵਿਆਖਿਆ ਕਰ ਸਕਦਾ ਹੈ। ਇੱਕ ਸ਼ਬਦ ਹੈ ਜਿਹੜਾ ਆਪਾਂ ਪੜਿਆ, ਸੋਠ ਰਾਗ ਦਾ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ। ਦੂਸਰਾ ਬਸੰਤ ਰਾਗ ਵਿੱਚ ਸ਼ਬਦ ਹੈ ਮਾਈ ਮੈਂ ਧਨ ਪਾਇਓ ਹਰ ਨਾਮ, ਮਨ ਮੇਰੋ ਧਾਵਨ ਤੇ ਛੁਟਿਓ ਕਰ ਬੈਠੋ ਵਿਸ਼ਰਾਮ। ਮੈਂ ਬੇਨਤੀ ਕਰਾਂ ਜੀ ਇਹ 2 ਸ਼ਬਦ ਗੁਰੂ ਤੇਗ ਬਹਾਦਰ ਸਾਹਿਬ ਦੇ ਥੋੜਾ ਜਾਓ, ਮੈਂ ਬੜੇ ਸਰਲ ਸ਼ਬਦ ਵਰਤਾਂਗਾ। ਜੇ ਥੋੜੀ ਜੀ ਗੱਲ ਗਹਿਰੀ ਵੀ ਕੀਤੀ, ਇਹ ਨਹੀਂ ਕਿ ਮੈਨੂੰ ਬਹੁਤ ਕੁਝ ਆਉਂਦਾ ਹੈ। ਭਾਈ ਸਾਹਿਬ ਮੈਂ ਸੱਚੀ ਕਹਿਣਾ, ਜਿੰਨੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਨੇ ਨਾ, ਇਹਨੇ ਜਨਮ ਵੀ ਕੋਈ ਵਿਦਵਾਨ ਲੈ ਲੈ ਗੁਰੂ ਗ੍ਰੰਥ ਸਾਹਿਬ ਦੀ ਮੁਕੰਮਲ ਵਿਆਖਿਆ ਨਹੀਂ ਕਰ ਸਕੇਗਾ। ਮੇਰੀ ਬੇਨਤੀ ਹੈ, ਉਂਝ ਠੀਕ ਹੈ ਬੜੇ ਗੁਰਮੁਖਾਂ ਬਹੁਤਾਂ ਨੇ ਅਰਥ ਕੀਤੇ, ਬਹੁਤ ਬੋਲ ਕੇ ਕੀਤੇ, ਲਿਖ ਕੇ ਕੀਤੇ, ਪਰ ਉਹਨਾਂ ਨੇ ਅਰਥ ਕਰਕੇ ਵੀ ਕਿਹਾ ਨਹੀਂ, ਉਹ ਉਸ ਤੋਂ ਵੀ ਅੱਗੇ ਅਸੀਂ ਕੁਝ ਕਹਿ ਨਹੀਂ ਸਕਦੇ। ਹੁਣ ਦੇਖੋ ਇਹ ਜਿਹੜਾ ਸ਼ਬਦ ਕਹੇ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਇਸ ਵਿੱਚ ਸਤਿਗੁਰੂ ਬਿਲਕੁਲ ਨਹੀਂ ਇਹ ਕਹਿ ਰਹੇ ਵੀ ਜਿਹੜਾ ਬੰਦਗੀ ਕਰਦਾ ਉਹਨੂੰ ਦੁੱਖ ਨਹੀਂ ਆਉਂਦਾ। ਫਿਰ ਬੇਨਤੀ ਇੱਥੇ ਤਾਂ ਕਿਹਾ ਹੀ ਨਹੀਂ ਵੀ ਜਿਹੜਾ ਬੰਦਗੀ ਕਰਦਾ ਉਹਨੂੰ ਦੁੱਖ ਨਹੀਂ ਆਉਂਦਾ। ਕਹਿੰਦੇ ਨੇ ਦੁੱਖ ਆਉਂਦਾ ਹੈ
ਪਰ ਦੁੱਖ ਨੂੰ ਦੁੱਖ ਦੇ ਰੂਪ ਵਿੱਚ ਸਵੀਕਾਰਦਾ ਹੀ ਨਹੀਂ। ਦੁੱਖ ਆਇਆ, ਉਂਝ ਦੁੱਖ ਹੈ ਕੀ? ਜੇ ਇਹਨੂੰ ਸਿੱਧੇ ਅਰਥਾਂ 'ਚ ਆਪਾਂ ਦੇਖਣਾ ਹੋਵੇ, ਮਾਨਸਿਕ ਤੌਰ ਤੇ ਜਿਹੜੀ ਗੱਲ, ਜਿਹੜੀ ਘਟਨਾ ਮੇਰੇ ਪ੍ਰਤੀਕੂਲ ਹੈ ਉਹ ਮੈਨੂੰ ਦੁੱਖ ਦਿੰਦੀ ਹੈ, ਜਿਹੜੀ ਗੱਲ ਤੇ ਜਿਹੜੀ ਘਟਨਾ ਮੇਰੇ ਅਨੁਕੂਲ ਹੈ ਉਹ ਮੇਰੇ ਲਈ ਸੁਖਦਾਈ ਹੈ। ਮੈਂ ਫਿਰ ਅਰਥ ਥੋੜੇ ਜਿਹੇ ਕਰਾਂਗਾ। ਹੋ ਸਕਦਾ ਜਿਹੜੀ ਮੇਰੇ ਅਨੁਕੂਲ ਹੋਵੇ ਉਹ ਕਿਸੇ ਹੋਰ ਦਾ ਨੁਕਸਾਨ ਕਰ ਰਹੀ ਹੋਵੇ, ਕਿਉਂਕਿ ਮੈਨੂੰ ਉਹਦੇ 'ਚ ਖੁਸ਼ੀ ਹੈ। ਜਿਹੜੀ ਗੱਲ, ਜਿਹੜੀ ਘਟਨਾ ਮੇਰੇ ਮਨ ਦੇ ਅਨੁਸਾਰ ਹੈ ਉਹ ਮੈਨੂੰ ਸੁਖਦਾਈ ਹੈ। ਜਿਹੜੀ ਗੱਲ, ਜਿਹੜੀ ਘਟਨਾ ਮੇਰੇ ਮਨ ਤੇ ਪ੍ਰਤੀਕੂਲ ਹੈ, ਨਹੀਂ ਚੰਗੀ ਲੱਗਦੀ, ਗੁਰਮੁਖੋ ਉਹ ਦੁਖਦਾਈ ਬਣ ਜਾਂਦੀ ਹੈ। ਉਂਝ ਗੁਰੂ ਸਾਹਿਬ ਕਹਿੰਦੇ ਨੇ ਕਿ ਇਹ ਝੱਕ ਮਾਰਨਾ ਹੈ ਕਿ ਰੱਬ ਨੂੰ ਕਹਿਣਾ ਤੂੰ ਮੈਨੂੰ ਸੁੱਖ ਦੇ, ਮੈਨੂੰ ਦੁੱਖ ਨਾ ਕਦੀ ਦੇ। ਮਹਾਰਾਜ ਜੀ ਦੇ ਇਹ ਬਚਨ ਅਸੀਂ ਪੜ੍ਹਨੇ। ਹਜ਼ੂਰ ਨੇ ਫਰਮਾਇਆ ਕਿ ਨਾਨਕ ਬੋਲਣ ਝਖਣਾ, ਦੁੱਖ ਛੱਡ ਮੰਗੀਐ ਸੁੱਖ। ਬੜੀ ਵੱਡੀ ਗੱਲ ਕਹੀ ਜੀ। ਕਹਿੰਦੇ ਨੇ ਇਹ ਝੱਖ ਮਾਰਨੀ ਹੈ, ਫਜ਼ੂਲ ਬੋਲਣਾ ਕਿ ਤੂੰ ਮੈਨੂੰ ਦੁੱਖ ਨਾ ਦੇਈ, ਮੈਨੂੰ ਕੱਲਾ ਸੁੱਖ ਦੇਈ। ਕਹਿੰਦੇ ਹੋ ਹੀ ਨਹੀਂ ਸਕਦਾ। ਸੁੱਖ ਦੁੱਖ ਦੋਏ ਦਰ ਕੱਪੜੇ, ਪਹਿਰੇ ਜਾਏ ਮਨੁੱਖ। ਇਹ ਤੁਕਾਂ ਬੜੀਆਂ ਸਰਲ ਨੇ ਜੀ। ਕਹਿੰਦੇ ਝੱਖ ਮਾਰਨਾ, ਕਹਿਣਾ ਕਿ ਮੈਨੂੰ ਤੂੰ ਦੁੱਖ ਨਾ ਦੇਈ, ਮੈਨੂੰ ਸਿਰਫ ਸੁੱਖ ਦੇਈ। ਹਜ਼ੂਰ ਕਹਿੰਦੇ ਨੇ ਯਾਦ ਰੱਖੀ, ਸੁੱਖ ਤੇ ਦੁੱਖ ਦੋਏ ਦਰ, ਉਸ ਦੇ ਦਰ ਤੋਂ ਮਿਲੇ ਕੋਈ ਕੱਪੜੇ ਨੇ। ਇਹ ਤੈਨੂੰ ਆਪਣੀ ਜ਼ਿੰਦਗੀ ਦੇ ਵਿੱਚ ਪਾਣੇ ਹੀ ਪੈਣੇ ਨੇ। ਕਦੀ ਤੇਰੇ ਕੋਲ ਦੁੱਖ ਆ ਜਾਣਾ ਤੇ ਕਦੀ ਤੇਰੇ ਕੋਲ ਸੁੱਖ ਆ ਜਾਣਾ। ਫਿਰ ਬੇਨਤੀ ਹੈ, ਨਾਨਕ ਬੋਲਣ ਝਖਣਾ, ਸੁੱਖ ਛੱਡ ਮੰਗੀਆਂ ਦੁੱਖ, ਸੁੱਖ ਦੁੱਖ ਦੋਏ ਦਰ ਕੱਪੜੇ, ਪਹਿਰੇ ਜਾਏ ਮਨੁੱਖ। ਅੱਗੇ ਬਾਬਾ ਜੀ ਕਹਿੰਦੇ ਜਿੱਥੇ ਬੋਲਣ ਹਾਰੀਏ ਤਿੱਥੇ ਚੰਗੀ ਚੁੱਪ। ਕਿੱਡੀ ਵੱਡੀ ਗੱਲ ਕਰਤੀ ਤਿੰਨਾਂ ਤੁਕਾਂ 'ਚ ਕਿ ਜਿੱਥੇ ਪਤਾ ਤੇਰਾ ਵਸ ਹੀ ਨਹੀਂ ਚੱਲਦਾ, ਕੋਈ ਵਸ ਨਹੀਂ ਚੱਲਦਾ, ਤੂੰ ਇੱਕ ਕੰਮ ਕਰ ਕਿ ਉੱਥੇ ਬੋਲਣਾ ਬੰਦ ਕਰ ਦੇ। ਇਹਦਾ ਮਤਲਬ ਇਹ ਹੋਇਆ ਜਿਸ ਠਾਕੁਰ ਸਿਓ ਨਾਹੀ ਚਾਰਾ ਤਾਂ ਕੋ ਕੀਜੈ ਸਦ ਨਮਸਕਾਰਾ। ਜਦੋਂ ਤੇਰੀ ਪੇਸ਼ ਹੀ ਕੋਈ ਨਹੀਂ ਜਾਂਦੀ, ਤੂੰ ਆਪਣੇ ਆਪ ਨੂੰ ਸਰੈਂਡਰ ਕਰ ਦੇ, ਭਾਵੇਂ ਦੁੱਖ ਆਇਆ ਤੇ ਭਾਵੇਂ ਸੁੱਖ ਆਇਆ ਹੈ। ਇੱਕ ਹੋਰ ਬੇਨਤੀ ਸੁਣਿਓ, ਮੈਂ ਫਿਰ ਅਰਜ਼ ਕਰਾਂ, ਮੈਂ ਕਥਾ ਕਰ ਰਿਹਾ, ਗੱਲਾਂ ਬੜੀਆਂ ਵੱਡੀਆਂ ਕਰ ਜਾਂਗਾ, ਪਰ ਦੁੱਖ ਬੰਦੇ ਨੂੰ ਛੰਡ ਕੇ ਰੱਖ ਜਾਂਦਾ ਹੈ। ਇੱਥੇ ਵੱਡੇ ਵੱਡੇ ਅਵਤਾਰ ਦੁੱਖ ਦੇ ਵਿੱਚ ਵਿਲਕਦੇ ਦੇਖਿਆ ਮੈਂ। ਕਿਸੇ ਨਾਲ ਹਜ਼ੂਰ ਨੂੰ ਇਹ ਨਹੀਂ ਕਿਸੇ ਨੂੰ ਨੀਵਾ ਦਿਖਾ ਕੇ ਕਿਆ ਮੇਰਾ ਗੁਰੂ ਬੜਾ ਵੱਡਾ, ਨਹੀਂ, ਕਿਸੇ ਨੂੰ ਨੀਵਾ ਕਹਿ ਕੇ ਗੁਰੂ ਨੂੰ ਵੱਡਾ ਨਹੀਂ ਕਹੀਦਾ। ਗੁਰੂ ਨੂੰ ਇੰਨਾ ਵੱਡਾ ਕਹੀਦਾ ਉਹਦਾ ਸਮਾਨ ਕੋਈ ਦਿਸਦਾ ਹੀ ਨਹੀਂ। ਰਾਮਕਲੀ ਰਾਗ ਚ ਮਹਾਰਾਜ ਦਾ ਬਚਨ ਹੈ, ਜਿਨ੍ਹਾਂ ਤੇ ਦੁੱਖ ਆਏ, ਸੱਚੀ ਮੁੱਚੀ ਮੈਂ ਗੁਰਬਾਣੀ ਤੋਂ ਬਾਹਰ ਜਾ ਕੇ ਨਹੀਂ, ਗੁਰੂ ਨਾਨਕ ਸਾਹਿਬ ਕਹਿੰਦੇ ਨੇ ਉਹ ਲੋਕ ਮੈਂ ਰੋਂਦੇ ਦੇਖੇ, ਜਿਨ੍ਹਾਂ ਨੂੰ ਅਵਤਾਰ ਕਹਿੰਦੇ ਸਨ ਉਹ ਭੁੱਬਾਂ ਮਾਰਦੇ ਦੇਖੇ। ਪਰ ਯਾਦ ਰੱਖਿਓ ਗੁਰਮਖੋ, ਆਨੰਦਪੁਰ ਸਾਹਿਬ ਦੀ ਧਰਤੀ ਤੋਂ ਜਦੋਂ ਗੁਰੂ ਤੇਗ ਬਹਾਦਰ ਚੱਲੇ ਨੇ ਤੇ ਉਹਨਾਂ ਦੇ ਛੋਟੇ ਲਾਲ ਸਰਹੰਦ ਵਿੱਚ ਸ਼ਹੀਦ ਹੋਣ ਤੱਕ ਕਿਹੜਾ ਦੁੱਖ ਹੈ ਜਿਹੜਾ ਇਸ ਪਰਿਵਾਰ ਤੇ ਨਹੀਂ ਟੁੱਟਾ? ਤੇ ਦੱਸੋ ਕੋਈ ਪਰਿਵਾਰ ਦਾ ਜੀ ਤੁਸੀਂ ਰੋਂਦਾ ਦੇਖਿਆ ਹੈ? ਬਜ਼ੁਰਗ ਤੋਂ ਲੈ ਕੇ ਬੱਚੇ ਤੱਕ, ਮੈਂ ਚੋ ਲਫ਼ਜ਼ ਬੱਚਾ ਵਰਤਿਆ ਹੈ। ਦੁੱਖ ਦੀ ਪੀੜਾ ਐਸੀ ਹੈ। ਗੁਰੂ ਨਾਨਕ ਸਾਹਿਬ ਦਾ ਬਚਨ, ਸਹਾਂਸਰ ਦਾਨ ਦੇ ਇੰਦਰ ਰਵਾਇਆ, ਪਰਸਰਾਮ ਰੋਵੈ ਕਰ ਆਇਆ, ਅਜੈ ਸਰੋਵੈ ਭੀਖਿਆ ਖਾਏ, ਐਸੀ ਦਰਗਾਹ ਮਿਲੈ ਸਜਾਏ, ਰੋਵੈ ਰਾਮ ਨਿਕਾਲਾ ਭਇਆ, ਸੀਤਾ ਲਕਮਣ ਵਿਛੜ ਗਿਆ। ਮਹਾਰਾਜ ਨੇ ਦੇਖੋ ਇਹ ਸ਼ਬਦ ਵਰਤੇ ਨੇ, ਰੋਵੈ ਦੈਸਿਰ ਲੰਕ ਗਵਾਏ, ਜਿਨ ਸੀਤਾ ਆਂਦੀ ਡੌਰੂ ਵਾਹੇ। ਅਖੀਰ ਤੇ ਗੁਰੂ ਜੀ ਨੇ ਕਿਹਾ, ਬਾਲੀ ਰੋਵੈ ਨਾਹੇ ਪਤਾਰ, ਨਾਨਕ ਦੁਖੀਆ ਸਭ ਸੰਸਾਰ। ਦੁੱਖ ਕਿਦੇ ਤੇ ਨਹੀਂ ਆਇਆ। ਇਸ ਬੇਨਤੀ ਨੂੰ ਫਿਰ ਸੁਣਿਓ ਜੀ, ਮੈਂ ਰਿਪੀਟ ਕਰ ਲੱਗਾ ਕਿ ਅਵਤਾਰਾਂ ਤੇ ਆਇਆ। ਹੁਣ ਦੇਖੋ ਰਾਮਚੰਦਰ ਜੀ ਦਾ ਦਾਦਾ ਰੋ ਰਿਹਾ ਹੈ, ਅਜੈ ਸਰੋਵੈ ਭੀਖਿਆ ਖਾਏ, ਰਾਮਚੰਦਰ ਜੀ ਰੋ ਰਹੇ ਆ। ਇੰਦਰ ਦੇਵਤਾ ਆਪਣੇ ਕੀਤੇ ਕੋਈ ਬਦ ਕਰਮ ਕਰਕੇ ਨਿਸ਼ਾਨ ਪੈ ਗਏ ਤਾਂ ਰੋ ਰਿਹਾ ਹੈ। ਤੇ ਜਿਹੜਾ ਰਾਵਣ ਕਹਿੰਦਾ ਸੀ ਸੋਨੇ ਦੀ ਲੰਕਾ ਉਹ ਗਵਾਚ ਗਈ, ਉਹ ਰੋ ਰਿਹਾ ਹੈ। ਪੀਰ ਰੋ ਰਹੇ ਨੇ, ਮਸਾਇਕ ਰੋ ਰਹੇ ਨੇ, ਪਾਂਡਵ ਰੋ ਰਹੇ ਨੇ, ਤੇ ਜਿਸ ਬੱਚੀ ਦੇ ਸਿਰ ਦਾ ਸਾਈਂ ਚਲਾ ਗਿਆ ਉਹ ਵੀ ਰੋ ਰਹੀ ਹੈ। ਹਜ਼ੂਰ ਕਹਿੰਦੇ ਨੇ ਦੁੱਖ ਦੀ ਇਹੋ ਜੀ ਚੀਜ਼ ਹੈ, ਇਹ ਵੱਡੇ ਵੱਡੇ ਅਵਤਾਰਾਂ ਦੇ ਅਥਰੂ ਕੱਢ ਦਿੰਦੀ ਹੈ। ਪਰ ਆ ਕਿੱਡਾ ਉੱਚਾ ਸ਼ਬਦ ਹੈ ਕਿ ਦੁੱਖ ਆਵੇ, ਦੁੱਖ ਨੂੰ ਦੁੱਖ ਨਾ ਮੰਨੀਏ।
ਕਿਵੇਂ ਹੋ ਸਕਦਾ? ਮੈਂ ਕੱਲ ਸ਼ੁਰੂ ਕੀਤੀ ਸੀ, ਗੁਰ ਕਿਰਪਾ ਜੇ ਨਰ ਕੋ ਕੀਨੀ, ਇਹ ਅਕਲ ਨਾਲ ਨਹੀਂ। ਅਗਲੀ ਬੇਨਤੀ ਹੈ ਕਿ ਗੁਰੂ ਘਰ ਵਿੱਚ ਦੁੱਖ ਨੂੰ ਕਿਵੇਂ ਹਟਾਇਆ ਜਾ ਸਕਦਾ ਹੈ। ਮੈਂ ਇੱਕ ਉਦਾਹਰਨ ਆਪ ਜੀ ਨੂੰ ਦੇਣਾ ਹਾਂ। ਇੱਕ ਵਾਰ ਇੱਥੇ ਅਰਜ਼ ਕੀਤੀ ਸੀ, ਉਂਝ ਆਮ ਤੌਰ ਤੇ 3 ਤਰ੍ਹਾਂ ਦੇ ਦੁੱਖ ਦੱਸੇ ਜਾਂਦੇ ਆ। ਗੁਰਬਾਣੀ ਨੇ ਇਹ ਵੀ ਕਿਹਾ, ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਗੁਰਬਾਣੀ ਨੇ ਇਹ ਵੀ ਬਖਸ਼ਿਸ਼ ਕੀਤੀ, ਦੁੱਖ ਭੰਜਨ ਤੇਰਾ ਨਾਮ ਜੀ। ਗੁਰੂ ਨਾਨਕ ਸਾਹਿਬ ਜਦੋਂ ਦੁੱਖਾਂ ਦੀ ਗਿਣਤੀ ਕਰਦੇ ਆ, ਮੈਂ ਅਰਜ਼ ਕਰਾਂ 3 ਦੀ ਥਾਂ ਤੇ 4 ਦੁੱਖ ਕਹਿੰਦੇ ਆ। ਆਪਾਂ ਉਹਦੀ ਡਿਟੇਲ 'ਚ ਨਹੀਂ ਜਾਣਾ। ਸਭ ਤੋਂ ਪਹਿਲਾ ਦੁੱਖ ਕਹਿੰਦੇ ਨੇ ਲੋਕੋ, ਇਨਸਾਨੀਅਤ ਨੂੰ ਰੱਬ ਦੇ ਨਾਮ ਦੇ ਵਿਛੋੜੇ ਦਾ ਹੈ। ਜਿਹਦੀ ਸੁਰਤ ਟੁੱਟ ਜਾਏ, ਚੇਤੇ ਰੱਖੋ, ਉਦੋਂ ਵੱਧ ਕੋਈ ਦੁਖੀ ਨਹੀਂ। ਜਿੱਥੇ ਵੀ ਵਿਛੋੜਾ ਆਏਗਾ, ਕੱਲਾ ਇਨਸਾਨ ਨਹੀਂ, ਹਰ ਚੀਜ਼, ਚਾਹੇ ਉਹ ਮਾਦਾ ਹੈ, ਚਾਹੇ ਆ ਭਾਵੇਂ ਰੁੱਖ ਨੇ, ਜਿਹੜੀ ਚੀਜ਼ ਆਪਣੇ ਮਰਕਜ਼ ਤੋਂ ਟੁੱਟ ਜਾਏਗੀ ਨਾ, ਯਾਦ ਰੱਖਿਓ ਉਹਨੇ ਦੁਖੀ ਹੋਣਾ, ਉਹਨੂੰ ਕਦੀ ਸੁੱਖ ਨਹੀਂ ਮਿਲ ਸਕਦਾ। ਫਿਰ ਬੇਨਤੀ ਹੈ, ਅਕਸਰ ਅਸੀਂ ਕਹਿੰਦੇ ਹਾਂ, ਗੁਰਬਾਣੀ ਵਿੱਚ ਅਸੀਂ ਬੜੇ ਸ਼ਬਦ ਪੜ੍ਹਨੇ ਕਿ ਅੱਕ ਦੇ ਕੰਠ ਨੂੰ ਲੱਗੀ ਕੋਈ ਇੱਕ ਅੰਬਕੜੀ, ਨਿੱਕਿਆ ਜਿਹਾ ਉਹਦਾ ਫਲ, ਉਹ ਅੱਕ ਨਾਲੋਂ ਟੁੱਟ ਜਾਏ ਤੇ ਉਹਦੇ ਹਜ਼ਾਰਾਂ ਨਿੱਕੇ ਨਿੱਕੇ ਤੂੰਬੇ ਹੋ ਜਾਂਦੇ। ਖੱਖੜੀਆਂ ਸੁਹਾਵੀਆਂ, ਲੱਗੜੀਆਂ ਅੱਕ ਕੰਠ, ਬਿਰੇ ਵਿਛੋੜਾ ਧਣੀ ਸੋ ਨਾਨਕ ਸਹਿ ਸਹਿ ਗੰਠ। ਪਹਿਲਾ ਦੁੱਖ ਹੈ ਵਿਛੋੜਾ, ਦੁੱਖ ਵਿਛੋੜਾ। ਇੱਕ ਦੁੱਖ ਭੂਖ, ਦੂਜਾ ਦੁੱਖ ਹੈ ਗੁਰਮੁਖੋ ਮਨ ਦੀ ਭੁੱਖ। ਮੈਂ ਬੇਨਤੀ ਕਰਾਂਗਾ, ਜੇ ਮਨ ਭੁੱਖਾ ਹੈ, ਤਨ ਕਦੀ ਰੱਜ ਨਹੀਂ ਸਕਦਾ। ਫਿਰ ਬੇਨਤੀ ਸੁਣਿਓ, ਜਿਹੜੇ ਮਨ ਕਰਕੇ ਭੁੱਖੇ ਨੇ, ਸਾਰੀ ਦੁਨੀਆ ਦੀ ਦੌਲਤ ਰਾਜ ਪਾ ਇਕੱਠਾ ਕਰਕੇ ਕਾਰੂ ਵਰਗੇ ਕਬਰਾਂ ਦੇ ਫੋਲ ਕੇ ਲੋਕਾਂ ਦੇ ਮੂੰਹ ਚੋਂ ਮੋਹਰਾਂ ਕੱਢਦੇ ਆ। ਜਿਹਦਾ ਮਨ ਭੁੱਖਾ ਉਹ ਕਦੀ ਨਹੀਂ ਰੱਜ ਸਕਦਾ। ਜਿਹਦਾ ਮਨ ਮੈਲਾ ਉਹ ਕਦੀ ਤਨ ਕਰਕੇ ਸਾਫ਼ ਨਹੀਂ ਹੋ ਸਕਦਾ। ਸਾਰੀ ਕਹਾਣੀ ਮਨ ਦੀ ਹੈ ਨਾ। ਦੂਸਰਾ ਦੁੱਖ ਹੈ ਭੁੱਖ। ਫਿਰ ਬੇਨਤੀ ਸੁਣਿਓ, ਦੁੱਖ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਸਖਤ ਵਾਰ ਜਮਦੂਤ, ਤੀਜਾ ਦੁੱਖ ਹੈ ਜਮਦੂਤ ਦਾ, ਮੌਤ ਦਾ, ਤੇ ਚੌਥਾ ਦੁੱਖ ਮਹਾਰਾਜ ਕਹਿੰਦੇ, ਇੱਕ ਦੁੱਖ ਰੋਗ ਲੱਗੇ ਤਨ ਧਾਏ। ਚੌਥਾ ਰੋਗ ਜਿਹੜਾ ਦੁੱਖ ਹੈ ਉਹ ਰੋਗ ਹੈ, ਬਿਮਾਰੀ ਹੈ, ਵੈਦ ਨਾ ਭੋਲੇ ਦਾਰੂ ਲਾਏ। ਪਰ ਇਸ ਦੁੱਖ ਨੂੰ ਕਿਵੇਂ ਹਟਾਇਆ ਜਾਏ? ਸਮੱਸਿਆ ਦੱਸ ਦੇਣੀ ਬੜੀ ਸੌਖੀ। ਮੈਂ ਬੇਨਤੀ ਕਰਨਾ, ਸਵਾਲ ਫਾਇਦਾ ਕੋਈ ਵੀ ਕਰ ਸਕਦਾ ਹੈ। ਜਿਸ ਬੰਦੇ ਨੇ ਇੱਕ ਲਫ਼ਜ਼ ਵੀ ਨਹੀਂ ਪੜਿਆ, ਉਹ ਵੀ ਸਵਾਲ ਕਰ ਸਕਦਾ ਹੈ, ਪਰ ਹੱਲ ਕੱਢਣ ਵਾਸਤੇ ਅਕਲ ਚਾਹੀਦੀ ਹੈ। ਸਮੱਸਿਆ ਮੂਰਖ ਵੀ ਖੜੀ ਕਰ ਦਿੰਦੇ ਆ, ਪਰ ਸਮਾਧਾਨ ਸਿਆਣੇ ਬੰਦੇ ਕੱਢਦੇ ਹੁੰਦੇ ਆ। ਹੁਣ ਗੁਰੂ ਸਾਹਿਬ ਨੂੰ ਪੁੱਛੀਏ ਜੀ, ਇਹ ਦੁੱਖ ਜਿਹੜਾ ਹੈ, ਇਹ ਕਿਵੇਂ ਦੁੱਖ ਨੂੰ ਦੁੱਖ ਨਾ ਮੰਨੀਏ? ਇਹ ਚੀਜ਼ ਬੜੀ ਇਹਦੀ। ਹਜ਼ੂਰ ਕਹਿੰਦੇ ਨੇ, ਇੱਕ ਕੰਮ ਕਰ, ਇਸ ਦੁੱਖ ਦੀ ਦਵਾਈ ਬਣਾਣੀ ਸ਼ੁਰੂ ਕਰ ਦੇ। ਮਹਾਰਾਜ ਦੁੱਖ ਦੀ ਦਵਾਈ ਕਿਵੇਂ? ਧਿਆਨ ਨਾਲ ਮੇਰੀ ਬੇਨਤੀ ਸੁਣਿਓ। ਜ਼ਹਿਰ, ਮੈਂ ਇੱਕ ਵਾਰ ਕਿਹਾ ਸੀ, ਸੱਪ ਸਿੱਧਾ ਡੰਗ ਮਾਰੇ ਬੰਦੇ ਨੂੰ ਜ਼ਹਿਰੀਲਾ, ਬੰਦਾ ਮਰ ਜਾਂਦਾ ਹੈ। ਸੰਖਿਆ ਦਿਓ, ਜ਼ਹਿਰ ਦਿਓ, ਵਿਸ਼ ਦਿਓ, ਪੋਇਜ਼ਨ ਦਿਓ, ਬੰਦਾ ਮਰ ਜਾਏਗਾ। ਪਰ ਜੇ ਕਿਸੇ ਹਕੀਮ ਵੈਦ ਕੋਲ ਕੋਈ ਸੱਪ ਦਾ ਲੈ ਕੇ ਜ਼ਹਿਰ ਚਲਾ ਜਾਏ, ਸੰਖਿਆ ਲੈ ਕੇ ਚਲਾ ਜਾਏ, ਉਹ ਕਹਿੰਦਾ ਤੇਰਾ ਧੰਨਵਾਦ, ਮੈਂ ਇਸ ਨੂੰ ਜੜੀਆਂ ਬੂਟੀਆਂ ਪਾ ਕੇ, ਮਸਾਲੇ ਪਾ ਕੇ ਮੈਂ ਜ਼ਹਿਰ ਨੂੰ ਮਾਰ ਲੈਣਾ, ਇਹਨੂੰ ਭਸਮ ਕਰ ਲੈਣਾ। ਤੇ ਜੇ ਪੁੱਛੀਏ, ਇਹ ਤਾਂ ਡੰਗ ਮਾਰੇ ਬੰਦਾ ਮਰ ਜਾਂਦਾ ਹੈ। ਕਹਿੰਦਾ ਜਦੋਂ ਵਰਤਨ ਦੀ ਅਕਲ ਨਾ ਹੋਵੇ ਤੇ ਬੰਦੇ ਮਰਦੇ ਨੇ, ਤੇ ਜੇ ਇਸ ਜ਼ਹਿਰ ਵਿੱਚ ਮਸਾਲੇ ਪਾ ਦਈਏ ਤੇ ਮਰਦਿਆਂ ਨੂੰ ਬਚਾ ਲੈਂਦੇ ਨੇ। ਕਹਿਣ ਲੱਗੇ, ਦੁੱਖ ਸੱਚੀ ਮੁੱਚੀ ਇੱਕ ਜ਼ਹਿਰ ਹੈ, ਇਹਦੇ ਵਿੱਚ ਨਾਮ ਦਾ ਪਸਾਲਾ ਪਾਈ ਜੋ ਦੁੱਖ ਵੀ ਦਵਾਈ ਬਣ ਜਾਂਦਾ ਹੈ। ਇਹ ਇਸ ਜਗ੍ਹਾ ਤੇ ਇਹ ਕੁਝ ਵਾਪਰਿਆ। ਮੈਂ ਥੋੜੇ ਸਿਰਫ ਤੁਹਾਡਾ ਲੈਣਾ ਸ਼ਬਦ ਦੀ ਕਥਾ ਇਸ ਕਰਨ ਲਈ। ਮਹਾਰਾਜ ਕਹਿੰਦੇ, ਦੁੱਖ ਮੋਹਰਾ ਮਾਰਨ ਖਰਨਾਮ, ਸਿਲਾ ਸੰਤੋਖ ਪੀਸਨ ਹੱਥ ਦਾਨ। ਕਹਿੰਦੇ ਦੁੱਖ ਮੋਹਰਾ ਹੈ, ਇਹਦੇ ਵਿੱਚ ਤੂੰ ਮਸਾਲਾ ਪਾ ਦੇ ਨਾਮ ਦਾ। ਤੇ ਗੁਰਮੁਖੋ, ਜਿੰਨੇ ਬੰਦੇ ਦੀ ਸੁਰਤ ਦੁੱਖ ਵਿੱਚ ਇਕਾਗਰ ਹੁੰਦੀ ਏ, ਇੰਨੀ ਸੁਰਤ ਕਦੀ ਸੁੱਖ ਵਿੱਚ ਨਹੀਂ ਜੇ ਇਕਾਗਰ ਹੁੰਦੀ। ਇਸ ਨੂੰ ਫਿਰ ਬੇਨਤੀ ਨੂੰ ਸੁਣਿਓ, ਜਦੋਂ ਸੁੱਖ ਹੈ ਨਾ, ਉਦੋਂ ਇੱਕ ਕਮਲਾ ਮਨ ਬਰਿਆਂ ਨਾਲ ਲੜਾਈਆਂ ਕਰੀ ਬੈਠਾ ਹੁੰਦਾ ਹੈ। ਇਹਦੇ ਨਾਲ ਵੀ ਦੇਖਾਂਗਾ, ਇਹਦੇ ਨਾਲ ਵੀ ਦੇਖਾਂਗਾ, ਫਲਾਣਾ ਵੀ ਦੇਖਾਂਗਾ। ਜਦੋਂ ਬੰਦੇ ਤੇ ਦੁੱਖ ਪੈਂਦਾ ਹੈ, ਜਿਨ੍ਹਾਂ ਦੇ ਨਾਲ ਆਡੇ ਲਾਂਦਾ, ਯਾਦ ਰੱਖਿਓ, ਉਹਨਾਂ ਨੂੰ ਭੁੱਲ ਕੇ ਵੀ ਮਿੱਤਰਤਾ ਦਾ ਹੱਥ ਵਧਾਉਣ ਲੱਗ ਪੈਂਦਾ ਹੈ। ਇਹਦਾ ਮਤਲਬ ਵੀ ਕਿਹਦਾ ਪਾਸਾ ਝੜਦਾ ਹੈ। ਦੁੱਖ ਵਿੱਚ, ਮੈਂ ਕਈ ਵਾਰੀ ਕਹਿੰਦਾ, ਦੁੱਖ 'ਚ ਆਪਣੀ ਕੀਤੀ ਕੋਈ ਅਰਦਾਸ ਰੱਬ ਦੇ ਦਰਵਾਜ਼ੇ ਤੋੜ ਦਿੰਦੀ ਹੈ।
ਪੁਕਾਰ ਐਸੀ ਹੈ। ਫਿਰ ਮੈਂ ਬੇਨਤੀ ਕਰਾਂ ਕਿ ਗੁਰੂ ਸਾਹਿਬ ਜੀ ਨੇ ਕਿਹਾ ਦੁੱਖ ਮੋਹਰਾ ਮਾਰਨਾ ਹਰ ਨਾਮ, ਇਸ ਵਿੱਚ ਨਾਮ ਪਾ ਦੇ ਜਿਹਨੂੰ ਆਪ ਆਸਾ ਕੀ ਵਾਰ ਵਿੱਚ ਪੜ੍ਹਦੇ ਹੋ। ਦੁੱਖ ਦਾਰੂ, ਸੁਖ ਰੋਗ ਪਿਆ। ਸੁਖ ਬਿਮਾਰੀ ਬਣ ਗਿਆ, ਦੁੱਖ ਦਵਾਈ ਬਣ ਗਿਆ। ਜਾ ਸੁਖ ਤਾਮ ਨਾ ਹੋਈ, ਥੋੜੇ ਜਿਹੇ ਅਰਥੇ ਦੇ। ਜੇ ਦੁੱਖ ਹੈ, ਦੁੱਖ ਦਵਾਈ ਬਣ ਜਾਂਦਾ ਹੈ। ਪਰ ਫਿਰ ਮੇਰੀ ਬੇਨਤੀ, ਜੇ ਨਾਮ ਚੇਤੇ ਹੈ ਤੇ ਦੁੱਖ ਦਵਾਈ ਬਣਦਾ ਹੈ। ਜਿਹਨੂੰ ਨਾਮ ਭੁੱਲ ਜਾਏ, ਕਈ ਵਾਰੀ ਬੰਦੇ ਖੁਦਕਸ਼ੀ ਕਰਨ ਵਾਲੇ ਪਾਸੇ ਤੁਰ ਪੈਂਦੇ ਆ, ਸੁਸਾਈਡ ਕਰਨ ਲੱਗ ਪੈਂਦੇ ਆ। ਗੁਰੂ ਜੀ ਕਹਿੰਦੇ ਦੁੱਖ ਦਾਰੂ ਸੁਖ, ਜਿਹੜਾ ਸੁਖ ਹੈ ਰੋਗ ਬਣ ਗਿਆ। ਜਾ ਸੁਖ, ਇਹਨੂੰ ਬੇਨਤੀ ਸੁਣਿਓ, ਇੱਕ ਪਾਸੇ ਸੁਖ ਰੋਗ ਪਿਆ, ਜਾ ਸੁਖ ਫਿਰ ਸੁਣਿਓ, ਦੁੱਖ ਦਾਰੂ ਬਣ ਗਿਆ, ਸੁਖ ਬਿਮਾਰੀ ਬਣ ਗਿਆ। ਜਦੋਂ ਦੁੱਖ ਦੀ ਦਵਾਈ ਖਾਧੀ, ਉਹਦੇ ਵਿੱਚੋਂ ਜਿਹੜਾ ਸੁੱਖ ਨਿਕਲਿਆ, ਫਿਰ ਉਦੋਂ ਬਾਅਦ ਬਿਮਾਰੀ ਕੋਈ ਲੱਗਦੀ ਕੋਈ ਨਹੀਂ। ਫਿਰ ਬੇਨਤੀ, ਦੁੱਖ ਦਾਰੂ ਸੁੱਖ ਰੋਗ ਪਿਆ, ਜਾ ਸੁੱਖ, ਉਹ ਸੁੱਖ ਜਿਹੜਾ ਦਾਰੂ ਵਿੱਚੋਂ ਨਿਕਲਿਆ। ਕਮਾਲ ਕਰ ਦਿੱਤੀ ਮਹਾਰਾਜ ਚ। ਜਾ ਸੁੱਖ ਤਾਮ ਨਾ ਹੋਈ, ਗੁਰਮੁਖੋ ਫਿਰ ਉਹਨੂੰ ਆ ਦੁੱਖ ਨਹੀਂ ਵਿਆਪਦਾ ਜਿਹਨੂੰ ਆਤਮਿਕ ਸੁੱਖ ਮਿਲ ਜਾਂਦਾ ਹੈ। ਹੁਣ ਦੇਖੋ, ਗੁਰੂ ਸਾਹਿਬ ਜੀ ਨੇ ਸਭ ਕੁਝ ਬਾਣੀ ਚ ਕਿਹਾ। ਮੈਂ 2 ਸ਼ਲੋਕ ਆਪ ਜੀ ਨਾਲ ਮਾਂਝ ਕੀ ਵਾਰ ਵਿੱਚੋਂ ਸਾਂਝੇ ਕਰਨੇ ਨੇ। ਮੈਂ ਤਾਂ ਕਹਿ ਰਿਹਾ ਭਾਈ ਸਾਹਿਬ ਜੀ, ਕਿਉਂਕਿ ਮਨ ਸਿਰਫ ਸੁੱਖ ਦੀ ਆਸ ਰੱਖ ਕੇ ਬੈਠਾ ਹੈ। ਇਹ ਕਦੀ ਨਹੀਂ ਸੋਚਦਾ ਮੇਰੇ ਕੋਲ ਦੁੱਖ ਆ ਜਾਣਾ ਹੈ। ਇੱਕ ਉਦਾਹਰਨ ਮੈਂ ਆਪ ਜੀ ਨੂੰ ਦੇਣਾ। ਪੁਰਾਣੇ ਸਾਡੇ ਲੋਕ ਕਥਾਵਾਚਕ ਸੁਣਾਉਂਦੇ ਹੁੰਦੇ ਸਨ। ਇੱਥੇ ਜਦੋਂ ਤੁਸੀਂ ਕਹੋਗੇ ਮਹਾਰਾਜ ਬਾਣੀ ਚ ਵਾਰ-ਵਾਰ ਕਹਿੰਦੇ ਆ, ਕੇਤਿਆਂ ਦੁੱਖ ਭੂਖ ਸਦਮਾਰ ਇਹ ਪੇ ਦਾਤ ਤੇਰੀ ਦਤਾਰ। ਦੁੱਖ ਵੀ ਦਾਤ ਹੈ, ਮੌਤ ਵੀ ਦਾਤ ਹੈ, ਭੁੱਖ ਵੀ ਦਾਤ ਹੈ। ਪਰ ਗੁਰੂ ਸਾਹਿਬ ਸ਼ਬਦ ਵਰਤ ਰਿਹਾ, ਕੇਤਿਆਂ ਦੁੱਖ ਭੂਖ ਸਦਮਾਰ ਇਹ ਪੇ ਦਾਤ ਤੇਰੀ ਦਾਤਾਰ, ਇਹ ਤੇਰੀ ਦਾਤ ਹੈ। ਸਿਰ ਮੈਂ ਇੱਕ ਉਦਾਹਰਨ ਸਮਝਾਉਣ ਲਈ ਕਿ ਗੱਲ ਮੇਰੇ ਸਮਝ ਪੈ ਜਾਏ, ਹੈ ਕਹਾਣੀ ਰੂਪ। ਬਾਦਸ਼ਾਹ ਦਾ ਆਪਣੇ ਮੰਤਰੀ ਨਾਲ, ਵਜ਼ੀਰ ਨਾਲ ਬਹੁਤ ਪਿਆਰ ਸੀ, ਭਰਾਵਾਂ ਦੀ ਤਰ੍ਹਾਂ ਪਿਆਰ। ਉਹ ਵਜ਼ੀਰ ਨੂੰ ਆਪਣੇ ਪਰਿਵਾਰ ਤੋਂ ਵੱਧ ਸਮਝਦਾ ਸੀ। ਇੱਕ ਦਿਨ ਕਿਤੇ ਸ਼ਿਕਾਰ ਖੇਡਣ ਬਹੁਤ ਦੂਰ ਚਲੇ ਗਏ ਤੇ ਬਹੁਤ ਦੂਰ ਚਲੇ ਗਏ, ਖਾਣ ਨੂੰ ਕੁਛ ਨਹੀਂ, ਇੱਕ ਬਾਗ ਵੀ ਚਲੇ ਗਏ। ਰੁੱਖ ਨੂੰ ਇੱਕ ਫਲ ਲੱਗਾ ਸੀ, ਇੱਕੋ ਹੀ ਫਲ ਸੀ। ਰੁੱਖ ਦੀ ਟੀਸੀ ਤੇ ਉਹ ਫਲ ਹੈ। ਬਾਦਸ਼ਾਹ ਨੇ ਕਿਹਾ, ਬਾਗਵਾਨ ਨੇ ਜਾਂ ਉਸ ਮਾਲੀ ਨੇ ਫਲ ਤੋੜ ਦਿੱਤਾ। ਫਲ ਇੱਕ ਹੈ ਤੇ ਖਾਣ ਵਾਲੇ 2 ਨੇ, ਭੁੱਖ 2 ਨੂੰ ਲੱਗੀ ਹੈ। ਬਾਦਸ਼ਾਹ ਕਹਿੰਦਾ ਹੈ ਵਜ਼ੀਰ ਨੂੰ, ਮੰਤਰੀ ਨੂੰ, ਕਿ ਤੁਸੀਂ ਪਹਿਲਾਂ ਖਾ ਲਓ, ਅੱਧਾ ਤੁਸੀਂ ਖਾ ਲਓ, ਅੱਧਾ ਮੈਨੂੰ ਦੇ ਦਿਆ ਜੇ, ਵਾਪਸ ਚਲੇ ਜਾਾਂਗੇ ਘਰ, ਮਹਲ 'ਚ ਰੋਟੀ ਮਿਲ ਜਾਣੀ। ਵਜ਼ੀਰ ਨੇ ਕਿਹਾ ਨਹੀਂ, ਸਮਰਾਟ ਨੂੰ ਬਾਦਸ਼ਾਹ ਸਲਾਮਤ ਆਪ ਜੀ ਖਾਓ। ਕਹਿੰਦੇ ਨਹੀਂ। ਵਜ਼ੀਰ ਨੇ ਕਹਿਣਾ ਮੰਨ ਕੇ ਖਾਣਾ ਸ਼ੁਰੂ ਕੀਤਾ। 2 ਕੋਨੇ ਸਮਝੋ ਵੀ ਚੱਕ ਮਾਰੇ ਜਾਂ ਤੋੜ ਕੇ 2 ਕੁ ਬੁਰਕੀਆਂ ਖਾਧੀਆਂ, ਉਹਦਾ ਅੱਖਾਂ 'ਚ ਪਾਣੀ ਆ ਗਿਆ। ਬਾਦਸ਼ਾਹ ਕਹਿੰਦਾ ਮਿੱਠਾ ਹੈ? ਵਜ਼ੀਰ ਕਹਿੰਦਾ ਬਹੁਤ ਮਿੱਠਾ। ਉਹ ਅੱਖਾਂ ਬੰਦ ਕਰਕੇ ਫਲ ਨੂੰ ਖਾਈ ਜਾਂਦਾ ਹੈ। ਤੇ ਜਦੋਂ ਆਪਣਾ ਹਿੱਸਾ ਅੱਧਾ ਖਾ ਲਿਆ, ਬਾਦਸ਼ਾਹ ਨੇ ਕਿਹਾ ਮੈਨੂੰ ਵੀ ਦੇ, ਭੁੱਖ ਲੱਗੀ ਏ। ਕਹਿੰਦਾ ਨਹੀਂ ਬਾਦਸ਼ਾਹ, ਇਹ ਸਿਰਫ ਅੱਜ ਮੈਨੂੰ ਖਾਣ ਦੇ, ਇਦੋਂ ਪਹਿਲਾਂ ਸਵਾਦੀ ਮੈਂ ਕਦੀ ਖਾਧਾ ਹੀ ਨਹੀਂ। ਕਹਿੰਦਾ ਫਿਰ ਤਮਾ ਤੇ ਨਾ ਕਰ। ਉਹ ਬਾਦਸ਼ਾਹ ਦੇ ਹਿੱਸੇ ਦਾ ਵੀ ਖਾਣ ਲੱਗਾ। ਬਾਦਸ਼ਾਹ ਨੇ ਹੱਥ ਮਾਰ ਕੇ ਝਪਟ ਕੇ ਉਹ ਫਲ ਖੋਲਿਆ। ਜਦੋਂ ਬਾਦਸ਼ਾਹ ਨੇ ਮੂੰਹ 'ਚ ਪਾਇਆ ਇੱਕ ਟੁਕੜਾ, ਸੱਚੀ ਮੁੱਚੀ ਨੇ ਥੂ ਥੂ ਕਰਦਿਆਂ ਫਲ ਸੱਟ ਦਿੱਤਾ। ਕਹਿੰਦਾ ਮੂਰਖਤਾ ਹੀ, ਜ਼ਹਿਰ ਵਰਗਾ ਕੌੜਾ ਫਲ ਤੂੰ ਖਾਈ ਜਾ ਰਿਹਾ, ਮਿੱਠਾ ਜਾਣ ਕੇ ਇੰਨਾ ਕੌੜਾ। ਜੇ ਕੌੜਾ ਸੀ ਤੂੰ ਮੈਨੂੰ ਪਹਿਲਾਂ ਦੱਸ ਦਿੰਦਾ, ਥੁੱਕ ਦਿੰਦਾ। ਜਦੋਂ ਮੈਂ ਤੈਨੂੰ ਆਪਣੇ ਹੱਥ ਨਾਲ ਪਕੜਾਇਆ ਹੈ ਤੂੰ ਵਾਪਸ ਕਰ ਦਿੰਦਾ। ਵਜ਼ੀਰ ਨੇ ਗੱਲ ਬੜੀ ਸੋਹਣੀ ਕਿ ਕਹਿੰਦਾ ਬਾਦਸ਼ਾਹ ਸਲਾਮਤ, ਕਈ ਸਾਲ ਹੋ ਗਏ ਤੇਰੀ ਨੌਕਰੀ ਕਰਨਾ ਪਿਆ, ਤੁਸੀਂ ਮੈਨੂੰ ਇਹਨਾਂ ਹੱਥਾਂ ਨਾਲ ਬਹੁਤ ਮਿਠਾਸ ਦਿੱਤੀ, ਬਹੁਤ ਦਾਤਾਂ ਦਿੱਤੀਆਂ, ਤੇ ਅੱਜ ਮੈਨੂੰ ਇੱਕ ਵਾਰੀ ਤੁਸੀਂ ਕੌੜਾ ਫਲ ਦਿੱਤਾ ਹੈ। ਮੇਰਾ ਅੰਦਰ ਕਹਿ ਰਿਹਾ ਸੀ ਉਹ ਮਨਾ, ਜਿਨੇ ਇਹਨਾਂ ਹੱਥਾਂ ਨਾਲ ਇੰਨੇ ਮਿੱਠੇ ਫਲ ਦਿੱਤੇ, ਅੱਜ ਕੌੜਾ ਦੇ ਦਿੱਤਾ, ਵਾਪਸ ਨਾ ਕਰੀ, ਇਹਨੂੰ ਵੀ ਮਿੱਠਾ ਕਰਕੇ ਖਾ ਲਈ, ਇਹ ਵੀ ਬਾਦਸ਼ਾਹ ਦੀ ਦਾਤ ਹੈ। ਇਸ ਕਰਕੇ ਮੈਂ ਖਾਣਾ ਚਾਹੁੰਦਾ ਸਾਂ।
मैं आप ਨੂੰ ਇੱਕ ਬੇਨਤੀ ਕਰਾਂ ਗੁਰਮਖੋ, ਜਿਸ ਪਰਮਾਤਮਾ ਨੇ ਇੰਨੇ ਸੁੱਖ ਦਿੱਤੇ ਨੇ ਨਾ, ਕਦੀ ਦੁੱਖ ਦਾ ਫਲ ਵੀ ਉਹਦੇ ਹੱਥੋਂ ਆ ਸਕਦਾ ਹੈ। 2 ਸ਼ਲੋਕ ਮੈਂ ਪੜਾਂਗਾ ਤੇ ਉਹ ਬਿਲਕੁਲ ਢੁਕਦੇ ਨੇ ਹਜ਼ੂਰ ਦੇ ਪਰਿਵਾਰ ਤੇ। ਮੈਂ ਅਰਜ਼ ਕਰ ਰਿਹਾ, ਦੁੱਖ ਨੂੰ ਦੁੱਖ ਦੇ ਰੂਪ ਚ ਨਾ ਮੰਨਣਾ। ਗੁਰੂ ਨਾਨਕ ਸਾਹਿਬ ਦੇ ਮਾਝ ਕੀ ਵਾਰ ਚ ਸ਼ਬਦ ਹੈ, ਇੱਕ ਵਿੱਚ ਅੱਤ ਦਾ ਸੁੱਖ ਹੈ। ਮੈਨੂੰ ਪਤਾ, ਮੈਂ ਬਹੁਤ ਸਮਾਂ ਪਹਿਲਾਂ ਇਹ ਸ਼ਲੋਕ ਇੱਥੇ ਪੜ੍ਹ ਕੇ ਗਿਆ ਸਾਂ। ਇੱਕ ਵਿੱਚ ਅੱਤ ਦਾ ਸੁੱਖ ਹੈ, ਇੱਕ ਵਿੱਚ ਅੱਤ ਦਾ ਦੁੱਖ ਹੈ। ਇੱਕ ਸ਼ਲੋਕ ਵਿੱਚ ਨਦੀਆਂ ਹੋਵੈ ਧੇਨੁਆਂ, ਉਹ ਵਗਦੀਆਂ ਹੋਈਆਂ ਪਾਣੀ ਦੀਆਂ ਨਦੀਆਂ ਦੁੱਧ ਦੀਆਂ ਬਣ ਜਾਣ। ਸੁਮ ਹੋਵੇ ਦੁੱਧ ਘੀਓ, ਜਿਹੜੇ ਪਾਣੀ ਦੇ ਚਸ਼ਮੇ ਨੇ ਨਾ, ਸੁਮਦਰਦ ਸਮੁੰਦਰ ਨਹੀਂ ਚਸ਼ਮੇ, ਜਿਹੜਾ ਪਾਣੀ ਜ਼ਮੀਨ ਚੋਂ ਪਹਾੜਾਂ ਚੋਂ ਫਟ ਕੇ ਚਸ਼ਮਿਆਂ ਚੋਂ ਨਿਕਲ ਰਿਹਾ, ਇਹ ਸਾਰਾ ਘਿਓ ਬਣ ਕੇ ਵਗਣ ਲੱਗ ਪਿਆ। ਏਡਾ ਵੱਡਾ ਸੁੱਖ। ਨਦੀਆਂ ਹੋਵੇ ਧੇਨਵਾ, ਸੁਮ ਹੋਵੇ ਦੁੱਧ ਘੀਓ, ਸਗਲੀ ਧਰਤੀ ਸ਼ੱਕਰ ਹੋਵੇ, ਸਾਰੀ ਜ਼ਮੀਨ ਦੀ ਮਿੱਟੀ ਜਿਹੜੀ ਮਿੱਠੀ ਸ਼ੱਕਰ ਬਣ ਜਾਏ। ਖੁਸ਼ੀ ਕਰੈ ਨਿਤ ਜੀਓ, ਮੇਰੇ ਘਰ ਵਿੱਚ ਕਦੀ ਵੀ ਗਮੀ ਦਾ, ਦੁੱਖ ਦਾ, ਨੁਕਸਾਨ ਦਾ, ਬਿਮਾਰੀ ਦਾ ਕੋਈ ਵੀ ਸੁਨੇਹਾ ਨਾ ਮਿਲੇ। ਮੇਰੇ ਘਰ ਵਿੱਚ ਜਦੋਂ ਹੀ ਸੰਦੇਸ਼ੇ ਮਿਲਣ, ਬਸ ਖੁਸ਼ੀ ਦੇ ਮਿਲਣ। ਹੁਣ ਮੇਰੀ ਬੇਨਤੀ ਧਿਆਨ ਨਾਲ ਸੁਣਿਓ। ਇੱਕ ਪਾਸੇ ਆਨੰਦਪੁਰ ਦੀਆਂ ਖੁਸ਼ੀਆਂ ਨੂੰ ਰੱਖਿਓ, ਕਿੰਨੀ ਵੱਡੀ ਖੁਸ਼ੀ ਉਸ ਘਰ 'ਚ। ਮਹਾਰਾਜ ਕਹਿੰਦੇ ਖੁਸ਼ੀ ਕਰੈ ਨਿਤ ਜੀਓ, ਪਰਬਤ ਸੋਨਾ ਰੂਪਾ ਹੋਵੇ, ਪਹਾੜੀਆਂ ਸੋਨੇ ਤੇ ਚਾਂਦੀ ਦੀਆਂ ਬਣ ਜਾਣ, ਹੀਰੇ ਲਾਲ ਚੜਾਓ, ਉੱਥੇ ਹੀਰੇ ਤੇ ਲਾਲ ਚਮਕਦੇ ਹੋਣ। ਪਰ ਵਾਹਿਗੁਰੂ ਇੰਨਾ ਸੁੱਖ ਮੇਰੇ ਘਰ ਨੂੰ ਦੇ ਦੇਗਾ ਨਾ, ਮੈਂ ਖੁਸ਼ ਨਹੀਂ ਹੋਣਾ। ਕਿਉਂ? ਵੀ ਤੂੰ ਹੈ ਸਾਲਾਨਾ ਆਖਣ ਲਹੇ ਨਾ ਚਾਹੋ। ਮੈਂ ਤੇਰੀ ਸਿਫਤ ਕਰਾਂ, ਤੇਰੀ ਸਲੋਤਾ ਕਰਾਂ, ਮੇਰਾ ਚਾਹ ਇਹ ਬਣਿਆ ਰਹੇ ਤੇਰੀ ਬੰਦਗੀ ਕਰਾਂ। ਹੁਣ ਮੇਰੀ ਬੇਨਤੀ ਸੁਣੋ, ਦੂਜਾ ਪੱਖ ਲਈਏ। ਮਹਾਰਾਜ ਕਹਿੰਦੇ ਇੰਨਾ ਦੁੱਖ ਆ ਜਾਏ ਕਿ ਮੇਰੇ ਸਰੀਰ ਨੂੰ ਰੋਗ ਸਮਝਾਉਣ ਲਈ ਸਾਨੂੰ ਗੁਰਮੁਖੇ ਵਾਪਰਦਾ ਹੈ। ਜੇ ਦੇਖ ਹੈ ਦੁੱਖ ਲਾਈਏ, ਜੇ ਸਰੀਰ ਨੂੰ ਦੁੱਖ ਲੱਗ ਜਾਏ। ਪਾਪ ਗ੍ਰਹਿ ਦੋਇ ਰਾਹ, ਰਾਹੂ ਤੇ ਕੇਤੂ, ਵੈਸੇ ਦੇ ਅਰਥ ਹੀ ਨੇ ਸਮੇਂ ਦੀ ਚਾਲ ਉਲਟ ਹੋ ਜਾਏ। ਜਦੋਂ ਸਮੇਂ ਦੀ ਚਾਲ ਉਲਟ ਹੋਵੇ, ਸਿਆਣੇ ਕਹਿੰਦੇ ਨੇ ਖਾਲੀ ਬੰਦੂਕਾਂ ਦੀਆਂ ਨਾਲੀਆਂ ਵਿੱਚੋਂ ਵੀ ਰੌਂਦ ਚੱਲਦੇ ਹੁੰਦੇ ਆ, ਜਦੋਂ ਸਮਾਂ ਮਾੜਾ ਆ ਜਾਏ ਬੰਦੇ ਤੇ। ਮਹਾਰਾਜ ਕਹਿੰਦੇ ਜੇ ਦੇਹ ਨੂੰ ਦੁੱਖ ਲੱਗ ਜਾਏ, ਸਮੇਂ ਦੀ ਚਾਲ ਉਲਟ ਹੋਵੇ, ਆਪਣੇ ਵੀ ਮੂੰਹ ਫੇਰ ਜਾਣ, ਹਰ ਬੇਗਾਨਾ ਹੋ ਜਾਏ। ਇੱਥੋਂ ਤੱਕ ਕਿ ਜ਼ੁਲਮ ਕਰਨ ਵਾਲੇ ਰਾਜੇ ਮੇਰੇ ਪਿੱਛੇ ਪਿੱਛੇ ਚੱਲਣ, ਮੇਰੇ ਪਰਿਵਾਰ ਨੂੰ ਜਿੰਦਾ ਛੱਡਣਾ ਨਹੀਂ, ਦਿਨ ਰਾਤ ਮੇਰੇ ਮਾਰਨ ਦਾ ਯਤਨ ਕਰਨ। ਮੇਰਾ ਗੁਰਦੇਵ ਕਹਿੰਦਾ ਜੇ ਇੰਨਾ ਦੁੱਖ, ਇੰਨਾ ਜ਼ੁਲਮ ਹੀ ਹੋਵੇ, ਇੱਕ ਕਿਰਪਾ ਕਰੀ, ਜੇ ਸੁੱਖ ਵਿੱਚ ਤੇਰੀ ਯਾਦ ਨਾ ਵਿਸਰੇ ਤੇ ਏਡੇ ਵੱਡੇ ਦੁੱਖ ਵਿੱਚ ਵੀ ਤੇਰੀ ਯਾਦ ਨਾ ਵਿਸਰੇ। ਇਹ ਸ਼ਲੋਕ ਦੀ ਵਿਆਖਿਆ ਗੁਰੂ ਗੋਬਿੰਦ ਸਿੰਘ ਕਰ ਰਹੇ ਆ। ਜੇ ਦੇਖੈ ਦੁੱਖ ਲਾਈਐ, ਪਾਪ ਗ੍ਰਹਿ ਦੋਇ ਰਾਹ, ਰਤ ਪੀਣੇ ਰਾਜੇ ਸਿਰੇ ਉੱਪਰ ਰੱਖੀਐ, ਐਵੇਂ ਜਾਪੈ ਭਾਓ, ਵੀ ਤੂੰ ਹੈ ਸਾਲਾਨਾ ਆਖਣ ਲਗੇ ਨਾ ਚਾਹੋ। ਗੁਰਮਖੋ ਮੇਰੀ ਸਿਰ ਹੱਥ ਜੋੜ ਕੇ ਬੇਨਤੀ, ਜੇ ਜਿੰਨੀ ਵੀ ਇਬਾਦਤ ਬੰਦਗੀ ਵਾਲੇ ਹੋਏ ਨੇ, ਭਾਈ ਸਾਹਿਬ ਕਰਾਮਾਤ ਦੀ ਅਜ਼ਮਤ ਦੀ ਗੱਲ ਥੋੜੀ ਜੀ ਕਰਕੇ ਗਏ। ਮੈਂ ਕਹਿੰਦਾ ਏਦੂ ਵੱਡੀ ਕਰਾਮਾਤ ਕੀ ਉਹ ਗੁਰਮਖੋ, ਇੱਕ ਹਫ਼ਤੇ ਵਿੱਚ ਸਾਰਾ ਪਰਿਵਾਰ ਚਲਾ ਜਾਏ, ਗੁਰੂ ਫਿਰ ਵੀ ਰੱਬ ਦਾ ਸ਼ੁਕਰ ਕਰੇ। ਏਦੂ ਵੱਡੀ ਕੋਈ ਮਿਸਾਲ ਨਹੀਂ ਮਿਲ ਸਕਦੀ। ਮਹਾਰਾਜ ਜੀ ਨੇ ਕਿਹਾ ਥੋੜੇ ਜਿਹੇ ਅਰਥ ਦੁੱਖ ਵਿੱਚ, ਦੁੱਖ ਨੂੰ ਦੁੱਖ ਨਾ ਮੰਨੇ, ਸਿਮਰਨ ਕਰਿਓ ਦੀ ਦਾਤ ਸਮਝ ਕੇ ਸੀਨੇ ਨਾਲ ਲਾ ਲੈ। ਸੁੱਖ ਆਵੇ ਤੇ ਸੁੱਖ ਨੂੰ ਪਕੜ ਕੇ ਨਾ ਬਹਿ, ਸਦਾ ਇਹੀ ਰਹਿਣਾ ਹੈ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਦੁੱਖ ਨਾ ਮੰਨੇ, ਸੁੱਖ ਸਨੇਹ। ਥੋੜੇ ਜਿਹੇ ਅਖਰੀ ਅਰਥ, ਸੁੱਖ ਨਾਲ ਖੇਤ ਨਾ ਕਰੇ ਵੀ ਇਹਨੇ ਹੀ ਰਹਿਣਾ ਹੈ, ਨਹੀਂ ਰਹਿਣਾ ਸਦਾ ਸੁੱਖ ਨੇ। ਸੁੱਖ ਸਨੇਹ ਅਰ ਭੈ ਨਹੀਂ ਜਾ ਕੇ, ਸੁੱਖ ਨੂੰ ਪਕੜ ਕੇ ਨਾ ਬਹਿ ਤੇ ਕਿਸੇ ਕਿਸਮ ਦਾ ਭੈ ਨਾ ਕਰੇ। ਕੰਚਨ ਮਾਟੀ ਮਾਨੇ, ਸੋਨੇ ਤੇ ਮਿੱਟੀ ਵਿੱਚ ਉਹਦੀ ਬਿਰਤੀ ਵਿੱਚ ਫਰਕ ਨਾ ਪਵੇ। ਮੈਂ ਭਾਈ ਸਾਹਿਬ ਕੱਲ ਵੀ ਕਿਹਾ ਜੀ, ਅਸੀਂ ਤੇ ਕਥਾ ਹੀ ਕਰ ਸਕਨੇ ਆ। ਇਹ ਬਚਨ ਜੇ ਕਮਾਇਆ ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਪਰਿਵਾਰ ਨੇ ਕਮਾਇਆ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁੱਖ ਸਨੇ ਅਰ ਭੈ ਨਹੀਂ ਜਾਕਾ, ਕੰਚਨ ਮਾਟੀ ਮਾਨੇ ਨਹਿ ਨਿੰਦਿਆ। ਇਹ ਅੱਗੇ ਜਿੰਨੇ ਵੀ ਸ਼ਬਦ ਆਉਣਗੇ ਨਾ ਜੀ, ਇਹ ਦੁੱਖ ਸੁੱਖ ਦੀ ਵਿਆਖਿਆ ਕਰਦੇ ਆ। ਫਿਰ ਸੁਣਿਓ, ਪਹਿਲਾ ਦੋ ਤੁਕਾਂ ਨੇ, ਇੱਕ ਤੋਕੇ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁੱਖ ਸਨੇ। ਜੇ ਸੋਨਾ ਮਿਲ ਜਾਏਗਾ ਤੇ ਸੁੱਖ ਹੈ,
ਤੇ ਜੇ ਸੋਨਾ ਮਿੱਟੀ ਹੋ ਜਾਏਗਾ ਤੇ ਦੁੱਖ ਹੈ। ਬਸ ਇਹ ਦੋ ਸ਼ਬਦ ਚੇਤੇ ਰੱਖਣੇ, ਇਹ ਚ ਰਮਜ ਹੈ। ਮਹਾਰਾਜ ਕਹਿੰਦੇ ਨੇ ਕਿ ਇਸ ਤੋਂ ਅੱਗੇ ਕੰਚਨ ਮਾਟੀ ਮਾਨੈ ਨੈ ਨਿੰਦਿਆ ਹੋ ਜਾਏਗੀ ਤੇ ਦੁੱਖ ਹੈ, ਤੇ ਚਾਰ ਬੰਦੇ ਸਿਫਤਾਂ ਕਰਨਗੇ ਤੇ ਸੁੱਖ ਹੈ। ਕਿੱਡੀ ਦੋ ਸ਼ਬਦਾਂ ਦੀ ਵਿਆਖਿਆ ਏਡੇ ਕਮਾਲ ਦੀ ਕਰ ਦਿੱਤੀ। ਨੈ ਨਿੰਦਿਆ ਨੈ ਉਸਤਤ ਜਾਕੈ, ਜਿਹਦੇ ਅੰਦਰ ਕੋਈ ਨਿੰਦਿਆ ਦੀ ਪਰਵਾਹ ਨਹੀਂ, ਤੇ ਜੇ ਸਾਰੀ ਦੁਨੀਆ ਵਾਹ ਵਾਹ ਕਹੀ ਜਾਏ, ਉਹਨੂੰ ਸਿਫਤ ਦੀ ਵੀ ਕੋਈ ਪਰਵਾਹ ਨਹੀਂ। ਗੁਰਮੁਖੋ, ਉਹ ਨਿੰਦਿਆ ਸੁਣ ਕੇ ਖੀਣਤਾ ਵਿੱਚ ਨਹੀਂ ਜਾਂਦਾ, ਤੇ ਉਸਤਤ ਸੁਣ ਕੇ ਕਦੀ ਹੰਕਾਰ ਵਿੱਚ ਨਹੀਂ ਜਾਂਦਾ। ਕਿੱਡੀ ਵੱਡੀ ਬਾਤ ਹੈ। ਮੈਂ ਬੇਨਤੀ ਕੀਤੀ ਕਿ ਮਹਾਰਾਜ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਪ੍ਰਗਟ ਕੀਤਾ ਨਾ, ਤੇ ਪ੍ਰਿੰਸੀਪਲ ਸਤਬੀਰ ਸਿੰਘ ਉਹਨਾਂ ਨੇ ਇੱਕ ਜਗ੍ਹਾ ਤੇ ਕੋਟ ਕੀਤਾ ਹੈ ਕਿ ਭਾਈ ਮੱਖਣ ਸ਼ਾਹ ਜੀ ਜਦੋਂ ਗਏ, ਕਿੰਨੇ ਸਾਰੇ ਲੋਕ ਨਾਲ ਸਨ, ਰੌਲਾ ਪਾਉਂਦੇ ਗਏ, ਕਿਉਂਕਿ ਨਾਲ ਦੂਜੇ ਜਿਹੜੇ ਪਖੰਡੀ ਬੈਠੇ ਉਹਨਾਂ ਦੇ ਬੰਦੇ ਗਏ ਵੇਖਣ ਲਈ ਵੀ ਇੱਥੇ ਕੀ ਹੁੰਦਾ ਹੈ। ਜਦੋਂ ਰੌਲਾ ਪਾਉਂਦਿਆਂ ਸੁਣਿਆ ਤੇ ਗੁਰੂ ਤੇਗ ਬਹਾਦਰ ਸਾਹਿਬ ਖਾਮੋਸ਼ ਬੈਠੇ ਸਨ। ਖਾਮੋਸ਼ ਦਾ ਅਰਥ ਅੰਤਰਾਤਮੇ। ਸੇਵਾਦਾਰ ਨੂੰ ਕਹਿੰਦੇ, ਅੱਜ ਆਵਾਜ਼ਾਂ ਕਾਹਦੀਆਂ ਘਰ ਵਿੱਚ, ਇੰਨੀ ਉੱਚੀ ਆਵਾਜ਼ ਕਾਹਦੀ, ਇਹ ਖੰਡਾ ਕੌਣ ਬਣਾ ਰਿਹਾ? ਮਹਾਰਾਜ ਜੀ, ਭਾਈ ਮੱਖਣ ਸ਼ਾਹ ਜੀ ਆ ਰਹੇ ਆ। ਤੇ ਪ੍ਰਿੰਸੀਪਲ ਸਾਹਿਬ ਕਹਿੰਦੇ, ਹਜ਼ੂਰ ਨੇ ਸੇਵਾਦਾਰ ਨੂੰ ਕਿਹਾ, ਉਹਨਾਂ ਨੂੰ ਕਹੋ ਗੁਰੂ ਘਰ ਮੱਥਾ ਟੇਕਣ ਦੀ ਜਾਚ ਸਿੱਖੋ, ਰੌਲੇ ਪਾਉਂਦਿਆਂ ਨਹੀਂ ਆਈਦਾ ਹੁੰਦਾ। ਇੱਕ ਪਾਸੇ ਤੇ ਵਾਹ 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 ਹੋਣੀ। ਮੇਰੀ ਫਿਰ ਬੇਨਤੀ ਹੈ, ਨਿੰਦਿਆ ਅੰਦਰ ਨੂੰ ਤੰਗ ਕਰਦੀ, ਕਿਉਂਕਿ ਮੇਰਾ ਤੁਹਾਡਾ ਮਨ ਕਦੀ ਨਹੀਂ ਬਰਦਾਸ਼ਤ ਕਰਦਾ ਮੇਰਾ ਕੋਈ ਵਿਰੋਧੀ ਹੋਵੇ। ਮੈਂ ਚਾਹੁੰਦਾ ਹਰ ਬੰਦਾ ਮੇਰੇ ਹੱਕ ਚ ਹੋਵੇ, ਮੇਰੇ ਵਿਰੋਧ ਪਿੱਠ ਪਿੱਛੇ ਵੀ ਕੁਝ ਨਾ ਬੋਲੇ। ਪਰ ਗੁਰੂ ਕਹਿੰਦੇ ਨੇ, ਉਹ ਕਿੰਨਾ ਉੱਚਾ ਜਿਹਦੀ ਨਿੰਦਿਆ ਹੋਵੇ ਤੇ ਨਿੰਦਿਆ ਨੂੰ ਦੁੱਖ ਨਾ ਮੰਨੇ, ਤੇ ਜੇ ਉਸਤਤ ਹੋਵੇ ਉਹਨੂੰ ਸੁੱਖ ਨਾ ਮੰਨੇ। ਨਾ ਨਿੰਦਿਆ ਨਾ ਉਸਤਤ ਜਾਂ ਕਹਿ, ਲੋਭ ਲਾਲਚ ਚ ਪ੍ਰਵਿਰਤ ਨਾ ਹੋਵੇ, ਮੋਹ ਦੇ ਵਿੱਚ ਖਚਤ ਨਾ ਹੋਵੇ, ਤੇ ਹੰਕਾਰ ਤੇ ਆਕੜ ਨਾਲ ਬੋਲੇ ਨਾ। ਲੋਭ ਮੋਹ ਅਭਿਮਾਨਾ ਹਰਖ ਸੋਗ, ਹਰਖ ਹੋਵੇਗਾ ਤੇ ਸੁਖ ਹੋਣਾ, ਸੋਗ ਹੋਵੇਗਾ ਤੇ ਦੁੱਖ ਹੋਣਾ। ਹਰਖ ਸੋਗ ਤੇ ਰਹੇ ਨਿਆਰੋ ਦੁੱਖ, ਹਰਖ और खुशी और गमी तो न्यारा रहे। हरख सोगते रहे न्यारो नाहे मान। इज्जत होवेगी ते सुखी होवेगा, अपमान होवेगा ते दुखी होवेगा। मैं ताए भाई साहब क्या मैं पहला कदी इस तरह अर्थ नहीं किए, सिर्फ दो शब्दां दे दुआले घूम रहा सारा शब्द, दुख और सुख। ना है मान अपमाना, इज्जत दी कोई खुशी नहीं, ते जे चार बंदियां ने अपमान कर दिता ते कोई दुख नहीं। ना है मान अपमाना। महाराज कहते ने आशा, किसी दी आस ते ना जीए। याद रखो इस दुनिया च सिर्फ आस ही बंदे नूं तंग करदी है। इनू ध्यान नाल सुनियो, अपने परिवार तो लैके वड्डे तो वड्डे बंदे तक दी आस निराश ही करदी है। महाराज ने क्या, कबीर आशा करिए राम की अवरै आस निराश। जे आस करनी है परमात्मा दी रख, नहीं तो जिन्ना ते आस करके बैठा तेनू निराश एक दिन करनगे। आस महाराज ने परमेश्वर दी जे मन चित आस रखे हर ऊपर, ता मन चिंदे अनेक अनेक फल पाई। जे आस परमात्मा दी रख के चलेगा, मन चिंदे फल मिलणगे। जेड़ा ब्रह्म ज्ञानी है, आसा मनसा मनीषा शब्द हिंदी दा, संस्कृत दा मनीषा दा मतलब मनोकामनावां आसावां छड़ देवे। अंदर दे फुरने मेरी आ इच्छा पूरी हो जे, त्याग दे आसा मनसा सगल त्याग है। जगते रहे निराशा निर्लेप रहे। काम क्रोध जै परसै नाखिन, जिदे अंदर काम ते क्रोध स्पर्श ना करे, ते घट ब्रह्म निवासा। इनू थोड़ा जा बेनती नूं सुनियो, जो मैं शब्द वरतिया। अज भाई साहब ने जदों माता जी का जिक्र किया तो असीं आए सां, बैठे ने मेरे वीर भाई अजमेर सिंह जी खेड़ा, मैनेजर साहब, कंग साहब। तो मेरी एक इच्छा हुंदी है कि आउंदियां सार पहला माता जी नूं मत्था जरूर टेक के आईए। ठंडे बुरज ते भावें दरवाजा भी बंद होवे। एक बार इत्थे से बजुर्ग ने कहा सी, मैं दस्सिया इन्हां नूं, मैनूं याद है शायद मैं देहरादून तो रात कथा करके आया तो दिन ये सन। मन ने कहा, जे ठंडे बुरज ते बैठ के तां देखिए ना, कथा तां निगियां कपड़ियां च करने हैं। बजुर्ग से इत्थे कोई, असीं अंदर जान लगे, उन्हें पहचान लिया।
ਮੈਨੂੰ ਹੱਸ ਕੇ ਕਹਿੰਦਾ, ਭਾਈ ਜੀ ਕਿ ਮਾਂ ਨੂੰ ਮੱਥਾ ਪਹਿਲਾਂ ਟੇਕਿਆ ਕਰੋ, ਨੀਆਂ 'ਚ ਖਲੋਣ ਦੀ ਜਾਚ ਉਹੀ ਦੱਸਦੀ ਹੁੰਦੀ ਹੈ। ਗੱਲ ਤੁਸੀਂ ਦੇਖੋ, ਕਿਸੇ ਕਿਤਾਬ 'ਚ ਨਹੀਂ। ਕਹਿੰਦਾ ਇੱਥੇ ਉਹ ਕਹਿੰਦਾ 3 ਦਿਨ ਇਹ ਪੂਰੀ ਤਿਆਰੀ ਕੀਤੀ ਗਈ ਹੈ ਕਿ ਜ਼ਾਲਮ ਦੀਆਂ ਨੀਆਂ ਵਿੱਚ ਅਡੋਲ ਕਿਵੇਂ ਖਲੋਣਾ ਹੈ। ਮੇਰੇ ਮਨ ਸੀ, ਭਾਵੇਂ ਮੈਂ ਕਥਾ ਪਹਿਲਾਂ ਆਪ ਜੀ ਨਾਲ ਕੀਤੀ, ਸੱਚ ਇਹ ਵੇ ਕਿ ਜੇ ਦੁੱਖ ਤੇ ਸੁੱਖ ਵਿੱਚ, ਖਰਕ ਤੇ ਸੋਗ ਵਿੱਚ, ਮਾਨ ਤੇ ਅਪਮਾਨ ਵਿੱਚ, ਇੱਥੋਂ ਤੱਕ ਜਿਹਦੇ ਅੰਦਰ 21-22 ਸਾਲ ਲਫ਼ਜ਼ ਵਰਤਾਂ, 33 ਸਾਲ ਤੋਂ 30 ਸਾਲ ਤੱਕ ਕੋਈ ਵਾਸ਼ਨਾ ਦਾ ਫੁਰਨਾ ਵੀ ਨਹੀਂ ਉੱਠਿਆ, ਕੇਵਲ ਮਾਤ ਗੁਜਰੀ ਤੇ ਗੁਰੂ ਤੇਗ ਬਹਾਦਰ ਨੇ। ਮਾਂ ਗੁਜਰੀ ਵਰਗਾ ਸੰਸਾਰ 'ਚ ਕੋਈ ਨਹੀਂ ਜੇ। ਮੈਂ ਸੰਸਾਰ ਲਫ਼ਜ਼ ਵਰਤ ਰਿਹਾ। ਕਿਸੇ ਧਰਮ ਦੀਆਂ ਇਹ ਸਤਿਕਾਰਯੋਗ ਬੀਬੀਆਂ ਜਿਨ੍ਹਾਂ ਦੀ ਆਪਣੀ ਥਾਂ ਹੈ, ਪਰ ਸੱਚ ਇਹ ਵੇ ਦੁਨੀਆ ਵਿੱਚ ਜੇ ਜ਼ੁਲਮ ਦਾ ਟਾਕਰਾ ਕਰਕੇ, ਦੁੱਖ ਸੁੱਖ ਨੂੰ ਜ਼ਿੰਦਗੀ 'ਚ ਹੰਢਾ ਕੇ ਕਿਸੇ ਨੇ ਤਵਾਰੀਖ ਰਚੀ ਤੇ ਸਿਰਫ ਸਾਡੀ ਮਾਤ ਗੁਜਰੀ ਹੈ। ਮਾਤਾ ਜੀ ਤੋਂ ਵੱਧ ਕੁਛ ਨਹੀਂ। ਥੋੜਾ ਜਾਓ ਦਰਸ਼ਨ ਕਰੀਏ ਦੁੱਖ ਤੇ ਸੁੱਖ ਦੇ। ਇਹ ਸਭ ਕੁਝ ਉਹਨਾਂ ਦੀ 80 ਸਾਲ ਦੇ ਕਰੀਬ, ਕਿਉਂਕਿ ਉਹਨਾਂ ਦੇ ਜਨਮ ਦੇ ਸੰਬੰਧ ਵਿੱਚ ਵਿਦਵਾਨ ਕੋਈ ਕਲੀਅਰ ਨਹੀਂ। ਕੋਈ 22 ਲਿਖ ਰਿਹਾ, ਇੱਕ ਨੇ 1619 ਲਿਖਿਆ, ਮਹਾਰਾਜ ਤੋਂ ਪਹਿਲੇ ਲਿਖ ਦਿੱਤਾ, ਕੋਈ 27 ਲਿਖ ਰਿਹਾ। ਵਾਹਿਗੁਰੂ ਜੀ, ਮੈਂ ਬੇਨਤੀ ਕਰਾਂਗਾ, ਮਾਤਾ ਜੀ ਦਾ ਜਨਮ ਸਨਮਾਨਯੋਗ ਪਿਤਾ ਬਾਬਾ ਲਾਲ ਚੰਦ ਜੀ ਦੇ ਘਰ ਮਾਤਾ ਬਿਸ਼ਨ ਕੌਰ ਦੀ ਕੁੱਖ ਤੋਂ ਕਰਤਾਰਪੁਰ ਦੀ ਧਰਤੀ ਤੇ ਸੱਜਣ ਕਹਿੰਦੇ ਆ। ਇਹ ਆਪਣੇ ਮਾਤਾ ਪਿਤਾ ਜੀ ਵਿਚਕਾਰਲੀ ਸੰਤਾਨ ਨੇ। 2 ਭਰਾ ਨੇ ਮਾਤਾ ਜੀ ਦੇ। ਇੱਕ ਨੇ ਭਾਈ ਮੇਹਰ ਚੰਦ ਜੀ, ਉਸ ਤੋਂ ਬਾਅਦ ਨੇ ਮਾਤਾ ਗੁਜਰੀ ਜੀ, ਤੇ ਉਹਨਾਂ ਤੋਂ ਛੋਟੇ ਨੇ ਜਿਨ੍ਹਾਂ ਨੂੰ ਅਸੀਂ ਅਦਬ ਨਾਲ ਮਾਮਾ ਕਿਰਪਾਲ ਚੰਦ ਜੀ ਕਹਿੰਦੇ ਆ। ਮਾਮਾ ਕਿਰਪਾਲ ਚੰਦ ਜੀ ਦਿੱਲੀ ਸ਼ਹੀਦ ਹੋਏ ਸਨ। ਮਾਤ ਗੁਜਰੀ ਜੀ ਦੀ ਪਰਵਰਿਸ਼ ਮਾਂ ਨੇ ਕੀਤੀ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਅੰਮ੍ਰਿਤਸਰ ਤੋਂ ਕਰਤਾਰਪੁਰ ਆਏ। ਥੋੜਾ ਜਿਹਾ ਮੇਰੀ ਬੇਨਤੀ ਜੇ, ਮੈਂ ਆਪਾਂ ਪੰਛੀ ਝਾਤ ਮਾਂ ਜੀ ਨਾਲ ਕਰਤਾਰਪੁਰ ਤੋਂ ਚੱਲਣਾ ਤੇ ਇਸ ਬੁਰਜ ਤੱਕ ਆਪਾਂ ਪਹੁੰਚਣਾ ਚਾਹੁੰਦੇ। ਮੈਂ ਪੰਛੀ ਝਾਤ ਕਿਹਾ, ਬੜੇ ਲਾਡਾਂ ਨਾਲ ਇਕੱਲੀ ਧੀ ਸੀ ਭਾਲੀ। ਧੰਨ ਗੁਰੂ ਹਰਗੋਬਿੰਦ ਸਾਹਿਬ ਕਰਤਾਰਪੁਰ ਆਏ ਤੇ ਇੱਥੇ ਹਜ਼ੂਰ ਦੇ ਸਭ ਤੋਂ ਛੋਟੇ ਸੁਪੁੱਤਰ ਸਾਡੇ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ, ਉਹਨਾਂ ਦਾ ਵਿਵਾਹ ਸ਼ਾਦੀ ਆਨੰਦ ਕਾਰਜ ਹੋਇਆ। ਇਤਿਹਾਸ ਕਹਿੰਦਾ ਜਿਸ ਵਕਤ ਡੋਲੀ ਤੋਰਨ ਲੱਗੇ, ਭਾਈ ਲਾਲ ਚੰਦ ਜੀ ਨੂੰ, ਮਾਤਾ ਗੁਜਰੀ ਜੀ ਦੇ ਪਿਤਾ ਜੀ ਨੂੰ, 6ਵੇਂ ਸਤਿਗੁਰੂ ਨੇ ਮੀਰੀ ਪੀਰੀ ਦੇ ਦਾਤੇ ਨੇ ਆਪਣੇ ਸੀਨੇ ਨਾਲ ਲਾਇਆ। ਬਾਲੜੀ ਜੀ ਉਮਰ ਸੀ ਮਾਤਾ ਜੀ ਦੀ ਉਦੋਂ। ਤਾਂ ਆਪ ਜੀ ਨੂੰ ਪਤਾ ਹੋਣਾ, ਵਿਆਹ 11 ਸਾਲ ਦੀ ਉਮਰ 'ਚ ਤੇ ਵਿਆਹ ਹੋ ਗਿਆ। ਬਾਲੜੀ ਉਮਰ ਹੀ ਹੈ ਨਾ। ਸੀਨੇ ਨਾਲ ਲਾਇਆ। ਭਾਈ ਲਾਲ ਚੰਦ ਮਹਾਰਾਜ ਦੇ ਚਰਨਾਂ 'ਚ ਝੁਕ ਗਏ। ਤੁਰ ਲੱਗਿਆਂ ਕਹਿੰਦੇ ਨੇ ਸੱਚੇ ਪਾਤਸ਼ਾਹ, ਇਹ ਗੱਲ ਮੁੰਡੇ ਵਾਲੇ ਚੇਤੇ ਰੱਖਣ, ਮੇਰੀ ਬੇਨਤੀ ਹੈ। ਤੁਰ ਲੱਗਿਆਂ ਭਾਈ ਬਾਬਾ ਲਾਲ ਚੰਦ ਜੀ ਕਹਿੰਦੇ ਨੇ, ਸਤਿਗੁਰੂ ਮੈਂ ਆਪ ਜੀ ਦੀ ਸੇਵਾ ਨਹੀਂ ਕਰ ਸਕਿਆ, ਮੈਂ ਆਪ ਜੀ ਦੀ ਸੇਵਾ ਨਹੀਂ ਕਰ ਸਕਿਆ, ਮੇਰੀਆਂ ਗਲਤੀਆਂ ਨਾ ਚਿਤਾਰਿਓ। ਮਹਾਰਾਜ ਜੀ ਨੇ ਦੁਬਾਰਾ ਉਹਨਾਂ ਨੂੰ ਥੱਲੇ ਝੁਕਿਆਂ ਨੂੰ ਚੁੱਕ ਕੇ ਸੀਨੇ ਨਾਲ ਲਾ ਕੇ ਕਿਹਾ, ਜਿਨੇ ਆਪਣੇ ਦਿਲ ਦਾ ਟੁਕੜਾ ਆਪਣੀ ਧੀ ਅਰਪਣ ਕਰ ਦਿੱਤੀ ਹੋਏ, ਬਾਕੀ ਸੇਵਾ ਕੀ ਰਹਿ ਗਈ ਹੈ। ਜਿਸਨੇ ਤੰਜਾ ਅਰਪੁਰ ਕੀਨ, ਜਿਸਨੇ ਆਪਣੀ ਬੇਟੀ ਹੀ ਸਮਰਪਣ ਕਰ ਦਿੱਤੀ, 3 ਪਾਤਸ਼ਾਹ ਕਿਆ ਰੱਖ ਲੀਨੇ, ਉਹਨੇ ਪਿੱਛੇ ਕੀ ਰੱਖਿਆ ਹੈ। ਪਰ ਇਹ ਗੱਲ ਬੜੀ ਵੱਡੀ, ਜੇ ਮੈਂ 1-2 ਸਿਰਫ ਤੁਹਾਨੂੰ ਬੇਨਤੀਆਂ ਕਰਨੀਆਂ ਨੇ। ਅੱਜ ਵੀ ਪੁੱਤਰ ਘਰ 'ਚ ਜਨਮ ਲੈ ਜਾਏ, ਲੋਕ ਲੁੱਡੀਆਂ ਪਾਉਂਦੇ ਨੇ। ਧੀ ਘਰ ਜਨਮ ਲੈਂਦੀ ਏ ਤੇ ਮੌਤ ਪੈ ਜਾਂਦੀ। ਮੈਂ ਲਫ਼ਜ਼ ਸਖਤ ਵਰਤਣ ਲੱਗਾ। ਸਮਾਜ ਦੀ ਬੁੰਤਰ ਤੁਹਾਨੂੰ ਪਤਾ, ਜਿਸ ਦਿਨ ਬਾਬਾ ਗੁਰਦਿੱਤਾ ਜੀ ਦਾ ਜਨਮ ਹੋਇਆ, ਗੁਰੂ ਹਰਗੋਬਿੰਦ ਸਾਹਿਬ ਦੇ ਘਰ ਮਾਤਾ ਗੰਗਾ ਜੀ, ਪੁਰਾਣੇ ਬਜ਼ੁਰਗ ਮਾਈਆਂ ਕਹਿੰਦੀਆਂ ਸਨ, ਰੱਬ ਤੇਰੀ ਜੋੜੀ ਰਲਾਏ। ਹੁਣ ਕੋਈ ਨਹੀਂ ਜੋੜੀ ਦੀ ਗੱਲ। ਇਹਦਾ ਮਤਲਬ ਤੇਰੇ ਘਰ ਦੂਸਰਾ ਪੁੱਤਰ ਜਨਮ ਲਏ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਹਾ, ਨਹੀਂ ਮਾਂ ਜੀ, ਸੀਲ ਖਾਨ ਕੰਨਿਆ ਇੱਕ ਹੋਵੇ, ਤੁਸੀਂ ਮਿਹਰ ਕਰਿਓ, ਅਰਦਾਸ ਕਰੋ ਮੈਨੂੰ ਪਰਮਾਤਮਾ ਇੱਕ ਬੇਟੀ ਦੇ ਗ੍ਰਿਸ਼ਟ ਦੀ ਮੁਕੰਮਲਤਾ ਹੋ ਜਾਂਦੀ ਹੈ।
ਇੱਥੇ ਇੱਕ ਥੋੜੀ ਜਿਹੀ ਉਦਾਹਰਨ ਹੈ, ਭਾਵੇਂ ਇਸ ਨਾਲ ਸੰਬੰਧਿਤ ਨਹੀਂ। ਸਾਡੇ ਬੜੇ ਪਿਆਰੇ ਬਜ਼ੁਰਗ ਅਮਰੀਕਾ ਦੀ ਧਰਤੀ ਤੇ, ਉਹਨਾਂ ਨੇ ਇੱਕ ਜ਼ਿੰਦਗੀ ਦੀ ਘਟਨਾ ਸੁਣਾਈ, ਸੁਣਨ ਵਾਲੀ। ਅੱਜ ਕੱਲ ਸਾਡਾ ਸਮਾਜ ਕੀ ਕਰਦਾ ਹੈ, ਇਹ ਵੀ ਗੱਲਾਂ ਜ਼ਰੂਰੀ ਨੇ। ਉਹ ਵਿਆਹਣ ਵਾਸਤੇ ਨਹੀਂ ਆਉਂਦਾ, ਸੱਚੀ ਮੁੱਚੀ ਹਮਲਾਵਰ ਬਣ ਕੇ ਹੁੰਦਾ ਹੈ। ਹਮਲਾਵਰ ਹੀ ਬਣ ਕੇ ਆਉਂਦਾ ਹੈ ਨਾ। ਗਰੀਬ ਬੰਦਾ ਸੋਚਦਾ ਹੈ ਕਿ ਧੀ ਵਸ ਜਾਏ, ਧੀ ਦਾ ਦਰਦ ਬਹੁਤ ਅੰਦਰ ਨੂੰ ਵਲੇਟ ਜਾਂਦਾ ਹੈ। ਉਹ ਕਹਿੰਦੇ ਨੇ ਸ਼ਾਦੀ ਹੋਈ, ਬਰਾਤ ਤੋਰਨ ਲੱਗੇ, ਬਸ ਜਦੋਂ ਬੈਠਣ ਲੱਗੀ ਬਰਾਤ, ਤੇ ਕਹਿੰਦੇ ਨੇ ਲੜਕੀ ਦੇ ਭਰਾ ਨੇ ਤੇ ਬਾਪ ਨੇ ਅੱਗੇ ਵੱਧ ਕੇ ਉਸ ਬਜ਼ੁਰਗ ਨੂੰ, ਜਿਹਦਾ ਬੇਟਾ ਸੀ, ਹੱਥ ਜੋੜ ਕੇ ਕਿਹਾ, ਜੀ ਸਾਡੇ ਤੋਂ ਸੇਵਾ ਕਰਦੇ ਆ, ਰੋਟੀ ਪਾਣੀ ਦੀ ਕੋਈ ਭੁੱਲ ਹੋ ਗਈ ਹੋਵੇ ਸਾਨੂੰ ਬਖਸ਼ ਦਿਆ ਜੇ। ਪਿਓ ਪੁੱਤਰ ਹੱਥ ਜੋੜ ਕੇ ਕਹਿ ਰਹੇ ਨੇ, ਜਾਂ ਜਿਵੇਂ ਸਾਰੇ ਸੱਜਣ, ਕਿ ਸਾਡੇ ਤੋਂ ਕੋਈ ਭੁੱਲ ਹੋ ਗਈ, ਬਖਸ਼ ਦਿਆ ਜੇ। ਕਹਿੰਦੇ ਉਹ ਲੜਕੇ ਦਾ ਬਾਪ ਬੱਸ ਤੋਂ ਥੱਲੇ ਉਤਰ ਆਇਆ, ਉਤਰ ਕੇ ਉਹਦੀਆਂ ਅੱਖਾਂ ਭਰ ਰਹੀਆਂ। ਕਹਿੰਦੇ ਤੁਸੀਂ ਕਿਉਂ ਮਾਫੀ ਮੰਗਦੇ ਹੋ? ਸ਼ੁਕਰ ਤਾਂ ਤੁਹਾਡਾ ਕਰਨਾ ਚਾਹੀਦਾ ਹੈ, ਮੈਂ ਕਾਹਦਾ ਵੱਡਾ, ਮੈਂ ਤਾਂ ਆਪਣੀ ਬਰਾਤ ਨੂੰ 2 ਡੰਗ ਦੀ ਰੋਟੀ ਵੀ ਨਹੀਂ ਖਵਾ ਸਕਿਆ, ਤੁਹਾਡੇ ਬੂਹੇ ਤੇ ਲੈ ਕੇ ਆ ਗਿਆ। ਵੇਖੋ ਸੋਚ ਹੈ ਨਾ। ਕਹਿੰਦੇ ਮੈਂ 2 ਡੰਗ ਦੀ ਰੋਟੀ ਨਹੀਂ ਦੇ ਸਕਿਆ, ਆਪਣੇ ਰਿਸ਼ਤੇਦਾਰਾਂ ਨੂੰ ਚਾਹ ਨਹੀਂ ਪਿਆਈ, ਸਵੇਰੇ ਤੁਹਾਡੇ ਘਰ 'ਚ ਲੈ ਕੇ ਆ ਗਿਆ। ਗੁਰਮੁਖੋ ਚੇਤੇ ਰੱਖਿਓ, ਗੁਰੂ ਹਰਗੋਬਿੰਦ ਸਾਹਿਬ ਨੇ ਉੱਥੇ ਕਿਹਾ, ਨਹੀਂ ਜਿਸ ਨੇ ਧੀ ਦੇ ਦਿੱਤੀ ਬਾਕੀ ਕੀ ਹੈ। ਇਥੋਂ ਮਾਤ ਗੁਜਰੀ ਬਾਲੜੀ ਉਮਰ 'ਚ ਅੰਮ੍ਰਿਤਸਰ ਗਏ ਆ, ਗੁਰੂ ਕੇ ਮੈਂ ਰਹਿਆ ਮਾਤਾ ਜੀ, ਉੱਥੇ ਹਰਮੰਦਰ ਸਾਹਿਬ, ਉੱਥੇ ਸੱਚ ਇਹ ਵੇ ਕਿ ਸਨਮਾਨਯੋਗ ਸੱਸ ਮਾਤਾ ਨਾਨਕੀ ਨੂੰ ਤੇ ਸੱਸ ਦਾ ਬੜਾ ਆਪਸ ਵਿੱਚ ਪਿਆਰ ਸੀ। ਇਸ ਨੂੰ ਪਲ ਸਾਰੀ ਸਿੱਖਿਆ ਦਿੱਤੀ। ਇਥੋਂ ਫਿਰ ਪਿਤਾ ਗੁਰਦੇਵ ਗੁਰੂ ਹਰਗੋਬਿੰਦ ਸਾਹਿਬ ਨਾਲ ਮਾਤ ਗੁਜਰੀ ਜੀ ਆਪਣੇ ਸਾਈਂ ਨਾਲ ਕਰਤਾਰਪੁਰ ਦੀ ਜਿਹੜੀ ਜੰਗ ਹੁੰਦੀ ਉਹਦੇ ਵਿੱਚ ਸ਼ਮੂਲੀਅਤ ਕਰਦੇ ਨੇ ਗੁਰੂ ਤੇਗ ਬਹਾਦਰ। ਮਾਤਾ ਜੀ ਅੱਖਾਂ ਨਾਲ ਆਪਣੇ ਪਤੀ ਨੂੰ ਜੰਗ ਵਿੱਚ ਜੂਝਦਿਆਂ ਦੇਖਦੇ ਆ। ਇਥੋਂ ਫਿਰ ਕੀਰਤਪੁਰ ਸਾਹਿਬ ਆਉਂਦੇ ਆ। ਮੈਂ ਥੋੜਾ ਜਿਹਾ ਕਹਿ ਰਿਹਾ, ਕੀਰਤਪੁਰ ਸਾਹਿਬ ਲੰਮਾ ਸਮਾਂ, ਪਰ ਇਹ ਗੱਲ ਧਿਆਨ ਚ ਰੱਖ ਕੇ ਤੁਰਿਓ, ਕੀਰਤਪੁਰ ਸੇਵਾਦਾਰ ਨੇ, ਕੀਰਤਪੁਰ ਮਸੰਦ ਨੇ, ਕੀਰਤਪੁਰ ਦਾਸੀਆਂ ਨੇ ਸੇਵਾ ਕਰਨ ਵਾਲੀਆਂ। ਪਰ ਜਦੋਂ ਗੁਰੂ ਹਰਿਰਾਏ ਸਾਹਿਬ ਜੀ ਨੂੰ ਗੁਰਤਾ ਗੱਦੀ ਦਿੱਤੀ ਗਈ, ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਹਾ ਆਪ ਜੀ ਨੇ ਇੱਥੇ ਨਹੀਂ ਰਹਿਣਾ, ਆਪ ਜੀ ਬਕਾਲੇ ਚਲੇ ਜਾਓ। ਮਾਤਾ ਗੁਜਰੀ ਜੀ, ਮਾਤਾ ਨਾਨਕੀ ਜੀ, ਗੁਰੂ ਤੇਗ ਬਹਾਦਰ ਸਾਹਿਬ ਬਕਾਲੇ ਦੀ ਧਰਤੀ ਤੇ ਚਲੇ ਗਏ। ਗੁਰਮੁਖੋ 2 ਦਹਾਕੇ ਤੋਂ ਵੱਧ ਜੇ ਪਤੀ ਆਗਿਆ ਵਿੱਚ ਰਹਿ ਕੇ ਬੰਦਗੀ ਕੀਤੀ, ਸਿਮਰਨ ਕੀਤਾ, ਇਬਾਦਤ ਕੀਤੀ, ਮਾਤ ਗੁਜਰੀ ਵਰਗਾ ਸੰਜਮੀ ਜੀਵਨ ਕਿਸੇ ਦਾ ਨਹੀਂ ਮਿਲੇਗਾ। ਹਜ਼ੂਰ ਸੱਚੇ ਪਾਤਸ਼ਾਹ ਇਬਾਦਤ ਕਰਦੇ ਨੇ, ਮਾਤਾ ਜੀ ਬਾਹਰ ਭੋਰੇ ਦੇ ਬੈਠੇ ਰਹਿੰਦੇ ਆ। ਮੈਂ ਫਿਰ ਤੁਹਾਨੂੰ ਇਸ਼ਾਰੇ ਮਾਤਰ ਕਹਿ ਗਿਆ, ਸੰਜਮੀ ਜੀਵਨ ਸੋ ਗਿਰਹੀ ਜੋ ਨਿਗ੍ਰਹ ਕਰੇ, ਕ੍ਰਿਸ਼ਤੀ ਹੋਵੇ ਜਿਹਨੇ ਮਨ ਤੇ ਇੰਦਰੀਆਂ ਤੇ ਕਾਬੂ ਪਾਇਆ ਹੋਵੇ। ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਜਦੋਂ ਬੰਦਗੀ ਦੀ ਗੱਲ ਕਰਦੇ ਆ ਤੇ ਨਾਲ ਇਹ ਵੀ ਕਹਿੰਦੇ ਆ, ਮੇਰੇ ਮਾਤਾ ਜੀ ਨੇ ਵੀ ਬਹੁਤ ਬੰਦਗੀ ਕੀਤੀ। ਤਾਤ ਮਾਤ ਮੁਰ ਅਲਖ ਅਰਾਧਾ, ਬਹੁ ਵਿਧ ਜੋਗ ਸਾਧਨਾ ਸਾਧਾ, ਤਿੰਨ ਜੋ ਕਰੀ ਅਲਾਹ ਕੀ ਸੇਵਾ। ਬਹੁ ਵਚਨ ਕਿਹਾ, ਤਿੰਨਾਂ ਨੇ, ਮਾਤਾ ਤੇ ਪਿਤਾ ਨੇ, ਤਿੰਨ ਜੋ ਕਰੀ ਅਲਾਹ ਕੀ ਸੇਵਾ, ਤਾਂ ਤੇ ਪਏ ਪ੍ਰਸੰਨ ਗੁਰਦੇਵਾ। ਮਾਤਾ ਜੀ ਭੋਰਾ ਸਾਹਿਬ ਤੋਂ ਬਾਹਰ ਬੈਠਦੇ ਸਨ। ਜੋ ਸਾਡੇ ਵਿਦਵਾਨ ਕਹਿੰਦੇ ਆ, ਗੁਰੂ ਤੇਗ ਬਹਾਦਰ ਰੋਜ਼ ਇਬਾਦਤ ਕਰਨੀ, ਬੰਦਗੀ ਕਰਨੀ। ਪਿਆਰਿਓ, ਇੱਥੇ ਅੱਜ ਉਹ ਕੀਰਤਪੁਰ ਸਾਹਿਬ ਵਾਲੀਆਂ ਦਾਸੀਆਂ ਨਹੀਂ, ਇੱਥੇ ਉਹ ਮਸੰਦ ਨਹੀਂ। ਸੱਚ ਇਹ ਵੇ ਕਿ ਘਰ ਦੇ 3 ਜੀ ਨੇ, ਬਸ ਮਾਂ ਹੈ, ਹਜ਼ੂਰ ਆਪ ਨੇ ਤੇ ਮਾਤਾ ਗੁਜਰੀ ਜੀ ਨੇ। ਇੱਥੇ ਫਿਰ ਬਾਬਾ ਬਕਾਲਾ ਸਾਹਿਬ ਭਾਈ ਮੱਖਣ ਸ਼ਾਹ ਨੇ ਹਜ਼ੂਰ ਨੂੰ ਪ੍ਰਗਟ ਕੀਤਾ। ਜਦੋਂ ਗੁਰੂ ਜੋਤ ਆਈ, ਸੱਚ ਇਹ ਵੇ ਸੰਗਤਾਂ ਦਾ ਬਹੁਤ ਵੱਡਾ ਇਕੱਠ ਹੋਇਆ। ਸੇਵਾਦਾਰ ਵੀ ਆ ਗਏ, ਸਰਦਾਲੂ ਵੀ ਆ ਗਏ, ਦਾਸੀਆਂ ਵੀ ਸੇਵਾ ਕਰਨ ਵਾਲੀਆਂ ਆ ਗਈਆਂ। ਇੱਥੇ ਮਾਤ ਗੁਜਰੀ ਜੀ ਨੇ, ਧਿਆਨ ਨਾਲ ਸੁਣਿਓ, ਆਪਣੇ ਪਤੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ ਵਿਆਹੁਣ ਆਏ, ਡੋਲੀ ਲੈ ਕੇ ਆਏ, ਉਦਣ ਦੇਖਿਆ, ਭੋਰੇ 'ਚ ਬੈਠਿਆਂ ਇਬਾਦਤ ਕਰਦਿਆਂ ਦੇਖਿਆ। ਅੱਜ ਪਹਿਲੀ ਵਾਰ ਆਪਣੀ ਪਤੀ ਦੇ ਚੱਲੀ ਹੋਈ ਗੋਲੀ ਵੀ ਮਾਤ ਗੁਜਰੀ ਨੇ ਦੇਖੀ। ਸਕੇ ਭਤੀਜੇ ਨੇ ਗੋਲੀ ਚਲਾਈ, ਬਾਬਾ ਧੀਰਮਲ ਜੀ ਨੇ ਛੂ ਕੇ ਨਿਕਲ ਗਈ। ਸ਼ੀਏ ਮਸੰਦ ਦੇ ਨੇ ਚਲਾਈ ਤੇ ਧੀਰਮਲ ਦੇ ਕਹਿਣ ਤੇ ਚਲਾਈ।
ਪਰ ਅਸੀਂ ਇਹਨੂੰ ਪਾਣੇ ਧੀਰਮਲ ਦੇ ਖਾਤੇ ਖਾਂ। ਉਹਨੇ ਚਲਵਾ ਕੇ ਛੂਹ ਕੇ ਨਿਕਲ ਗਈ, ਪਰ ਮਾਂ ਜੀ ਬਿਲਕੁਲ ਉਤੇਜਿਤ ਨਹੀਂ ਹੋਏ। ਇਥੋਂ ਹਜ਼ੂਰ ਪਰਿਵਾਰ ਸਮੇਤ ਅੰਮ੍ਰਿਤਸਰ ਜਾਂਦੇ ਆ, ਮਸੰਦ ਦਰਵਾਜ਼ੇ ਬੰਦ ਕਰਕੇ ਚਲੇ ਜਾਂਦੇ ਆ। ਮਾਤ ਗੁਜਰੀ ਜੀ ਨਾਲ ਨੇ। ਇਥੋਂ ਪਿੰਡ ਵੱਲੇ ਜਾਂਦੇ ਆ, ਮਾਤ ਜੀ ਨਾਲ ਨੇ। ਗੁਰਮੁਖੋ ਮਾਤਾ ਜੀ ਨੇ ਮਾਖੋਵਾਲ ਵਸਦਾ ਚੱਕ ਨਾਨਕੀ ਵਸਦਾ ਦੇਖਿਆ। ਉਹਨੇ ਉਹ ਵੀ ਸਮਾਂ ਤੱਕਿਆ, ਹਜ਼ੂਰ ਦੇ ਸੀਸ ਦੇ ਉੱਪਰ ਚੌਰ ਹੁੰਦੀ ਹੈ। ਸਭ ਕੁਝ ਸੁੱਖ ਘਰ ਦਾ ਦੇਖਿਆ। ਤੇ ਸੱਚ ਇਹ ਵੇ, ਹਰ ਮਾਂ ਦੀ ਇੱਕ ਇੱਛਾ ਹੁੰਦੀ ਹੈ ਔਰਤ ਦੀ ਕਿ ਮੇਰੇ ਘਰ ਸੰਤਾਨ ਹੋਵੇ। ਮੈਂ ਬੇਨਤੀ ਕੀਤੀ ਹਰ ਔਰਤ ਦੀ। ਇੱਥੋਂ ਤੱਕ ਗੁਰਮੁਖੋ ਮਾਤਾ ਸਾਹਿਬ ਕੌਰ ਜੀ ਦਾ ਜਦੋਂ ਕਾਰਜ ਹੋਇਆ, ਇਹੀ ਕਿਹਾ ਸੀ ਨਾ ਕਿ ਜਿਸਮਾਨੀ ਰਿਸ਼ਤਾ ਨਹੀਂ, ਤੁਸੀਂ ਘਰ 'ਚ ਰਹੋਗੇ। ਇਹ ਸੁਣਨ ਦੇ ਬਾਵਜੂਦ ਵੀ ਇੱਕ ਦਿਨ ਔਰਤ ਦੇ ਧੁਰ ਅੰਦਰੋਂ ਇੱਕ ਖਿਆਲ ਉਪਜਿਆ ਸੀ, ਮੇਰੀ ਕੁੱਖ ਵਿੱਚ ਵੀ ਸੰਤਾਨ ਹੋਣੀ ਚਾਹੀਦੀ। ਔਰਤ ਹੈ ਨਾ, ਉਹਦੀ ਮੁਕੰਮਲਤਾ ਤਾਂ ਹੈ। ਮੇਰੇ ਘਰ ਸੰਤਾਨ ਹੋਏ। ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਨਾ ਜੀ ਕਹਿਣ ਲੱਗੇ, ਮੈਂ ਇਹੋ ਜਿਹਾ ਪੁੱਤਰ ਦੇ ਕੇ ਜਾਵਾਂਗਾ ਜਿਹਦੀ ਕਦੀ ਵੀ ਮੌਤ ਨਹੀਂ ਹੋਵੇਗੀ, ਤੇਰੀ ਕੁੱਖ ਕਦੀ ਖਾਲੀ ਨਹੀਂ ਹੋਵੇਗੀ। ਖਾਲਸਾ ਝੋਲੀ 'ਚ ਪਾ ਦਿੱਤਾ। ਮੈਂ ਸੰਖੇਪ ਬੇਨਤੀ ਕਰਾਂ, ਹੁਣ ਯਾਦ ਰੱਖਿਓ, ਬਾਬਾ ਬਕਾਲਾ ਸਾਹਿਬ ਦੇ ਉਹ ਵੀ ਦਿਨ ਮਾਤਾ ਜੀ ਨੇ ਹਜ਼ੂਰ ਨਾਲ ਦੇਖੇ, ਜਦੋਂ ਸਿਰਫ 3-4 ਜੀ ਨੇ, ਕੋਈ ਇੰਨਾ ਕੁਛ ਸੇਵਕ ਦਾਸ ਨਹੀਂ। ਆਨੰਦਪੁਰ ਸਾਹਿਬ ਕੁੱਗ ਵਸਦਾ ਵੇਖਿਆ। ਗੁਰਮੁਖੋ ਉਹੀ ਮਾਤਾ ਆਪਣੇ ਪਰਿਵਾਰ ਸਮੇਤ ਹਜ਼ੂਰ ਸੱਚੇ ਪਾਤਸ਼ਾਹ ਪਟਨਾ ਸਾਹਿਬ ਦੀ ਧਰਤੀ ਤੇ ਗਏ। ਤੇ ਸੱਚ ਐਵੇਂ ਮਾਤਾ ਗੁਜਰੀ ਜੀ ਦੀ 43 ਸਾਲ ਦੀ ਉਮਰ, ਕਈ ਕਹਿੰਦੇ ਆ 42 41, ਇਸ ਤਰ੍ਹਾਂ ਕਹਿੰਦੇ। ਇਹਦਾ ਮਤਲਬ 40 ਸਾਲ ਤੋਂ ਵੱਧ ਉਮਰ ਜਦੋਂ ਮਾਂ ਜੀ ਦੇ ਘਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਆਗਮਨ ਹੋਇਆ ਹੈ। ਬੜੀ ਖੁਸ਼ੀ ਸੀ ਉਦੋਂ, ਪਰ ਪਤੀ ਘਰ ਨਹੀਂ ਸਨ। ਹਜ਼ੂਰ ਵਾਪਸ ਆਉਂਦੇ ਆ ਪਟਨਾ ਸਾਹਿਬ, ਪਰਿਵਾਰ ਆਨੰਦਪੁਰ ਸਾਹਿਬ ਲੈ ਕੇ ਹੁੰਦੇ ਆ। ਗੁਰਮੁਖੋ ਇਸ ਆਨੰਦਪੁਰ ਦੀਆਂ ਖੁਸ਼ੀਆਂ ਪਤੀ ਵੇਲੇ ਵੀ ਦੇਖੀਆਂ, ਹਰ ਸੁੱਖ ਦੇਖਿਆ। ਅੱਜ ਉਸ ਮਾਤਾ ਨੇ ਇਹ ਵੀ ਦੇਖਿਆ ਕਿ ਕਸ਼ਮੀਰ ਦੇ ਪੰਡਿਤ ਆ ਕੇ ਫਰਿਆਦ ਕਰ ਰਹੇ ਆ। ਇਹ ਭੋਰਾ ਸਾਹਿਬ ਦੇ ਅੱਗੇ ਸਥਾਨ ਹੈ ਨਾ ਮਹਾਰਾਜ ਦਾ, ਜਿੱਥੇ ਫਰਿਆਦ ਕੀਤੀ ਆਨੰਦਪੁਰ ਸਾਹਿਬ। ਮੈਂ ਆਪ ਨੂੰ ਬੇਨਤੀ ਕਰਾਂਗਾ, ਇਹਨੂੰ ਮਹਿਸੂਸ ਕਰਕੇ ਦੇਖੀਏ। ਇੱਕ ਔਰਤ ਨੂੰ ਪੁੱਛ ਕੇ ਦੇਖੋ ਉਹਦੇ ਪਤੀ ਬਾਰੇ। ਜਦੋਂ ਕਹਿੰਦੇ ਨੇ ਹਜ਼ੂਰ ਆਨੰਦਪੁਰ ਸਾਹਿਬ ਦੀ ਧਰਤੀ ਤੋਂ ਤੁਰਨ ਲੱਗੇ, ਇਹ ਵੀ ਪਤਾ ਹੈ ਕਿ ਵਾਪਸ ਹੁਣ ਆਉਣਾ ਨਹੀਂ। ਆਪ ਵਿਦਿਆ ਕਰਨ ਗਏ ਮਾਤਾ ਜੀ। ਤੇ ਮੈਂ ਅੱਜ ਜਦੋਂ ਭੋਰਾ ਸਾਹਿਬ ਆਪਣਾ ਬੁਰਜ ਤੇ ਮੇਰੇ ਮਨ ਚ ਆਇਆ ਕਿ ਮਾਂ 9 ਸਾਲ ਦਾ ਪੁੱਤਰ ਸੀ ਤੇ ਪਤੀ ਦਾ ਸੀਸ ਤੇਰੇ ਕੋਲ ਆਇਆ। ਅੱਜ 9 ਸਾਲ ਦਾ ਤੇਰਾ ਵੱਡਾ ਪੁੱਤ ਹੈ, 7 ਸਾਲ ਦਾ ਛੋਟਾ ਹੈ, ਤੇ ਦੋਨਾਂ ਨੂੰ ਗੋਦ 'ਚ ਲੈ ਕੇ ਬੈਠੀ ਹੋਈ ਹੈ। ਕਦੀ ਆਪਣੇ ਪੁੱਤਰ ਨੂੰ 9 ਸਾਲ ਦੀ ਉਮਰ 'ਚ ਇਸ ਤਰ੍ਹਾਂ ਦੇਖਿਆ? ਹਜ਼ੂਰ ਸੱਚੇ ਪਾਤਸ਼ਾਹ ਆਨੰਦਪੁਰ ਸਾਹਿਬ ਦੀ ਧਰਤੀ ਤੋਂ ਦਿੱਲੀ ਨੂੰ ਗਏ। ਗੁਰਮੁਖੋ ਸ਼ਹਾਦਤ ਦਾ ਜਾਮ ਪੀਤਾ। ਵਾਪਸ ਹਜ਼ੂਰ ਦਾ ਸਿਰਫ ਸੀਸ ਆਇਆ ਹੈ। ਮੈਂ ਜ਼ਿਆਦਾ ਡੀਟੇਲ 'ਚ ਨਹੀਂ, ਪਰ ਇਸ ਗੱਲ ਨੂੰ ਧਿਆਨ 'ਚ ਲੈ ਕੇ ਤੁਰਿਓ। ਕਦੀ ਅੱਤ ਦਾ ਸੁੱਖ ਹੈ, ਆਨੰਦਪੁਰ ਸਾਹਿਬ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਨੇ। ਤੇ ਜੇ ਦੁਨੀਆ ਦੀ ਨਜ਼ਰ ਦੇਖੋ, ਏਦੂ ਵੱਡਾ ਦੁੱਖ ਹੀ ਹੁੰਦਾ ਵੀ ਪਤੀ ਦਾ ਕੇਵਲ ਸਿਰ ਹੀ ਖਾਰੀ ਵਿੱਚ ਪਾ ਕੇ ਆਇਆ ਹੋਵੇ। ਮਾਤਾ ਜੀ ਨੇ ਉਹ ਵੀ ਦੇਖਿਆ। ਜਦੋਂ ਸੀਸ ਆਉਂਦਾ ਗੁਰੂ ਗੋਬਿੰਦ ਰਾਏ 9 ਸਾਲ ਦੇ ਨੇ, ਹਜ਼ੂਰ ਨੂੰ ਮੱਥਾ ਪੁੱਤਰ ਟੇਕਦਾ ਹੈ। ਮਾਂ ਨਾਨਕੀ ਪੁੱਤਰ ਦੇ ਸੀਸ ਤੇ ਹੱਥ ਰੱਖਦੀ, ਸਿਰਫ ਸੀਸ ਹੀ ਇਕੱਲਾ। ਤੇ ਮਾਤ ਗੁਜਰੀ ਜੀ ਜਦੋਂ ਦੇਖਦੇ ਆ ਭਾਈ ਜੈਤਾ ਜੀ ਕੋਲ, ਮੈਂ ਕਦੀ ਦੇਖੋ ਕਿਵੇਂ ਫੇਸ ਕੀਤਾ ਹੋਵੇਗਾ। ਮੈਂ ਤਾਂ ਕਿਹਾ ਇਹ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਇਹਦੀ ਵਿਆਖਿਆ ਸਿਰਫ ਗੁਰੂ ਤੇਗ ਬਹਾਦਰ ਦਾ ਪਰਿਵਾਰ ਹੀ ਕਰ ਸਕਦਾ ਹੈ। ਪਤੀ ਦਾ ਸੀਸ ਹੈ ਜਿਹੜਾ ਲੈ ਕੇ ਆਇਆ, ਉਹ ਦੇਖ ਰਿਹਾ ਹੈ। ਸਾਡਾ ਇਤਿਹਾਸ ਕਹਿੰਦਾ ਮਾਤ ਗੁਜਰੀ ਜੀ ਦੀਆਂ ਅੱਖਾਂ ਚੋਂ ਪਾਣੀ ਨਹੀਂ। ਪਤਾ ਨਹੀਂ ਕਿੰਨਾ ਕੁ ਜੇਰਾ ਅੰਦਰ ਇਸ ਸਰੀਰ ਦਾ। ਮੈਂ ਤਾਂ ਕਿਹਾ ਦੁਨੀਆ ਵਿੱਚ ਕੋਈ ਇਹੋ ਜਿਹੀ ਸ਼ਖਸੀਅਤ ਨਹੀਂ ਜਿਹਨੇ ਪਤੀ ਵੀ ਦੇਖਿਆ ਹੋਵੇ ਸਿਰਫ ਸੀਸ, ਤੇ ਜਿਹਨੇ ਪੋਤਰਿਆਂ ਨੂੰ ਵੀ ਉਤੋਂ ਸ਼ਹੀਦ ਹੁੰਦਿਆਂ ਦੇਖਿਆ ਹੋਵੇ।
ਮਾਤਾ ਜੀ ਨੇ ਸੀਸ ਦੇਖਿਆ, ਸਿਰਫ ਹੱਥ ਜੋੜ ਕੇ ਨਮਸਕਾਰ ਕਰਕੇ ਇੰਨੇ ਸ਼ਬਦ ਕਹੇ, ਸਤਿਗੁਰੂ ਤੁਹਾਡੀ ਨਿਭ ਗਈ, ਮੇਰੀ ਗੁਜਰੀ ਦੀ ਵੀ ਨਿਭ ਜਾਏ। ਯਾਦ ਰੱਖਿਓ 1675 ਤੋਂ ਲੈ ਕੇ 1704 ਤੱਕ, ਚਲੋ 1 ਸਾਲ ਦਾ ਫਰਕ ਸਾਡੇ ਵਿਦਵਾਨ ਸੰਮਤ ਦਾ ਪਾਉਂਦੇ ਆ, ਪਰ ਦੇਖੋ ਤੁਸੀਂ 25 ਸਾਲ ਉਹ ਤੇ 4 ਹੋਰ ਲਾ ਲਓ, 29 ਸਾਲ ਦੇ ਕਰੀਬ ਮਾਤਾ ਜੀ ਆਪਣੇ ਪਤੀ ਗੁਰਦੇਵ ਦੀ ਸ਼ਹਾਦਤ ਤੋਂ ਬਿਨਾ ਬਾਅਦ ਇਸ ਮ੍ਰਿਤ ਮੰਡਲ 'ਚ ਰਹੇ ਆ। ਮਾਤਾ ਜੀ ਨੇ ਇੰਨੀ ਚੜ੍ਹਦੀ ਕਲਾ ਉਹਨਾਂ ਦੀ ਕਿ ਆਪਣੀਆਂ ਅੱਖਾਂ ਨਾਲ ਉਹਨਾਂ ਨੇ ਪੁੱਤਰ ਨੂੰ ਚੜ੍ਹਦੀ ਕਲਾ 'ਚੋਂ ਦਿਨ ਦੇਖ ਕੇ ਪੌਂਟਾ ਸਾਹਿਬ ਮਾਤਾ ਜੀ ਗਏ ਨਾਲ, ਭੰਗਾਣੀ ਦਾ ਯੁੱਧ ਜਿੱਥੇ ਹੋਇਆ, ਦੁਬਾਰਾ ਆਨੰਦਪੁਰ ਸਾਹਿਬ ਆਏ। ਇੱਥੇ ਮਾਤਾ ਜੀ ਦੇ ਹੁਕਮਨਾਮੇ ਮਿਲਦੇ ਨੇ ਜਿਨ੍ਹਾਂ ਵਿੱਚ ਬੜੀ ਚੜ੍ਹਦੀ ਕਲਾ ਦੀ ਗੱਲ ਮਾਤਾ ਜੀ ਕਰਦੇ ਆ। ਗੁਰਮੁਖੋ ਸਮਾਂ ਆਇਆ, ਘਰ ਨੂੰ ਆਈਆਂ ਮਾਤਾ ਸੁੰਦਰੀ ਜੀ, ਮਾਤਾ ਜੀਤੋ ਜੀ, ਕਿਉਂਕਿ ਸ਼੍ਰੋਮਣੀ ਕਮੇਟੀ ਦੇ ਛਪੇ ਹੋਏ ਇਤਿਹਾਸ ਵਿੱਚ ਵੀ ਬਾਬਾ ਜੁਝਾਰ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਮਾਤਾ ਜੀਤੋ ਜੀ ਦੀ ਕੁੱਖ ਚੋਂ ਨੇ, ਤੇ ਸਨਮਾਨਯੋਗ ਬਾਬਾ ਅਜੀਤ ਸਿੰਘ ਜੀ ਮਾਤਾ ਸੁੰਦਰੀ ਦੀ ਕੁੱਖ ਵਿੱਚੋਂ ਨੇ। 2 ਸਾਲ ਦਾ ਛੋਟਾ ਪੋਤਾ ਹੈ, ਸਭ ਤੋਂ ਛੋਟਾ, ਜਿਸ ਵਕਤ ਨੂੰਹ ਦਾ ਅਕਾਲ ਚਲਾਣਾ ਹੋਇਆ ਹੈ। 2 ਸਾਲ ਬਣਦੇ ਨੇ ਜੀ। ਨੂੰਹ ਦਾ ਸੰਸਕਾਰ ਕਰਕੇ ਹਜ਼ੂਰ ਗੁਰੂ ਗੋਬਿੰਦ ਸਿੰਘ ਮਹਾਰਾਜ ਇਉਂ ਸ਼ਬਦ ਵਰਤਾਂ ਆਪਣੇ ਮਹਿਲ ਦਾ ਸੰਸਕਾਰ ਕਰਕੇ ਜਦੋਂ ਵਾਪਸ ਆਉਂਦੇ ਆ, ਪੋਤਿਆਂ ਦਾ ਲਗਾਅ ਦਾਦੀ ਨਾਲ ਬਹੁਤ ਹੁੰਦਾ ਹੈ। ਉਸ ਰਾਤ ਕਹਿੰਦੇ ਨੇ ਸੰਸਕਾਰ ਤੋਂ ਬਾਅਦ ਬਾਬਾ ਫਤਿਹ ਸਿੰਘ ਜੀ ਦੁੱਧ ਪੀਂਦੇ ਸਨ, ਉਦੋਂ ਜੇ ਮਾਂ ਦਾ, ਸ਼ੀਤਲ ਸਾਹਿਬ ਨੇ ਲਿਖਿਆ, ਦੁੱਧ ਪੀਂਦੇ ਸਨ ਉਹਨਾਂ ਦਿਨਾਂ 'ਚ ਮਾਂ ਦਾ। ਜਦੋਂ ਸੰਸਕਾਰ ਕਰਕੇ ਵਾਪਸ ਆਏ, ਉਸ ਦਿਨ ਮਾਂ ਨੇ ਇੱਕ ਨੂੰ ਆਪਣੀ ਖੱਬੀ ਵੱਖੀ ਨਾਲ ਪਾਇਆ, ਇੱਕ ਨੂੰ ਸੱਜੀ ਵੱਖੀ ਨਾਲ ਪਾਇਆ। ਸੱਚ ਇਹ ਵੇ ਜੋਤੀ ਸਰੂਪ ਚਿਖਾ ਚੁਣ ਤੱਕ ਮਾਂ ਦੇ ਸੱਜੇ ਤੇ ਖੱਬੇ ਹੀ ਰਹੇ ਨੇ। ਬਾਬਾ ਫਤਿਹ ਸਿੰਘ ਜੀ ਰਾਤ ਨੂੰ ਜਦੋਂ ਮਾਂ ਨੂੰ ਲੱਭਦੇ ਆ, ਦੁੱਧ ਦੇ ਲਈ ਪੂਣੀ ਪੈਂਦੀ ਹੈ, ਮਾਤਾ ਗੁਜਰੀ ਜੀ ਰੂੰ ਦੀ ਪੂਣੀ ਭੇਣੀ, ਰੂੰ ਭਿਉਂ ਕੇ ਆਪਣੇ ਪੋਤੇ ਦੇ ਮੂੰਹ 'ਚ ਪਾਉਂਦੀ ਹੈ। ਗੁਰਮੁਖੋ ਸਮਾਂ ਆਇਆ, ਆਨੰਦਪੁਰ ਸਾਹਿਬ ਦੇ ਘੇਰੇ ਪਏ। ਮੈਂ ਆਪ ਨੂੰ ਬੇਨਤੀ ਕਰਾਂਗਾ ਕਿ ਮੈਂ ਸਿਰਫ ਇੱਕੋ ਮਾਤਾ ਜੀ ਦਾ ਜ਼ਿਕਰ ਕੀਤਾ ਹੈ। ਆਨੰਦਪੁਰ ਸਾਹਿਬ ਦੇ ਘੇਰੇ ਪਏ, ਜੋ ਭਾਈ ਸਾਹਿਬ ਵੀ ਤੁਹਾਨੂੰ ਹਰ ਸਾਲ ਦਾਸ ਵੀ ਯਤਨ ਕਰਦਾ ਹੈ। 6 ਪੋਹ ਦੀ ਰਾਤ ਨੂੰ ਸਾਰਾ ਪਰਿਵਾਰ ਇਕੱਠਾ ਹੋਇਆ। ਹਜ਼ੂਰ ਨੇ ਫੈਸਲਾ ਕਰ ਲਿਆ, ਸਿੱਖਾਂ ਨੇ ਕਿਹਾ ਆਨੰਦਪੁਰ ਸਾਹਿਬ ਛੱਡ ਦੇਣਾ ਹੈ। ਤੇ ਆਪ ਸਭ ਨੂੰ ਪਤਾ ਹੈ, ਮੈਂ ਹਰ ਸਾਲ ਕਹਿਣਾ ਕਿ ਸ਼ਹੀਦਾਂ ਦੇ ਥਾਂ ਤੇ, ਫਿਰ ਬੇਨਤੀ ਸੁਣਿਓ, ਪੰਥਕ ਰੂਪ ਚ ਕਹਿ ਰਿਹਾ, ਐਵੇਂ ਨਹੀਂ ਕੋਈ ਮੜੀ ਮੱਠੀ ਬਣਾ ਲਈ ਸਾਡਾ ਸ਼ਹੀਦ ਹੈ। ਜਦੋਂ ਵੀ ਗੁਰੂ ਸਾਹਿਬ ਦੇ ਸਥਾਨ ਤੇ ਜਾਓ, ਸ਼ਹੀਦਾਂ ਦੇ ਸਥਾਨ ਤੇ, ਗੁਰੂ ਸਾਹਿਬ ਦੇ ਕਿਸੇ ਸੀਸਗੰਜ, ਉੱਥੇ ਸੁਰਤ ਨੂੰ ਟਿਕਾ ਕੇ ਬੰਦਗੀ ਜ਼ਰੂਰ ਕਰੋ, ਥੋੜਾ ਸਮਾਂ ਵੀ, ਕਿਉਂਕਿ ਉੱਥੇ ਜਿਹੜੀ ਕਲਾ ਵਰਤਦੀ ਉਹ ਸੰਸਾਰ ਵਿੱਚ ਕਿਤੇ ਨਹੀਂ ਵਰਤੀ। ਹੁਣ ਆਪ ਜੀ ਸ਼ਹੀਦਾਂ ਦੇ ਥਾਂ ਤੇ ਹੋ। ਜਦੋਂ ਅਸੀਂ ਨਾਸ਼ਵਾਨਤਾ ਦੀ ਗੱਲ ਕਰਨੇ ਆ, ਕਥਾ ਸਾਰੀ ਮੈਂ ਵੀ ਸੁਣਾਉਣਾ ਭਾਈ ਸਾਹਿਬ ਵੀ, ਕਿ ਲਾਲਾਂ ਨੂੰ ਸ਼ਹੀਦ ਕੇ ਨੀਆਂ 'ਚ ਚਿਣਿਆ, ਨੀਆਂ ਡਿੱਗੀਆਂ, ਜ਼ਿਬਾ ਕੀਤਾ ਗਿਆ। ਅਸੀਂ ਸਾਰੇ ਪ੍ਰਸੰਗ ਸੁਣਾਉਂਦੇ ਆ ਕਿ ਉਹਨਾਂ ਨੂੰ ਚਿਖਾ ਦੇ ਵਿੱਚ ਜੋਤੀ ਸਰੂਪ ਸੰਸਕਾਰ ਕੀਤਾ ਗਿਆ। ਸਾਰੀ ਕਥਾ ਸੁਣਾਉਣ ਤੋਂ ਬਾਅਦ ਫਿਰ ਵੀ ਅਸੀਂ ਕਹਿੰਦੇ ਆ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਾਡੇ ਤੇ ਮਿਹਰ ਪੈ ਕਰਦੇ ਆ। ਕਿਉਂ ਕਹਿੰਦੇ ਆ? ਇਹ ਗੱਲ ਯਾਦ ਰੱਖਿਓ, 5 ਖੰਡਾਂ ਵਿੱਚ ਸੂਰਮਿਆਂ ਦਾ ਵਾਸਾ ਕਰਮਖੰਡ ਵਿੱਚ ਹੈ, ਤੇ ਕਰਮਖੰਡ ਤੇ ਸੱਚਖੰਡ ਦੀ ਇੱਕੋ ਪੌੜੀ, 2 ਪੌੜੀਆਂ ਨਹੀਂ। ਹਰ ਖੰਡ ਦੀ ਇੱਕ ਪੌੜੀ ਹੈ, ਪਰ ਤਿੰਨਾਂ ਖੰਡਾਂ ਦੀ, ਧਰਮਖੰਡ ਦੀ ਵੱਖਰੀ, ਇਹ ਗਿਆਨਖੰਡ ਦੀ ਵੱਖਰੀ, ਸਰਮਖੰਡ ਦੀ ਵੱਖਰੀ, ਪਰ ਕਰਮਖੰਡ ਤੇ ਸੱਚਖੰਡ ਇੱਕੋ ਪੌੜੀ ਵਿੱਚ ਨੇ। ਜਿਹੜੇ ਕਰਮਖੰਡ ਦੇ ਵਸਨੀਕ ਹੁੰਦੇ ਨੇ, ਮੌਤ ਵੀ ਉਹਨਾਂ ਨੂੰ ਮਾਰ ਨਹੀਂ ਸਕਦੀ। ਨਾ ਉਹ ਮਰੇ ਨਾ ਠਾਗੇ ਜਾਹੇ, ਜਿਨ ਕੈ ਰਾਮ ਵਸੈ ਮਨ ਮਾਹੇ। ਮਾਤਾ ਜੀ ਦੋਨਾਂ ਪੋਤਰਿਆਂ ਨੂੰ ਲੈ ਕੇ
ਆਨੰਦਪੁਰ ਸਾਹਿਬ ਦੀ ਧਰਤੀ ਤੋਂ ਚੱਲਦੇ ਆ। ਤੇ ਯਾਦ ਰੱਖਿਓ, ਕਰਤਾਰਪੁਰ ਸਾਹਿਬ ਦੀ ਧਰਤੀ ਤੋਂ ਇਹ ਮਾਂ ਚੱਲੀ ਹੈ ਆਪਣੇ ਮਾਪਿਆਂ ਦੇ ਘਰ। ਤਕਰੀਬਨ 11 ਸਾਲ ਮੈਂ ਤਕਰੀਬਨ ਵਰਤ ਰਿਹਾ ਵਾਂ, ਲਾਗੇ ਚਾਗੇ 11 ਸਾਲ ਮਾਪਿਆਂ ਦੇ ਘਰ ਕੱਢਿਆ ਤੇ 80 ਸਾਲ ਦੇ ਕਰੀਬ 80 ਸਾਲ ਦੇ ਕਰੀਬ ਹੋ ਗਿਆ ਗੁਰਮੁਖੋ। 70 ਸਾਲ ਹੋ ਗਏ ਨੇ ਇਸ ਮਾਤ ਗੁਜਰੀ ਨੂੰ ਗੁਰੂ ਨਾਨਕ ਦੇ ਘਰ ਦੇ ਵਿੱਚ ਆਇਆ ਹੋਇਆ। ਕਿਹੜੀ ਚੀਜ਼ ਜਿਹੜੀ ਉਹਨਾਂ ਨੇ ਦੇਖੀ? ਪਤੀ ਨੂੰ ਗੱਦੀ ਤੇ ਬੈਠਿਆਂ ਦੇਖਿਆ, ਪਤੀ ਦੇ ਸਿਰ ਤੇ ਚੌਰ ਝੁਲਦਾ ਦੇਖਿਆ, ਪਤੀ ਨੂੰ ਬਾਣੀ ਵਿਚਾਰਦਿਆਂ ਦੇਖਿਆ, ਪਤੀ ਦਾ ਸੀਸ ਦੇਖਿਆ, ਪੁੱਤਰ ਦੇ ਨਗਾਰੇ ਵੱਜਦੇ ਦੇਖੇ, ਪੁੱਤਰ ਦੇ ਕਿਲੇ ਬੰਦੇ ਦੇਖੇ, ਪੋਤਿਆਂ ਨੂੰ ਖੇਡਦਿਆਂ ਦੇਖਿਆ, ਨੂੰਹਾਂ ਘਰ ਚ ਆਈਆਂ, ਡੋਲੇ ਆਏ, ਸਭ ਕੁਝ ਦੇਖਿਆ। ਅੱਜ ਉਸ ਬੁੱਢੜੀ ਮਾਂ ਨੇ ਆਪਣੀਆਂ ਅੱਖਾਂ ਨਾਲ ਆਪਣੇ ਪਰਿਵਾਰ ਦੀ ਆਖਰੀ ਵਿਦਾਇਗੀ ਵੀ ਦੇਖੀ ਹੈ। ਇਹ ਸ਼ਬਦ ਦੀ ਵਿਆਖਿਆ ਸਿਰ ਮਾਂ ਤੂੰ ਹੀ ਕਰ ਸਕਣੀ ਹੈ। ਦੋਨਾਂ ਲਾਲਾਂ ਨੂੰ ਲੈ ਕੇ ਤੁਰਦੇ ਆ ਸਰਸਾ ਨਦੀ ਤੇ 6 ਪੋਹ ਦੀ ਰਾਤ ਚੱਲਦੇ ਆ। ਠੀਕ ਹੈ, ਸਾਡੀ ਤਵਾਰੀਖ ਚ ਕੁਝ ਗੱਲਾਂ ਐਸੀਆਂ ਨੇ ਜਿਹੜੀਆਂ ਕਲੀਅਰ ਨਹੀਂ, ਦੁਬਦਾ ਵਿੱਚ ਵੀ ਨੇ, ਪਰ ਮੈਂ ਕਹਿੰਦਾ ਹੁੰਦਾ ਸਟੇਜ ਤੇ ਓਨੀ ਕੁ ਗੱਲ ਕਰੋ ਜਿਹੜੀ ਕੌਮ ਵਿੱਚ ਦੁਬਦਾ ਨਾ ਪੈਦਾ ਕਰੇ। ਇੱਕ ਪਰਿਵਾਰ ਵਿੱਚ ਵੀ ਬੈਠਿਆਂ ਕਦੀ ਉਹ ਗੱਲ ਨਹੀਂ ਅਸੀਂ ਕਰਦੇ ਜਿਹਦੇ ਨਾਲ ਪਰਿਵਾਰ ਵਿੱਚ ਫੁੱਟ ਪੈਂਦੀ ਹੋਵੇ। ਤੇ ਗੁਰਮੁਖੋ, ਇਹ ਪਰਿਵਾਰ ਵੀ ਤਾਂ ਗੁਰੂ ਗੋਬਿੰਦ ਸਿੰਘ ਦਾ ਹੈ ਨਾ। ਭਾਈ ਜੀਵਨ ਸਿੰਘ, ਭਾਈ ਜੈਤਾ ਜੀ ਜਿਨ੍ਹਾਂ ਨੂੰ ਪਹਿਲਾ ਨਾਮ ਸੀ, ਗੁਰਮੁਖੋ 10 ਘੜੀਆਂ ਲੜਿਆ ਛਾਤੀ ਡਾ ਕੇ। 10 ਘੜੀਆਂ 250 ਮਿੰਟ ਬਣਦੇ ਆ। 4 ਘੰਟੇ ਤੇ 10 ਮਿੰਟ ਛਾਤੀ ਡਾ ਕੇ ਬਿਨਾਂ ਆਰਾਮ ਕੀਤਿਆਂ ਲੜੇ ਨੇ। ਭਾਈ ਉਦੈ ਸਿੰਘ ਸ਼ਹੀਦ ਹੁੰਦੇ ਨੇ ਸਰਸਾ ਦੇ ਕਿਨਾਰੇ ਤੇ। ਆਖਰੀ ਮਿਲਣੀ ਹੁੰਦੀ ਹੈ। ਦੋਨੋਂ ਸਾਹਿਬਜ਼ਾਦੇ ਮਾਤਾ ਜੀ ਕੋਲ ਬੈਠੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਆਸਾਂ ਕੀ ਵਾਰ ਦਾ ਕੀਰਤਨ ਕਰਦੇ ਨੇ, ਸਰਸਾ ਪਾਰ ਕਰਦੇ ਨੇ। ਅੱਗੇ ਭਾਈ ਸਾਹਿਬ ਉਹਨਾਂ ਤੁਹਾਨੂੰ ਸਾਰਾ ਸਬਰੇ ਸ਼ਹਾਦਤ ਵਿੱਚ ਇੱਕ ਇੱਕ ਥਾਂ ਤੇ ਲੈ ਜਾਣਾ ਹੈ। ਕੁੰਮੇ ਮਾਸ਼ਕੀ ਦਾ ਘਰ ਆਉਂਦਾ ਹੈ, ਗੁਰਮੁਖੋ ਗੰਗੂ ਦਾ ਘਰ ਆਉਂਦਾ ਹੈ, ਮਰਿੰਡਾ ਆਉਂਦਾ ਹੈ। ਅਖੀਰ ਤੇ ਬਜ਼ੁਰਗ ਮਾਤਾ ਪੋਤਿਆਂ ਨੂੰ ਲੈ ਕੇ ਇਸ ਬੁਰਜ ਤੇ ਆ ਜਾਂਦੀ ਹੈ। ਹਕੂਮਤ ਚਲੋ ਲੈ ਕੇ ਆਉਂਦੀ ਹੈ ਨਾ। 3 ਰਾਤਾਂ ਰਹੇ ਨਾ ਮਾਤਾ ਜੀ ਇੱਥੇ, 3 ਠੰਡੀਆਂ ਕਕਰੀਲੀਆਂ ਰਾਤਾਂ ਰਹੇ। ਮੈਂ ਆਪ ਨੂੰ ਫਿਰ ਬੇਨਤੀ ਕਰਾਂ, ਜਦੋਂ ਠੰਡੇ ਬੁਰਜ ਤੇ ਮਾਤਾ ਜੀ ਬੈਠਦੇ ਨੇ, ਕੋਈ ਕੱਪੜਾ ਨਹੀਂ। ਮੋਤੀ ਰਾਮ ਮਹਿਰਾ ਜੀ ਆਉਂਦੇ ਕੱਲ ਨੂੰ, ਅਸੀਂ ਡਿਟੇਲ ਨਾਲ, ਮੇਰੀ ਅਰਜ਼ ਹੈ ਕਿ ਅਡੋਲ ਦਾਦੇ ਦੇ ਪੋਤੇ ਨੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ। ਅਡੋਲ ਬਾਪ ਦੇ ਬੇਟੇ ਨੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ। ਅਡੋਲ ਦਾਦੀ ਦੇ ਪੋਤਰੇ ਨੇ ਲਾਡਲੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ। ਤੇ ਸੱਚ ਇਹ ਵੇ, ਦਾਦੀ ਨੇ ਜਿੰਨੀ ਕਮਾਈ ਇਸ ਘਰ ਚ ਕੀਤੀ, ਇਸ ਠੰਡੇ ਬੁਰਜ ਵਿੱਚ ਸਾਰੀ ਕਮਾਈ ਪੋਤਿਆਂ ਦੀ ਝੋਲੀ ਵਿੱਚ ਪਾ ਦਿੱਤੀ ਹੈ ਕਿ ਅਡੋਲ ਰਹਿਣ। ਮੈਂ ਫਿਰ ਬੇਨਤੀ ਕਰਾਂ, ਜਦੋਂ ਮਾਤਾ ਜੀ ਕੋਲ ਬੈਠਦੇ ਆ, ਬਜ਼ੁਰਗ ਨੇ ਆ ਬੈਠੇ ਆ, ਚਲੋ ਆਪਣੇ ਆਪਣੇ ਢੰਗ ਨਾਲ ਕਵੀਆਂ ਨੇ, ਪੇਂਟਰਾਂ ਨੇ, ਲਿਖਾਰੀਆਂ ਲਿਖਿਆ। ਅਸੀਂ ਬੈਠੇ ਆ ਸਾਰੇ ਨਿੱਘ ਚ ਬੈਠੇ ਆ। ਜਦੋਂ ਠੰਡੀ ਸੀਤ ਛੁੰਦੀ ਹੋਵੇਗੀ, ਨੱਕਾਂ ਦੀਆਂ ਕਰੂੰਬਲੀਆਂ ਲੀਲੀਆਂ ਪੈ ਗਈਆਂ, ਛੋਟੀਆਂ ਛੋਟੀਆਂ ਕੋਮਲ ਬੁੱਲੀਆਂ, 7 ਸਾਲ ਤੇ 9 ਸਾਲ। ਮੈਂ ਕਹਿੰਦਾ ਘਰ ਪੋਤਾ ਦੋਤਾ ਹੋਵੇ ਨਾ, ਜਦੋਂ 7 ਸਾਲ ਤੇ 9 ਸਾਲ ਦਾ ਹੁੰਦਾ, ਸਿਰਫ ਮਹਿਸੂਸ ਹੀ ਕਰਕੇ ਦੇਖੋ, ਇੰਨੇ ਕੁ ਸਨ ਗੁਰੂ ਦੇ ਪੁੱਤਰ। ਪਰ ਮਾਤਾ ਜੀ ਆਪਣੇ ਸੀਨੇ ਨਾਲ ਲਾ ਕੇ ਉਹਨਾਂ ਨੂੰ ਸਿੱਖੀ ਦੀ ਬਖਸ਼ੀਸ਼ ਦਿੰਦੇ ਆ। ਇੱਥੋਂ ਫਿਰ ਕਚਹਿਰੀ 'ਚ ਪੇਸ਼ੀਆਂ ਹੁੰਦੀਆਂ ਨੇ। ਕੱਲ ਮੈਂ ਬੇਨਤੀ ਕਰਨੀ ਚਾਹਨਾ, ਕਿਉਂਕਿ ਸਾਡਾ ਇਤਿਹਾਸ ਕਹਿੰਦਾ ਹੈ ਇਹ ਦਾਦੇ ਦੀ ਤਰ੍ਹਾਂ ਸ਼ਹੀਦ ਹੋਏ। ਇਹਦਾ ਮਤਲਬ ਇਸ ਨਿੱਕੇ ਜਿਹੇ ਲਫ਼ਜ਼ ਏਡੀ ਵੱਡੀ ਗੱਲ ਕਹਿ ਗਏ। ਕੱਲ ਨੂੰ ਅਸੀਂ ਵੇਖਾਂਗੇ ਦਾਦੇ ਦੀ ਤਰ੍ਹਾਂ ਸ਼ਹੀਦ ਹੋਏ। ਦਾਦੇ ਨੇ ਸਿਰ ਦੇ ਦਿੱਤਾ ਤੇ ਸੀ ਨਹੀਂ ਕੀਤੀ, ਪੋਤੇ ਜ਼ਿਬਾ ਹੋ ਗਏ, ਪਰ ਯਾਦ ਰੱਖਿਓ ਸੀ ਉਹਨਾਂ ਨੇ ਵੀ ਨਹੀਂ ਕੀਤੀ। ਇਹ ਸਾਰੀਆਂ ਘਟਨਾਵਾਂ ਇਸ ਕਰਕੇ ਆਪ ਨਾਲ ਸਾਂਝੀਆਂ ਕੀਤੀਆਂ ਨੇ। ਗੁਰਮੁਖੋ, ਗੁਰਬਾਣੀ ਦਾ ਸ਼ਬਦ ਇੱਕ ਉਹਦੀ ਵਿਆਖਿਆ ਹੈ ਅੱਖਰਾਂ ਦੇ ਰੂਪ 'ਚ, ਤੇ ਦੂਜੀ ਵਿਆਖਿਆ ਜੀਵਨ ਦੇ ਰੂਪ 'ਚ। ਉਹ ਸਤਿਗੁਰੂ ਦੇ ਪਰਿਵਾਰ ਨੇ ਕੀਤੀ। ਅੱਜ ਸਮਾਂ ਵਾਕਈ ਭਾਈ ਸਾਹਿਬ ਖਿਮਾ ਕਰਿਓ ਬਹੁਤ ਜ਼ਿਆਦਾ ਹੋ ਗਿਆ। ਸੰਗਤ ਟੇਕ ਕੇ ਬੈਠੀ ਸੀ। ਕੱਲ ਨੂੰ
ਜੇ ਇਸੇ ਤਰ੍ਹਾਂ ਹੀ ਇਹ ਰਿਹਾ, ਜੇ ਲੱਗਾ ਰਿਹਾ ਜਾਮ ਧਰਨਾ ਲੱਗਾ ਰਿਹਾ, ਪਲੀਜ਼ ਵਕਤ ਨਾਲ ਸਾਰੇ ਆ ਜਿਓ। ਸਭ ਦਾ ਬਹੁਤ ਬਹੁਤ ਧੰਨਵਾਦ। 2 ਮਿੰਟ ਸਿਰਫ ਅੱਜ ਸਾਰੇ ਇਕੱਠੇ ਨਾਮ ਜਪ ਲਓ, ਉਦੋਂ ਬਾਅਦ ਆਪਾਂ ਸਮਾਪਤੀ ਕਰਾਂਗੇ। ਕਿਰਪਾ ਕਰੋ ਸਾਰੇ ਅਦਬ ਸਹਿਤ ਉਚਾਰਨ ਕਰੋ ਜੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਾਰੇ ਉੱਚੀ ਆਵਾਜ਼ ਚ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। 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 ਸਤਿਗੁਰੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਆਪ ਜੀ ਦੇ ਸ਼ਬਦ ਦੀ ਵਿਚਾਰ ਕਰਦਿਆਂ, ਪਰਿਵਾਰ ਦੀ ਸਿਫਤ ਕਰਦਿਆਂ ਬੇਅੰਤ ਭੁੱਲਾਂ ਹੋਈਆਂ ਨੇ, ਸਾਧ ਸੰਗਤ ਬਖਸ਼ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।